ਸੋ ਅੱਜ ਦਾ ਜਿਹੜਾ ਟਾਸਕ ਹੈ ਉਹ ਹੈਗਾ ਰਬਿਸ਼ ਔਰ ਗਾਰਬੇਜ ਕਲੈਕਸ਼ਨ। ਸੋ ਜਿਹੜਾ ਅੱਜ ਦਾ ਟਾਸਕ ਦਿੱਤਾ ਗਿਆ ਰਬਿਸ਼ ਤੇ ਗਾਰਬੇਜ ਕਲੈਕਸ਼ਨ, ਪਹਿਲਾਂ ਆਪਾਂ ਨੂੰ ਪਤਾ ਹੋਣਾ ਚਾਹੀਦਾ। ਰਬਿਸ਼ ਤੇ ਕੂੜਾ ਕਰਕਟ ਨੂੰ ਹੀ ਕਹਿੰਦੇ ਆ, ਗਾਰਬੇਜ ਵੀ ਆਪਾਂ ਕੂੜਾ ਕਰਕਟ ਨੂੰ ਕਹਿੰਦੇ ਆ। ਹੁਣ ਗੱਲ ਹੋ ਰਹੀ ਹੈ ਕਲੈਕਸ਼ਨ ਦੀ, ਵੀ ਜਿਹੜੇ ਕੂੜਾ ਕਲੈਕਟ ਕਰਕੇ ਲੈ ਕੇ ਜਾਂਦੇ ਆ ਉਹਦੇ ਰਿਲੇਟਡ ਕੋਈ ਸਿਸਟਮ ਦੀ ਗੱਲ ਹੋ ਰਹੀ ਆ। ਸੋ ਟਾਸਕ ਹੈਗਾ ਅੱਜ ਦਾ, the system used for rubbish garbage collection in your local area is not working properly। ਮਤਲਬ ਜਿਵੇਂ ਆਪਣੇ ਕੂੜਾ ਇਕੱਠਾ ਕਰਨ ਵਾਲੇ ਆਉਂਦੇ ਆ, ਸੋ ਜਿਹੜੇ ਉਹਨਾਂ ਦਾ ਸਿਸਟਮ ਹੁੰਦਾ ਕਹਿੰਦੇ ਉਹ ਸਹੀ ਤਰ੍ਹਾਂ ਨਹੀਂ ਚੱਲ ਰਿਹਾ। ਮਤਲਬ ਕਿ ਉਹ ਜਿਹੜਾ ਆਪਣਾ ਕੂੜਾ ਹੈ, ਰਬਿਸ਼ ਹੈ, ਗਾਰਬੇਜ ਆ, ਉਹ ਸਹੀ ਤਰੀਕੇ ਨਾਲ ਜਾਂ ਤਾਂ ਉਹਨੂੰ ਟਾਈਮਲੀ ਨਹੀਂ ਲੈ ਕੇ ਜਾਂਦੇ, ਕੋਈ ਪ੍ਰੋਬਲਮ ਸ਼ੋ ਕਰ ਰਹੇ ਨੇ। ਕਹਿੰਦੇ this is causing, ਇਹ ਕੀ ਕਾਜ਼ ਕਰ ਰਿਹਾ ਹੈ? ਕਾਜ਼ ਹੁੰਦਾ ਕੋਈ ਪ੍ਰੋਬਲਮ ਕਾਜ਼ ਕਰ ਰਿਹਾ ਹੈ। ਕਹਿੰਦੇ this is causing problems for you and your neighbors। ਹੁਣ ਆਪਾਂ ਨੂੰ ਵੀ ਪ੍ਰੋਬਲਮ ਹੋ, ਆਪਣੇ ਨਾਲ ਦੇ ਨੇਬਰਸ ਨੂੰ ਵੀ ਹੋਊ, ਜੇ ਆਪਣੇ ਘਰ ਦੇ ਬਾਹਰ ਕੂੜਾ ਪਿਆ ਰਹੂਗਾ, ਠੀਕ ਹੈ। ਸੋ ਆਪਾਂ ਨੂੰ ਵੀ ਪ੍ਰੋਬਲਮ ਹੋ, ਪਲੱਸ ਸੋਸਾਇਟੀ ਨੂੰ ਵੀ ਹੋਊਗੀ, ਪਲੱਸ ਨੇਬਰਸ ਨੂੰ ਵੀ ਹੋਊਗੀ, ਕਿਉਂਕਿ ਜਿਹੜਾ ਆਪਣਾ ਕੂੜਾ ਹੈ ਉਹ ਸਟਿੰਕਿੰਗ, ਉਹ ਚੋਂ ਸਮੈਲ ਆਉਣੀ ਸਟਾਰਟ ਹੋ ਜਾਊਗੀ, ਓਵਰਫਲੋ ਹੋ ਜਾਊਗਾ, ਠੀਕ ਹੈ। ਉਹਦੇ ਨਾਲ ਕੀ ਹੈ, ਇਨਸੈਕਟਸ ਰੇਜ਼ ਹੋਣੇ ਸਟਾਰਟ ਹੋ ਜਾਣਗੇ, ਆਪਾਂ ਕਹਿ ਦਿੰਦੇ ਆ ਕੀੜੇ ਵਗੈਰਾ ਆਣੇ ਸਟਾਰਟ ਹੋ ਜਾਣਗੇ, ਠੀਕ ਹੈ। ਸੋ ਕਹਿੰਦੇ ਰਾਈਟ ਅ ਲੈਟਰ ਟੂ ਦਾ ਲੋਕਲ ਕਾਉਂਸਲ, ਤੁਸੀਂ ਹੁਣ ਲੈਟਰ ਹੈ ਜਿਹੜੀ ਕਾਉਂਸਲ ਨੂੰ ਲਿਖਣੀ ਹੈ। describe how the rubbish collection system is not working properly। ਉਹਨੂੰ ਸਾਰਾ ਕੁਝ ਦੱਸਣਾ ਹੈ। ਸੋ ਲੋਕਲ ਕਾਉਂਸਲ ਨੂੰ ਲਿਖਣੀ ਹੈ। ਜੇ ਅਥਾਰਟੀ ਨੂੰ ਲੈਟਰ ਲਿਖਣੀ ਹੈ ਤਾਂ ਕਿਸ ਚ ਕਾਊਂਟ ਹੁੰਦੀ ਆ? ਫਾਰਮਲ ਚ। ਸਟਾਰਟਿੰਗ ਕਿੱਦਾਂ ਹੋਊਗੀ? ਡੀਅਰ ਸਰ ਔਰ ਮੈਡਮ ਤੋਂ। ਸੋ ਕਹਿੰਦੇ ਤੁਸੀਂ ਹੁਣ ਕਾਉਂਸਲ ਨੂੰ ਇਹ ਦੱਸਣਾ ਵੀ ਇਹ ਵਰਕਿੰਗ ਕਿਵੇਂ ਨਹੀਂ ਸਹੀ ਚੱਲ ਰਹੀ, ਜਿਹੜਾ ਕਲੈਕਸ਼ਨ ਕਰਨ ਦਾ, ਕੂੜਾ ਇਕੱਠਾ ਕਰਨ ਦਾ ਕੰਮ ਹੈ ਉਹ ਸਹੀ ਤਰੀਕੇ ਨਾਲ ਕਿਵੇਂ ਨਹੀਂ ਚੱਲ ਰਿਹਾ, ਕੀ ਕੀ ਪ੍ਰੋਬਲਮ ਹੋ ਰਹੀ ਆ। explain how this affecting you and your neighbors। ਪਹਿਲਾ ਕੁਐਸਚਨ ਇਹ ਆ ਕਿ ਇਹ ਕਿਵੇਂ ਸਹੀ ਨਹੀਂ ਚੱਲ ਰਿਹਾ, ਵੀ ਕੀ ਹੋ ਰਿਹਾ, ਲੇਟ ਆਉਂਦੇ ਨੇ ਜਾਂ ਇਕੱਠਾ ਨਹੀਂ ਕਰਕੇ ਲੈ ਕੇ ਜਾਂਦੇ, ਕੀ ਰੀਜ਼ਨ ਦੇਣਾ ਆਪਾਂ। ਦੂਸਰਾ ਕਹਿੰਦੇ ਇਹ ਤੁਹਾਨੂੰ ਤੇ ਤੁਹਾਡੇ ਨੇਬਰਸ ਨੂੰ ਕਿਵੇਂ ਇਹਦੇ ਨਾਲ ਅਫੈਕਟ ਹੋ ਰਿਹਾ ਹੈ, ਕੀ ਤੁਹਾਡੇ ਤੇ ਪ੍ਰਭਾਵ ਪੈ ਰਿਹਾ ਇਸ ਦਾ। ਨੈਕਸਟ ਹੈ ਸੁਜੈਸਟ what should be done about the problem। should ਮਤਲਬ ਕੀ ਕਰਨਾ ਚਾਹੀਦਾ, ਸੋਲਿਊਸ਼ਨ ਕੀ ਹੈ ਇਸ ਪ੍ਰੋਬਲਮ ਦਾ। ਦੈਨ ਫਿਰ ਹੁਣ 3 ਕੁਐਸਚਨ ਨੇ ਮੇਨ। ਉਸ ਤੋਂ ਪਹਿਲਾਂ ਆਪਾਂ ਇੱਕ ਪੈਰਾਗ੍ਰਾਫ 2 ਲਾਈਨਾਂ ਦਾ ਬਣਾਵਾਂਗੇ, ਜਿਹਦੇ ਵਿੱਚ ਆਪਾਂ ਇਹ ਦੱਸਾਂਗੇ ਕਿ ਆਪਾਂ ਲੈਟਰ ਲਿਖਣ ਕਿਉਂ ਜਾ ਰਹੇ ਹਾਂ। ਲੈਟਰ ਤਾਂ ਰਾਹੀਂ ਲਿਖੀ ਜਾ ਰਹੀ ਆ ਕਿਉਂਕਿ ਜਿਹੜੀਆਂ ਤੁਹਾਨੂੰ ਪ੍ਰੋਬਲਮ ਫੇਸ ਹੋ ਰਹੀਆਂ ਨੇ, ਠੀਕ ਹੈ, ਉਹ ਤੁਸੀਂ ਆਪਣੇ ਲੋਕਲ ਏਰੀਆ ਦੇ ਕਿਹਨੂੰ ਦੱਸ ਰਹੇ ਹੋ? ਲੋਕਲ ਕਾਉਂਸਲ ਨੂੰ ਦੱਸ ਰਹੇ ਹੋ, ਠੀਕ ਹੈ ਜੀ। ਸੋ ਸਟਾਰਟਿੰਗ ਆਪਾਂ ਇਦਾਂ ਹੀ ਕਰਾਂਗੇ, ਡੀਅਰ ਸਰ ਔਰ ਮੈਡਮ I am writing to bring ਦਾ ਮਤਲਬ ਹੁੰਦਾ ਵੀ ਤੁਹਾਡਾ ਧਿਆਨ ਇੱਧਰ ਕੇਂਦਰਿਤ ਕਰਨਾ ਚਾਹੁੰਦਾ ਹਾਂ। bring your attention, I am writing to bring your attention। bring ਦਾ ਮਤਲਬ ਆਪਾਂ ਆਪਣਾ ਫੋਨ bring ਕਰਕੇ ਰੱਖਦੇ ਹਾਂ ਜਾਂ ਆਪਾਂ ਕੋਈ ਚੀਜ਼ bring ਕਰਦੇ ਹਾਂ, ਠੀਕ ਹੈ। ਹੁਣ ਇੱਥੇ bring ਦਾ ਮਤਲਬ ਹੈ ਕਿ ਤੁਹਾਡਾ ਧਿਆਨ ਇੱਧਰ ਕੇਂਦਰਿਤ ਕਰਨਾ ਚਾਹੁੰਦਾ ਕਿਸ ਦੇ ਵੱਲ? the issues we are currently facing with the rubbish collection system in our local area। ਸੋ ਕੁਛ ਵੀ ਨਹੀਂ, ਪਹਿਲੀ ਲਾਈਨ ਨੂੰ ਜਸਟ ਪਹਿਲੇ ਆ ਵਾਲੇ ਪੁਆਇੰਟਸ ਨੂੰ ਪੈਰਾਫਰੇਜ਼ ਕਰਕੇ ਲਿਖਤਾ, ਹੋਰ ਕੁਝ ਵੀ ਨਹੀਂ। ਕਹਿੰਦੇ ਮੈਂ ਇਹ ਲੈਟਰ ਕਿਉਂ ਲਿਖ ਰਿਹਾ ਤਾਂ ਕਿ ਤੁਹਾਨੂੰ ਮੈਂ ਦੱਸ ਸਕਾਂ ਕਿ ਜਿਹੜੇ ਸਾਨੂੰ ਇਸ਼ੂਜ਼ ਫੇਸ ਹੋ ਰਹੇ ਨੇ ਸਾਡੇ ਲੋਕਲ ਏਰੀਆ ਦੇ ਵਿੱਚ। ਉਸ ਤੋਂ ਬਾਅਦ ਆਪਾਂ ਇਹ ਪੁਆਇੰਟਸ ਕੰਪਲੀਟ ਕਰਨੇ ਸਟਾਰਟ ਕਰਾਂਗੇ। ਹੁਣ ਇਹ ਪੁਆਇੰਟਸ ਇਹ ਵੀ ਸੁਣ ਲਓ, ਇਹ ਨਹੀਂ ਹੁੰਦਾ ਕਿ ਇਹਨਾਂ ਨੂੰ ਲਾਈਨ ਵਾਈਜ਼ ਕਰਨਾ, ਆਪਾਂ ਨੇ ਕੰਪਲੀਟ ਕਰਨੇ ਆ, ਜਿਵੇਂ ਆਪਾਂ ਨੂੰ ਸਹੀ ਲੱਗਦਾ ਆਪਾਂ ਉਵੇਂ ਕੰਪਲੀਟ ਕਰ ਸਕਦੇ ਹਾਂ। ਜੇ 3 ਪੁਆਇੰਟ ਨੇ, 3 ਪੁਆਇੰਟ ਨੂੰ 3 ਪੈਰਾਗ੍ਰਾਫ ਚ ਵੀ ਦੇ ਸਕਦੇ ਹਾਂ, 3 ਪੁਆਇੰਟ ਨੂੰ ਆਪਾਂ 2 ਪੈਰਾਗ੍ਰਾਫ ਚ ਵੀ ਦੇ ਸਕਦੇ ਹਾਂ, ਡਿਪੈਂਡ ਕਰਦਾ ਵੀ ਆਪਾਂ ਲਿਖਦੇ ਕਿਵੇਂ। ਸੋ ਹੁਣ ਆਪਾਂ ਸਟਾਰਟ ਕੀਤਾ, ਕਿਵੇਂ ਨਹੀਂ ਕਹਿੰਦੇ ਕੰਮ ਸਹੀ ਕਿਵੇਂ ਨਹੀਂ ਚੱਲ ਰਿਹਾ। ਕਹਿੰਦੇ ਇਟ ਹੈਜ਼ ਬਿਕਮ ਐਵੀਡੈਂਟ ਦੈਟ, ਇਹ ਗੱਲ ਬਿਲਕੁਲ ਕਲੀਅਰ, ਐਵੀਡੈਂਟ ਦਾ ਮਤਲਬ ਹੁੰਦਾ ਕਲੀਅਰ ਹੈ। ਕਹਿੰਦੇ ਸਿਸਟਮ ਇਜ਼ ਨਾਟ ਵਰਕਿੰਗ ਪ੍ਰੋਪਰਲੀ, ਇਹ ਬਿਲਕੁਲ ਕਹਿੰਦੇ ਕਲੀਅਰ ਹੈ ਵੀ ਜਿਹੜਾ ਸਿਸਟਮ ਆ ਉਹ ਸਹੀ ਤਰ੍ਹਾਂ ਨਹੀਂ ਚੱਲ ਰਿਹਾ। ਹੁਣ ਕਿਵੇਂ ਨਹੀਂ ਚੱਲ ਰਿਹਾ? ਲੀਡਿੰਗ ਟੂ, ਲੀਡਿੰਗ ਦਾ ਮਤਲਬ ਵੀ ਰਿਜ਼ਲਟ ਦੇ ਰਹੇ ਆਪਾਂ, ਲੀਡਿੰਗ ਟੂ irregularities। irregularities ਦਾ ਮਤਲਬ ਕੋਈ ਕੰਮ ਰੈਗੂਲਰ ਤੌਰ ਤੇ ਹੋ ਰਿਹਾ, ਉਹ ਸਹੀ ਹੋ ਰਿਹਾ। ਇਰ ਲੱਗ ਗਿਆ, ਇਹਦਾ ਮਤਲਬ ਵੀ ਜਿਹੜਾ ਕੰਮ ਆ ਉਹ ਸਹੀ ਤਰੀਕੇ ਨਾਲ ਨਹੀਂ ਹੋ ਰਿਹਾ, ਰੈਗੂਲਰ ਬੇਸ ਤੇ ਉਹ ਇਕੱਠਾ ਕਰਨ ਨਹੀਂ ਆਉਂਦੇ। ਕਹਿੰਦੇ ਲੀਡਿੰਗ ਟੂ irregularities in garbage pickup schedules, ਮਤਲਬ ਕਿ ਜਿਹੜਾ ਉਹਨਾਂ ਦਾ ਟਾਈਮ ਟੇਬਲ ਹੈ, ਸਕੈਜੂਲ ਹੁੰਦਾ ਵੀ ਜਿਹੜਾ ਉਹਨਾਂ ਦਾ ਟਾਈਮ ਹੈ, ਜੇ 8 ਵਜੇ ਦਾ ਟਾਈਮ ਹੈ ਤਾਂ ਕਦੇ 9 ਵਜੇ ਆਉਂਦੇ ਆ, ਕਦੇ 10 ਵਜੇ ਆਉਂਦੇ ਆ, ਠੀਕ ਹੈ। ਸੋ ਕਹਿੰਦੇ ਦਿਸ ਇਨਕੰਸਿਸਟੈਂਸੀ, ਕੰਸਿਸਟੈਂਸੀ ਦਾ ਮਤਲਬ ਹੁੰਦਾ ਵੀ ਕੋਈ ਕੰਮ ਸਹੀ ਚੱਲ ਰਿਹਾ, ਠੀਕ ਹੈ, ਵੀ ਪ੍ਰੋਪਰ ਹੋ ਰਿਹਾ, ਕੰਸਿਸਟੈਂਟ ਵੇ ਨਾਲ ਹੋ ਰਿਹਾ।
इन लग गया कहंदे ਜਿਹੜੀ ਹੁਣ ਇਹ ਸਹੀ ਟਾਈਮ ਤੇ ਨਹੀਂ ਆਉਂਦੇ ਨਾ ਇਹਦੇ ਨਾਲ ਕਹਿੰਦੇ ਕੀ ਰਿਜ਼ਲਟ ਹੋ ਰਿਹਾ ਹੈ ਓਵਰਫਲੋ ਹੋ ਰਹੇ ਨੇ ਬਿਨਸ ਠੀਕ ਹੈ ਡਸਟ ਬਿਨਸ ਕਹਿੰਦੇ ਵੈਸੇ ਆਪਾਂ ਠੀਕ ਹੈ ਟਰੈਸ਼ ਬਾਕਸ ਵੀ ਕਹਿ ਸਕਦੇ ਆ ਬਿਨਸ ਵੀ ਕਹਿ ਸਕਦੇ ਹੋ ਤੁਸੀਂ ਕਹਿੰਦੇ ਜਿਹੜੀ ਇਹ ਇਨਕਨਸਿਸਟੈਂਸੀ ਆ ਇਹ ਕੀ ਕ੍ਰੀਏਟ ਕਰ ਰਹੀ ਆ ਓਵਰਫਲੋ ਹੋ ਰਹੇ ਨੇ ਡਸਟਬਿਨ ਭਰ ਜਾਂਦੇ ਨੇ ਐਂਡ ਰਬਿਸ਼ ਬੀਇੰਗ ਲੈਫਟ ਅਨਕਲੈਕਟਡ ਫॉर ਡੇਜ਼ ਤੇ ਜਿਹੜਾ ਕੂੜਾ ਕਰਕਟ ਹੈ ਕਹਿੰਦੇ ਉਹ ਕਾਫੀ ਦਿਨਾਂ ਤੱਕ ਕਲੈਕਟ ਨਹੀਂ ਕੀਤਾ ਜਾਂਦਾ ਸੋ ਇਹਦੇ ਨਾਲ ਕੀ ਹੋ ਰਿਹਾ ਅਕਿਊਮੂਲੇਟਿੰਗ ਦਾ ਮਤਲਬ ਓਵਰਫਲੋ ਹੋ ਰਿਹਾ ਜਿਹੜਾ ਕਹਿੰਦੇ ਓਵਰਫਲੋਇੰਗ ਵੇਸਟ ਕੀ ਕਰ ਰਿਹਾ ਹੈ ਇਜ਼ ਨਾਟ ਓਨਲੀ ਐਨ ਆਈਸੋਰ ਆਈਸੋਰ ਦਾ ਵਰਡ ਮਤਲਬ ਇੱਥੇ ਕਿਉਂ ਲੱਗਿਆ ਵੀ ਇੱਕ ਤਾਂ ਅੱਖਾਂ ਨੂੰ ਬਹੁਤ ਬੁਰਾ ਲੱਗਦਾ ਹੈ ਵੀ ਹੁਣ ਆਪਾਂ ਆਪਣੇ ਸਾਹਮਣੇ ਕੋਈ ਕੂੜਾ ਕਰਕਟ ਹੋਵੇ ਆਪਣੀ ਅੱਖਾਂ ਨੂੰ ਕਿੰਨਾ ਜ਼ਿਆਦਾ ਬੁਰਾ ਲੱਗਦਾ ਆਈਸੋਰ ਦਾ ਮਤਲਬ ਇੱਥੇ ਇਹੀ ਯੂਜ਼ ਕੀਤਾ ਗਿਆ ਵੀ ਇੱਕ ਤਾਂ ਆਪਾਂ ਨੂੰ ਦੇਖਣ ਨੂੰ ਵਧੀਆ ਨਹੀਂ ਲੱਗਦਾ ਹੋਰ ਦੂਸਰੀ ਚੀਜ਼ ਕੀ ਕ੍ਰੀਏਟ ਕਰਦਾ ਬਟ ਆਲਸੋ ਕ੍ਰੀਏਟ ਜਾਂ ਪੌਜ਼ਸ ਹੋਰ ਕੀ ਪੌਜ਼ ਕਰਦਾ ਹੈਲਥ ਹੈਜ਼ਰਡਸ ਫॉर ਰੈਜ਼ੀਡੈਂਟਸ ਦੋ ਆਪਾਂ ਨੇ ਇੱਕੋ ਹੀ ਲਾਈਨ ਦੇ ਵਿੱਚ ਨਾਟ ਓਨਲੀ ਬਟ ਆਲਸੋ ਆਪਾਂ ਸਟਰਕਚਰ ਉਦੋਂ ਹੀ ਲਾਉਂਦੇ ਆ ਜਦੋਂ ਜਾਂ ਤਾਂ ਆਪਾਂ ਦੋ ਪੋਜ਼ਿਟਿਵ ਦੱਸਣੇ ਹੋਣ ਜਾਂ ਫਿਰ ਦੋ ਨੈਗੇਟਿਵ ਹੁਣ ਆਪਾਂ ਇੱਥੇ ਇਫੈਕਟ ਦੱਸ ਰਹੇ ਆ ਵੀ ਕੀ ਪੈ ਰਿਹਾ ਕਹਿੰਦੇ ਜਿਹੜਾ ਇਹ ਓਵਰਫਲੋਇੰਗ ਵੇਸਟ ਆ ਜਾਂ ਅਕਿਊਮੂਲੇਟਿੰਗ ਵੇਸਟ ਆ ਕਹਿੰਦੇ ਇਹ ਨਾਟ ਓਨਲੀ ਕਹਿੰਦੇ ਕੀ ਹੈ ਆਈਸੋਰਿੰਗ ਹੈ ਜਾਂ ਨਾਟ ਐਨ ਆਈਸੋਰ ਹੈ but also create ਕੀ ਕਰ ਰਿਹਾ creates health hazards for residents ਜਾਂ but also pauses so ਇਹ vocab use ਹੋਈ ਆ so depend on you ਤੁਸੀਂ vocab use ਕਰਨਾ ਚਾਹੁੰਦੇ ਹੋ ਜਾਂ ਨਹੀਂ ਕਰਨਾ ਚਾਹੁੰਦੇ ਹੁਣ ਉਸ ਤੋਂ ਬਾਅਦ ਇੱਕ word use ਕੀਤਾ repercussions repercussion word ਵੀ ਆਪਾਂ negative ਦੇ ਲਈ use ਕਰਦੇ ਹਾਂ ਜਦੋਂ ਕੋਈ ਮਾੜੇ ਨਤੀਜੇ ਨਿਕਲ like bad results ਦੇ ਲਈ word use ਕੀਤਾ ਜਾਂਦਾ ਹੈ repercussions ਕਹਿੰਦੇ ਜਿਹੜੇ ਇਹਨਾਂ ਦੇ result ਆ ਹਨਾ ਕਹਿੰਦੇ the repercussions of this malfunctioning ਇੱਕ ਦੋ ਦਿਨ ਪਹਿਲਾਂ ਵੀ ਮੈਂ word ਦੱਸਿਆ ਸੀ ਵੀ ਆਪਾਂ ਉਦੋਂ use ਕਰਦੇ ਹਾਂ ਜਦੋਂ ਕੋਈ ਚੀਜ਼ proper work ਨਾ ਕਰਦੀ ਹੋਵੇ ਕੋਈ ਆਪਾਂ ਇਲੈਕਟ੍ਰੋਨਿਕ ਮਸ਼ੀਨ ਦੇ ਲਈ ਵੀ ਇਹ word use ਕਰ ਸਕਦੇ ਹਾਂ ਜਦੋਂ ਕੋਈ system ਸਹੀ ਨਹੀਂ ਚੱਲ ਰਿਹਾ ਆਪਾਂ ਉਦੋਂ ਵੀ ਇਹ word use ਕਰ ਸਕਦੇ ਹਾਂ ਸੋ ਕਹਿੰਦੇ ਜਿਹੜੇ ਇਹ repercussion ਹੈ malfunctioning system ਦੇ are affecting both me and my neighbors ਇਹ ਮੈਨੂੰ ਤੇ ਮੇਰੇ ਨੇਬਰਸ ਨੂੰ ਐਡਵਰਸਲੀ ਇਫੈਕਟ ਕਰ ਰਿਹਾ ਐਡਵਰਸਲੀ ਹੁੰਦਾ ਬਹੁਤ ਬੁਰੇ ਤਰੀਕੇ ਨਾਲ ਨੈਗੇਟਿਵਲੀ ਜਿਹਨੂੰ ਤੁਸੀਂ ਵਰਡ ਲਿਖਦੇ ਹੋ ਸੋ ਕਹਿੰਦੇ ਜਿਹੜਾ ਇਹ ਸਾਰਾ ਅਨਪਲੇਜ਼ੈਂਟ ਸਾਈਟ ਹੈ ਹਨਾ ਸਾਰਾ ਇਹ ਬੁਰਾ ਸਾਰਾ ਜੋ ਸਹੀ ਨਹੀਂ ਹੈਗਾ ਪਲੇਜ਼ੈਂਟ ਹੁੰਦਾ ਆਪਾਂ ਬਹੁਤ ਵਧੀਆ ਵਿਊ ਦੇ ਲਈ ਯੂਜ਼ ਕਰਦੇ ਆ ਅਨਪਲੇਜ਼ੈਂਟ ਸਾਈਟ ਮਤਲਬ ਕਿ ਸਾਰਾ ਬਹੁਤ ਜਿਹੜਾ ਦੇਖਣ ਨੂੰ ਚੰਗਾ ਨਹੀਂ ਲੱਗਦਾ ਐਂਡ ਸਮੈਲ ਆਫ ਪਾਈਲਡ ਅਪ ਗਾਰਬੇਜ ਪਾਈਲਡ ਅਪ ਮਤਲਬ ਜਿਹੜੇ ਢੇਰ ਲੱਗੇ ਹੁੰਦੇ ਆ ਪਾਈਲਡ ਅਪ ਦਾ ਮਤਲਬ ਕੂੜੇ ਦੇ ਢੇਰ ਲੱਗੇ ਜਾਣਾ ਠੀਕ ਹੈ ਕਹਿੰਦੇ ਪਾਈਲਡ ਅਪ ਗਾਰਬੇਜ ਆਰ ਕਾਜ਼ਿੰਗ ਅ ਡਿਕਲਾਈਨ ਇਨ ਦਾ ਓਵਰਆਲ ਕੁਆਲਿਟੀ ਆਫ ਲਾਈਫ ਇਨ ਆਰ ਕਮਿਊਨਿਟੀ ਸੋ ਡੈਫੀਨੇਟਲੀ ਹੁਣ ਜੇ ਆਪਣੇ ਘਰ ਦੇ ਅੱਗੇ ਜਾਂ ਨੇਬਰਸ ਦੇ ਹੁਣ ਮੇਰੇ ਘਰ ਤੋਂ ਨਹੀਂ ਕੂੜਾ ਕਲੈਕਟ ਹੋ ਰਿਹਾ ਤਾਂ ਡੈਫੀਨੇਟਲੀ ਨੇਬਰਸ ਦੇ ਘਰ ਤੋਂ ਵੀ ਨਹੀਂ ਹੋ ਰਿਹਾ ਤਾਂ ਉਹ ਕੂੜੇ ਦਾ ਕੀ ਹੋਊਗਾ ਸਾਰਾ ਪਾਈਲ ਅਪ ਹੋ ਜਾਊਗਾ ਇੱਕ ਢੇਰ ਕ੍ਰੀਏਟ ਹੋ ਜਾਊਗਾ ਜਿਹਦੇ ਨਾਲ ਕਹਿੰਦੇ ਕੀ ਆ ਸਾਡੀ ਕੁਆਲਿਟੀ ਆਫ ਲਾਈਫ ਹੈ ਜਿਹੜੀ ਕਮਿਊਨਿਟੀ ਦੀ ਕੀ ਹੋ ਰਹੀ ਹੈ ਖਰਾਬ ਹੋ ਰਹੀ ਆ ਐਡੀਸ਼ਨਲੀ ਕਹਿੰਦੇ ਇਹਦੇ ਨਾਲ ਹੋਰ ਕੀ ਹੋ ਰਿਹਾ ਮੱਛਰ ਵਗੈਰਾ ਨਹੀਂ ਹੋ ਜਾਂਦੇ ਸੋ ਆਪਾਂ ਉਹੀ ਲਿਖਿਆ potential for pest infestation is a growing concern ਪੈਸਟ ਕਹਿੰਦੇ ਕੀ ਹੋ ਰਹੇ ਨੇ ਵੱਧ ਰਹੇ ਨੇ ਪੈਸਟ ਇਨਫੈਸਟੇਸ਼ਨ ਹੋ ਰਹੀ ਆ ਕਹਿੰਦੇ ਇਹ ਵੀ ਇੱਕ ਗਰੋਇੰਗ ਕੰਸਰਨ ਬਣ ਰਿਹਾ ਜੋ ਕਿ ਕਹਿੰਦੇ ਕੀ ਹੈ ਰੈਜ਼ੀਡੈਂਟਸ ਦੇ ਉੱਤੇ ਇੰਪੈਕਟ ਪਾ ਰਿਹਾ ਇੰਪੈਕਟਿੰਗ ਦਾ ਵੈਲਬੀਇੰਗ ਆਫ ਰੈਜ਼ੀਡੈਂਟਸ ਠੀਕ ਹੈ ਸੋ ਟੂ ਐਡਰੈਸ ਦਿਸ ਇਸ਼ੂ ਹੁਣ ਆਪਾਂ ਲਾਸਟ ਕੁਐਸਚਨ ਨੂੰ ਕਵਰ ਕਰਨਾ ਕਹਿੰਦੇ ਇਸ ਪ੍ਰੋਬਲਮ ਨੂੰ ਸੋਲਵ ਕਰਨ ਦੇ ਲਈ ਐਡਰੈਸ ਮਤਲਬ ਇੱਥੇ ਕਾਦੇ ਲਈ ਯੂਜ਼ ਹੋਇਆ ਸੋਲਵ ਦੇ ਲਈ ਕਹਿੰਦੇ ਟੂ ਸੋਲਵ ਦਾ ਇਸ਼ੂ ਦਿਸ ਇਸ਼ੂ ਕਹਿੰਦੇ ਮੈਂ ਕੀ ਚਾਹੁੰਦਾ ਆਈ ਕਾਈਂਡਲੀ ਰਿਕੁਐਸਟ ਦਾ ਕਾਉਂਸਲ ਟੂ ਕੰਡਕਟ ਅ ਥੋਰੋ ਹੁੰਦਾ ਇੱਕ ਡੀਪ ਥੋਰੋ ਰਿਵਿਊ ਆਫ ਦਾ ਰਬਿਸ਼ ਕਲੈਕਸ਼ਨ ਸਿਸਟਮ ਕੁਝ ਇੰਪਲੀਮੈਂਟ ਕੀਤੇ ਜਾਣ ਰਿਲਾਇਬਲ ਸਕੇਡਿਊਲ ਐਂਡ ਇੰਸ਼ੋਰਿੰਗ ਟਾਈਮ ਪਿਕਅਪਸ ਤੇ ਸ਼ੋਰਿਟੀ ਦਿੱਤੀ ਜਾਵੇ ਵੀ ਇੰਨੇ ਤੇ ਹੋ ਜਾਏਗਾ would greatly alleviate word ਬਹੁਤ ਹੀ ਜ਼ਿਆਦਾ ਵਧੀਆ word ਆ reduce ਦੇ ਲਈ use ਕਰਦੇ ਆ ਕਹਿੰਦੇ ਜੇ ਇਦਾਂ ਸਾਰਾ ਕੁਝ ਕਰ ਦਿੰਦੇ ਆ ਤਾਂ ਇਹਦੇ ਨਾਲ ਇਹ problems ਘਟ ਜਾਣਗੀਆਂ ਜਿਹੜੀਆਂ ਅਸੀਂ face ਕਰ ਰਹੇ ਹਾਂ and I believe a prompt resolution ਜਾਂ prompt solution to this matter will contribute to a cleaner and healthier living environment for all ਤੇ ਮੈਨੂੰ ਪੱਕੀ ਸ਼ੋਰਿਟੀ ਆ ਵੀ ਜੇ ਇਦਾਂ ਦਾ ਸੋਲੂਸ਼ਨ ਕੀਤਾ ਜਾਂਦਾ ਇਹਦੇ ਨਾਲ ਇੱਕ ਹੈਲਦੀ ਸੋਸਾਇਟੀ ਬਣੇਗੀ ਪਲੱਸ ਜਿਹੜਾ এনवायरमेंट ਹੋਊਗਾ ਕਹਿੰਦੇ ਉਹ ਵੀ ਜ਼ਿਆਦਾ ਵਧੀਆ ਹੋਏਗਾ ਲਾਸਟ ਤੇ ਥੈਂਕ ਯੂ ਫॉर योर ਅਟੈਂਸ਼ਨ ਟੂ ਦਿਸ ਮੈਟਰ ਐਂਡ ਲੈਟਰ ਦੀ ਜਿਹੜੀ ਐਂਡਿੰਗ ਕਰੋਗੇ yours faithfully ਐਂਡ ਤੁਸੀਂ ਆਪਣਾ ਨੇਮ ਮੈਂਸ਼ਨ ਕਰ ਠੀਕ ਹੈ ਜੀ ਤੁਹਾਨੂੰ ਕਲੀਅਰ ਹੈ ਲੈਟਰ ਦੱਸੋ ਸਟੂਡੈਂਟਸ
हाँ हाई-फाई थोड़ी वकैब जरूर यूज ਕੀਤੀ ਆ ਬਟ ਤੁਸੀਂ ਸਿੰਪਲ ਵੀ ਲਿਖੋਗੇ ਤਾਂ ਵਧੀਆ। ਹਾਈ-ਫਾਈ ਵਕੈਬ ਉਹਨਾਂ ਦੇ ਲਈ ਹੈ ਜਿਹੜੇ ਸਟੂਡੈਂਟ ਨੂੰ 7+ ਸਕੋਰ ਚਾਹੀਦਾ, ਬਟ ਅਗਰ ਇਹਦੀ ਜਗ੍ਹਾ ਤੇ ਤੁਸੀਂ ਸਿੰਪਲ ਵਰਡ, ਬਾਕੀ ਸੈਂਟੈਂਸ ਫਾਰਮੇਸ਼ਨ ਤਾਂ ਸਿੰਪਲ ਹੀ ਕੀਤੀ ਹੋਈ ਆ, ਹਾਂ ਇਹਦੀ ਜਗ੍ਹਾ ਤੇ ਤੁਸੀਂ ਸਿੰਪਲ ਵਰਡ ਲਿਖ ਦੋਗੇ, ਠੀਕ ਹੈ, ਰਬਿਸ਼ ਲਿਖ ਦੋਗੇ, ਠੀਕ ਹੈ, ਗਾਰਬੇਜ ਲਿਖ ਦੋਗੇ, ਸੋ ਉਹਦੇ ਨਾਲ ਕੋਈ ਫਰਕ ਨਹੀਂ ਪਊਗਾ, ਸਿੰਪਲ ਲਿਖ ਸਕਦੇ ਹੋ। ਓਕੇ ਲਾਸਟ 2 ਪੈਰਾਗ੍ਰਾਫਸ ਮੈਂ ਬਲਜਿੰਦਰ ਦੁਬਾਰਾ ਤੋਂ ਸਮਝਾ ਦਿੰਨੀ ਆ। ਲਾਸਟ ਪਹਿਲਾਂ 3 ਕੁਐਸਚਨਸ, ਠੀਕ ਹੈ, 3 ਕੁਐਸਚਨਸ ਆਪਾਂ ਨੂੰ ਇਹ ਪੁੱਛੇ ਗਏ ਸੀ। ਪਹਿਲਾਂ ਤਾਂ ਕਹਿੰਦੇ ਸਿਸਟਮ ਕਿਵੇਂ ਨਹੀਂ ਵਰਕ ਕਰ ਰਿਹਾ, ਪਹਿਲੇ ਪੈਰਾਗ੍ਰਾਫ ਚ ਤਾਂ ਜਸਟ ਆਪਾਂ ਪਰਪਸ ਦੱਸਿਆ ਲੈਟਰ ਲਿਖਣ ਦਾ ਕਿ ਆਪਾਂ ਤੁਹਾਡਾ ਜਿਹੜਾ ਧਿਆਨ ਹੈ ਬ੍ਰਿੰਗ ਯੂਅਰ ਅਟੈਂਸ਼ਨ ਟੂ ਦਿਸ ਮੈਟਰ, ਠੀਕ ਹੈ, ਜਿਹੜਾ ਪ੍ਰੋਬਲਮ ਅਸੀਂ ਫੇਸ ਕਰ ਰਹੇ ਹਾਂ ਕਰੰਟਲੀ। ਫਿਰ ਅਗਲਾ ਕੁਐਸਚਨ ਆਪਾਂ ਪਹਿਲਾ ਪੁਆਇੰਟ ਪਹਿਲੇ ਪੈਰਾਗ੍ਰਾਫ ਚ ਕਵਰ ਕੀਤਾ, ਕਹਿੰਦੇ ਸਿਸਟਮ ਕਿਵੇਂ ਨਹੀਂ ਵਰਕ ਕਰ ਰਿਹਾ ਪ੍ਰੋਪਰਲੀ, ਜਿਹੜੇ ਕਲੈਕਸ਼ਨ ਵਾਲੇ ਨੇ, ਗਾਰਬੇਜ ਕਲੈਕਸ਼ਨ ਵਾਲੀਆਂ ਮਸ਼ੀਨਸ ਨੇ, ਜਾਂ ਜਿਹੜੇ ਆਪਾਂ ਕਹਿ ਸਕਦੇ ਹਾਂ ਸਟਾਫ ਹੈ ਹਨਾ, ਉਹ ਕਲੈਕਟ ਕਰਨ ਦੇ ਲਈ ਕਹਿੰਦੇ ਅਕੋਰਡਿੰਗ ਟੂ ਸਕੈਜੂਲ ਨਹੀਂ ਆਉਂਦਾ, ਟਾਈਮ ਦੇ ਸਕੈਜੂਲ ਨਹੀਂ ਆਉਂਦਾ, ਲੇਟ ਆਉਂਦੇ ਨੇ, ਠੀਕ ਹੈ, ਉਹਦੇ ਨਾਲ ਕੀ ਹੁੰਦਾ ਓਵਰਫਲੋ ਹੋ ਜਾਂਦਾ ਡਸਟਬਿਨਸ ਦੇ ਵਿੱਚ, ਦੈਨ ਜਿਹਦੇ ਨਾਲ ਕਹਿੰਦੇ ਕੀ ਆ ਜਿਹੜਾ ਕੂੜਾ ਹੈ ਅਨਕਲੈਕਟਡ ਹੀ ਰਹਿ ਜਾਂਦਾ ਬਹੁਤ ਕਾਫੀ ਦਿਨਾਂ ਦੇ ਲਈ। ਸੋ ਅਕਿਊਮੂਲੇਟਿੰਗ ਵੇਸਟ ਦਾ ਮਤਲਬ ਹੁੰਦਾ ਵੀ ਜਿਹੜੇ ਇਹ ਓਵਰਫਲੋਇੰਗ ਵੇਸਟ ਹੁੰਦੀ ਹੈ, ਇਹਦੇ ਨਾਲ ਨਾ ਤਾਂ ਸਿਰਫ ਕਹਿੰਦੇ ਆਪਣੀ ਅੱਖਾਂ ਨੂੰ ਬਹੁਤ ਬੁਰਾ ਲੱਗਦਾ, ਆਈ ਸੋਰਿੰਗ ਹੁੰਦਾ, ਬਟ ਆਲਸੋ ਇਹਦੇ ਨਾਲ ਕਹਿੰਦੇ ਕੀ ਹੁੰਦਾ ਜੀ, ਬਹੁਤ ਜ਼ਿਆਦਾ ਹੈਲਥ ਪ੍ਰੋਬਲਮਸ ਵੀ ਕ੍ਰੀਏਟ ਹੁੰਦੀਆਂ। ਹੈਲਥ ਹੈਜ਼ਰਡਸ ਮਤਲਬ ਕਿ ਹੈਲਥ ਡਿਸੀਜ਼ਸ ਜਾਂ ਸਿੰਪਲੀ ਬਿਮਾਰੀਆਂ ਕਹਿ ਸਕਦੇ ਹਾਂ, ਹੈਲਥ ਪ੍ਰੋਬਲਮਸ ਲਿਖ ਸਕਦੇ ਹੋ। ਫਿਰ ਉਸ ਤੋਂ ਬਾਅਦ ਜਿਹੜੇ 2 ਲਾਸਟ ਪੈਰਾਗ੍ਰਾਫ ਨੇ ਕਹਿੰਦੇ ਉਹ ਤੁਹਾਡੇ ਨੇਬਰਸ ਤੇ ਤੁਹਾਨੂੰ ਕਿੱਦਾਂ ਇਫੈਕਟ ਕਰ ਰਿਹਾ। ਰੈਪਰਕਸ਼ਨਸ ਹੁੰਦੇ ਆ ਸਿੱਟੇ, ਸਿੱਟੇ ਕਿਹੜੇ ਹੁੰਦੇ ਆ ਨੈਗੇਟਿਵ ਰਿਜ਼ਲਟਸ, ਠੀਕ ਹੈ, ਕਹਿੰਦੇ ਰੈਪਰਕਸ਼ਨ ਆਫ ਦਿਸ ਮਾਲ ਫੰਕਸ਼ਨਿੰਗ ਸਿਸਟਮ, ਜਿਹੜੀ ਇਹ ਲਾਈਕ ਸਿਸਟਮ ਸਹੀ ਨਹੀਂ ਚੱਲ ਰਿਹਾ ਹਨਾ, ਨਾਟ ਵਰਕਿੰਗ ਪ੍ਰੋਪਰਲੀ ਵੀ ਤੁਸੀਂ ਇਹਦੀ ਜਗ੍ਹਾ ਤੇ ਲਿਖ ਸਕਦੇ ਹੋ, ਬਟ ਉਹਦੇ ਲਈ ਦੇਖੋ ਤੁਹਾਨੂੰ 3 ਵਰਡ ਲਿਖਣੇ ਪੈਣੇ ਆ, ਕਿਤੇ ਤਾਂ ਤੁਸੀਂ ਮਾਲ ਫੰਕਸ਼ਨਿੰਗ ਨਾਲ ਲਿਖ ਦੋ, ਨਹੀਂ ਤੁਹਾਨੂੰ ਲਿਖਣਾ ਪੈਣਾ ਨਾਟ ਵਰਕਿੰਗ ਪ੍ਰੋਪਰਲੀ ਹਨਾ, ਫਿਰ ਉਹ 3 ਵਰਡ ਲਿਖਣੇ ਪੈਂਦੇ ਆ ਵੀ ਜਿਹੜਾ ਇਹ ਸਿਸਟਮ ਨਹੀਂ ਸਹੀ ਚੱਲ ਰਿਹਾ, ਮਾਲ ਫੰਕਸ਼ਨਿੰਗ ਹੈ, ਇਹਦੇ ਨਾਲ ਕਹਿੰਦੇ ਕੀ ਹੋ ਰਿਹਾ ਇਫੈਕਟ ਮੈਨੂੰ ਵੀ ਕਰ ਰਿਹਾ ਤੇ ਮੇਰੇ ਨੇਬਰਸ ਨੂੰ ਵੀ। ਕਿਉਂ? ਅਨਪਲੇਜ਼ੈਂਟ ਸਾਈਡ ਦਾ ਮਤਲਬ ਕੀ ਹੁੰਦਾ, ਪਲੇਜ਼ੈਂਟ ਵਿਊ ਹੁੰਦੇ ਆ ਬਹੁਤ ਜ਼ਿਆਦਾ ਵਧੀਆ, ਅਨਪਲੇਜ਼ੈਂਟ ਸਾਈਡ ਮਤਲਬ ਕਿ ਬਹੁਤ ਬੇਕਾਰ ਵਿਊ, ਜਿਹਨੂੰ ਆਪਾਂ ਕਹਿ ਦਈਏ ਵੀ ਜੋ ਬਹੁਤ ਜ਼ਿਆਦਾ ਜਿਹਦੇ ਵਿੱਚ ਗਾਰਬੇਜ ਹੋਵੇ ਹਨਾ, ਤੇ ਪਾਈਲ ਅਪ ਦਾ ਮਤਲਬ ਵੀ ਹੁੰਦਾ ਕੂੜੇ ਦੇ ਢੇਰ ਲੱਗ ਜਾਣਾ, ਠੀਕ ਹੈ, ਇਹਦੇ ਨਾਲ ਕਹਿੰਦੇ ਸਾਡੀ ਕਮਿਊਨਿਟੀ ਦੀ ਜਿਹੜੀ ਕੁਆਲਿਟੀ ਆਫ ਲਾਈਫ ਆ ਉਹ ਕੀ ਹੋ ਰਹੀ ਹੈ ਡਿਕਲਾਈਨ ਹੋ ਰਹੀ ਆ। ਤੇ ਇਹਦੇ ਨਾਲ ਐਡੀਸ਼ਨਲੀ ਇਟ ਆਲਸੋ ਕ੍ਰੀਏਟ, ਜ਼ਰੂਰੀ ਨਹੀਂ ਆਹ ਤੁਸੀਂ ਇਹੀ ਵਰਡਸ ਲਿਖਣੇ, ਇਟ ਆਲਸੋ ਕ੍ਰੀਏਟਸ ਪੈਸਟ ਇਨਫੈਸਟੇਸ਼ਨ, ਜਾਂ ਇਟ ਆਲਸੋ ਕ੍ਰੀਏਟ ਤੁਸੀਂ ਲਿਖ ਸਕਦੇ ਹੋ ਵੀ ਇਹਦੇ ਨਾਲ ਹੋਰ ਕੀ ਕ੍ਰੀਏਟ ਹੋ ਰਿਹਾ, ਠੀਕ ਹੈ, ਤੁਸੀਂ ਸਿੰਪਲੀ ਮੋਸਕੀਟੋਜ਼ ਵੀ ਲਿਖ ਸਕਦੇ ਹੋ, ਇਹਦੇ ਤੋਂ ਕੀ ਕ੍ਰੀਏਟ ਹੋ ਰਹੇ ਨੇ, ਮੋਸਕੀਟੋਜ਼ ਕ੍ਰੀਏਟ ਹੋ ਰਹੇ ਨੇ, ਠੀਕ ਹੈ, ਜੋ ਕਿ ਕੀ ਕਾਜ਼ ਕਰ ਸਕਦਾ, ਮਲੇਰੀਆ ਹੋ ਸਕਦਾ, ਉਹ ਤਾਂ ਤੁਹਾਡੇ ਤੇ ਡਿਪੈਂਡ ਹੈ ਵੀ ਤੁਸੀਂ ਉਹਦਾ ਰਿਜ਼ਲਟ ਜ਼ਰੂਰ ਦੇਣਾ। ਹੁਣ ਜਿਵੇਂ ਆਪਾਂ ਕਹਤਾ ਵੀ ਇਹਦੇ ਨਾਲ ਪੈਸਟ ਹੋ ਰਹੇ ਨੇ, ਸੋ ਉਹ ਕੀ ਕਰ ਰਹੇ ਨੇ ਵੈਲਬੀਂਗ ਆਫ ਰੈਜ਼ੀਡੈਂਟਸ ਨੂੰ ਇੰਪੈਕਟ ਪਾ ਰਹੇ ਨੇ, ਖਰਾਬ ਕਰ ਰਹੇ। ਸੋ ਲਾਸਟ ਪੈਰਾਗ੍ਰਾਫ ਆਪਾਂ ਬਣਾ ਦਿੱਤਾ ਕਿ ਸੋਲੂਸ਼ਨ ਕੀ ਚਾਹੀਦਾ ਟੂ ਸੋਲਵ ਦਿਸ ਪ੍ਰੋਬਲਮ ਜਾਂ ਟੂ ਸੋਲਵ ਐਡਰੈਸ ਦਿਸ ਇਸ਼ੂ ਜਾਂ ਕੰਸਰਨ। ਕਹਿੰਦੇ ਮੈਂ ਤੁਹਾਨੂੰ ਰਿਕੁਐਸਟ ਕਰਦਾ ਇੱਕ ਪ੍ਰੋਪਰ ਕਹਿੰਦੇ ਥੋਰੋ ਰਿਵਿਊ ਲਿੱਤਾ ਜਾਵੇ ਰਬਿਸ਼ ਕਲੈਕਸ਼ਨ ਸਿਸਟਮ ਦਾ, ਤੇ ਇੰਪਲੀਮੈਂਟ ਕੀਤੀ ਜਾਣ ਇੱਕ ਸਕੇਡਿਊਲ ਫਿਕਸ, ਰਿਲਾਇਬਲ ਦਾ ਹੁੰਦਾ ਇੱਕ ਫਿਕਸ ਸਕੇਡਿਊਲ ਹੋਵੇ। ਇੰਸ਼ੋਰਿੰਗ ਵਰਡ ਹੁੰਦਾ ਸ਼ੋਰਿਟੀ ਦਿਵਾਓ ਕਿ ਜਿਹੜੇ ਟਾਈਮਲੀ ਪਿਕਅਪਸ ਹੋਣਗੇ, ਵੀ ਜਿਹੜਾ ਕੂੜਾ ਹੈ ਉਹ ਟਾਈਮ ਤੇ ਪਿਕਅਪ ਕੀਤਾ ਜਾਊਗਾ, ਜਿਹਦੇ ਨਾਲ ਕਹਿੰਦੇ ਗ੍ਰੇਟਲੀ ਐਲੀਵੀਏਟ, ਐਲੀਵੀਏਟ ਦਾ ਮਤਲਬ ਹੁੰਦਾ ਰਿਡਿਊਸ, ਐਲੀਵੀਏਟ ਰਿਡਿਊਸ ਦੇ ਲਈ ਯੂਜ਼ ਕਰਦੇ ਆ ਵੀ ਕੋਈ ਪ੍ਰੋਬਲਮ ਨੂੰ ਖਤਮ ਕਰਨ ਦੇ ਲਈ। ਕਹਿੰਦੇ ਇਹਦੇ ਨਾਲ ਜਿਹੜੀਆਂ ਪ੍ਰੋਬਲਮਸ ਨੇ ਉਹ ਘਟ ਜਾਣਗੀਆਂ ਜੋ ਅਸੀਂ ਫੇਸ ਕਰ ਰਹੇ ਹਾਂ, ਤੇ ਮੈਨੂੰ ਲੱਗਦਾ ਕਿ ਜੇ ਤੁਸੀਂ ਇੱਕ ਪ੍ਰੌਮਪਟ ਰੈਜ਼ੋਲੂਸ਼ਨ ਇਸ ਤੇ ਕਰ ਦਿੰਦੇ ਹੋ ਤਾਂ ਇਹ ਜਿਹੜਾ ਮੈਟਰ ਹੈ ਉਹ ਜਲਦ ਤੋਂ ਜਲਦ ਸੋਲਵ ਹੋ ਜਾਊਗਾ, ਜਿਹਦੇ ਨਾਲ ਇੱਕ ਕਲੀਨਰ এনवायरमेंट ਹੋ ਜੂ, ਹੈਲਦੀਅਰ এনवायरमेंट ਮਿਲੂਗਾ ਸਾਰਿਆਂ ਦੇ ਲਈ। ਸੋ ਮੈਂ ਕਹਿੰਦੇ ਤੁਹਾਡਾ ਬਹੁਤ ਜ਼ਿਆਦਾ ਥੈਂਕਸ ਕਰਦਾ ਹਾਂ ਫॉर योर ਅਟੈਂਸ਼ਨ ਟੂ ਦਿਸ ਮੈਟਰ ਐਂਡ ਯੂਅਰਸ ਫੇਥਫੁਲ। ਕਲੀਅਰ ਹੈ ਜੀ ਸਟੂਡੈਂਟਸ ਇਹ ਲੈਟਰ ਤੁਹਾਨੂੰ ਸਾਰੇ ਸਟੂਡੈਂਟਸ ਨੂੰ? ਅਗਰ ਫਿਰ ਵੀ ਕਿਸੇ ਦਾ ਕੋਈ ਡਾਊਟ ਆ, ਕੋਈ ਵਰਡ ਸਮਝ ਨਹੀਂ ਆਇਆ, ਤੁਸੀਂ ਫਿਰ ਵੀ ਪੁੱਛ ਸਕਦੇ ਹੋ। ਹੈਲੋ ਮੈਮ। ਹਾਂਜੀ ਮੈਮ ਹਰੇਕ ਪੈਰਾਗ੍ਰਾਫ ਤੋਂ ਬਾਅਦ ਮਤਲਬ ਕਿ ਆਪਾਂ ਲਾਈਨ ਸਕਿਪ ਕਰਨੀ ਹੁੰਦੀ ਹੈ? ਹਾਂਜੀ ਬੱਚੇ ਦੇਖੋ, ਜਿਹੜੀ ਤੁਸੀਂ ਲੈਟਰ ਦੀ ਸਟਾਰਟਿੰਗ ਕਰਨੀ ਆ ਉਹ ਐਕਸਟ੍ਰੀਮ ਲੈਫਟ ਤੋਂ ਕਰਨੀ ਹੁੰਦੀ ਹੈ, ਬਿਲਕੁਲ ਖੱਬੇ ਪਾਸੇ ਤੋਂ। ਆ ਦੇਖੋ ਆ ਇੱਥੋਂ ਲੈਟਰ ਮੇਰਾ ਸਟਾਰਟ ਹੋਇਆ ਡੀਅਰ ਸਰ ਔਰ ਮੈਡਮ, ਫਿਰ ਮੈਂ ਕੌਮਾ ਜ਼ਰੂਰ ਲਗਾਉਣਾ, ਕੌਮਾ ਲਗਾਉਣ ਤੋਂ ਬਾਅਦ ਮੈਂ ਇੱਕ ਲਾਈਨ ਦੀ ਇੱਥੇ ਸਪੇਸ ਦੇ ਦਿੱਤੀ, ਫਿਰ ਮੇਰਾ ਪੈਰਾਗ੍ਰਾਫ ਇਸਦੇ ਹੀ ਨੀਚੇ ਸਟਾਰਟ ਹੋਇਆ,
ਇਹ ਨਹੀਂ ਕਿ ਮੈਂ ਇੱਥੋਂ ਸਟਾਰਟ ਕਰਤਾ, ਆ ਦੇਖੋ ਇੱਥੋਂ ਨਹੀਂ ਨਾ ਸਟਾਰਟ ਕੀਤਾ, ਇਹਦੇ ਬਿਲਕੁਲ ਨੀਚੋਂ ਹੀ ਕੀਤਾ, ਤੇ ਤੁਸੀਂ ਵੀ ਇਦਾਂ ਹੀ ਲਿਖਣਾ ਜਦੋਂ ਆਪਣੀ ਨੋਟਬੁੱਕ ਤੇ ਲਿਖਣਾ। ਸੋ ਬਿਲਕੁਲ ਨੀਚੇ, ਜਦੋਂ ਇੱਕ ਪੈਰਾਗ੍ਰਾਫ ਖਤਮ ਹੋ ਗਿਆ ਫਿਰ ਇੱਕ ਲਾਈਨ ਦੀ ਸਪੇਸ, ਨੈਕਸਟ ਖਤਮ ਹੋ ਗਿਆ ਇੱਕ ਲਾਈਨ ਦੀ ਸਪੇਸ। ਓਕੇ। ਕਲੀਅਰ ਹੈ ਜੀ? ਕਿਸੇ ਨੇ ਹੋਰ ਕੁਝ ਪੁੱਛਣਾ ਹੈ? ਹਾਂਜੀ ਹਾਂਜੀ ਕਿੰਨੇ ਟਾਈਪ ਦੱਸੋ। ਦੀ ਲੈਟਰ ਕਿੰਨੇ ਟਾਈਪ ਦੀ ਲੈਟਰ ਹੁੰਦੀ ਹੈ? ਇੱਕ ਤਾਂ ਫਾਰਮਲ, ਗੁਰਸਿਮਰਨ, ਇਨਫਾਰਮਲ ਹੋ ਗਈ। ਫਾਰਮਲ ਤੇ ਇਨਫਾਰਮਲ। ਫਾਰਮਲ ਦੇਖੋ ਤਿੰਨਾਂ ਦਾ ਡਿਫਰੈਂਸ ਦੱਸ ਦਿੰਦੀ ਆ, ਤਿੰਨ ਟਾਈਪ ਆਫ ਲੈਟਰਸ ਹੁੰਦੀਆਂ ਨੇ ਮੋਸਟਲੀ। ਜਿਹੜੀ ਐਗਜ਼ਾਮ ਦੇ ਵਿੱਚ ਆਉਂਦੀ ਆ ਫਾਰਮਲ ਜਾਂ ਇਨਫਾਰਮਲ ਆਉਂਦੀ ਆ, ਥਰਡ ਵਨ ਹੁੰਦੀ ਆ ਸੈਮੀ ਫਾਰਮਲ। ਫਾਰਮਲ ਲੈਟਰ ਆਪਾਂ ਸਿਰਫ ਉਦੋਂ ਲਿਖਦੇ ਆ ਜਦੋਂ ਸਕੂਲ ਦੇ ਆਪਾਂ ਕਿਸੇ ਹਾਇਰ ਅਥਾਰਟੀ ਨੂੰ ਲਿਖਣੀ ਆ, ਜਦੋਂ ਸਕੂਲ ਦੇ ਟੀਚਰ ਨੂੰ ਲਿਖਣੀ ਆ ਜਾਂ ਕਲਾਸ ਦੇ ਟੀਚਰ ਨੂੰ ਲਿਖਣੀ ਆ, ਉਦੋਂ ਉਹ ਲੈਟਰ ਕਨਵਰਟ ਹੋ ਜਾਂਦੀ ਆ ਸੈਮੀ ਫਾਰਮਲ ਦੇ ਵਿੱਚ। ਜਦੋਂ ਸਿਰਫ ਲੈਟਰ ਤੁਸੀਂ ਸਕੂਲ ਦੇ ਪ੍ਰਿੰਸੀਪਲ ਨੂੰ ਜਾਂ ਡੀਨ ਨੂੰ ਲਿਖਣੀ ਆ, ਠੀਕ ਹੈ, ਹਾਇਰ ਅਥਾਰਟੀ ਨੂੰ ਲਿਖਣਾ, ਜਿਵੇਂ ਅੱਜ ਆਪਾਂ ਲੈਟਰ ਲਿਖੀ ਆ ਇੱਕ ਹਾਇਰ ਅਥਾਰਟੀ ਨੂੰ ਲਿਖਿਆ, ਲੋਕਲ ਕਾਉਂਸਲ ਨੂੰ ਲਿਖਿਆ, ਨਿਊਜ਼ਪੇਪਰ ਦੇ ਐਡੀਟਰ ਨੂੰ ਲਿਖਣੀ ਹੈ, ਠੀਕ ਹੈ, ਉਸ ਤੋਂ ਇਲਾਵਾ ਮੈਨੇਜਰ ਨੂੰ ਲਿਖਣੀ ਹੈ, ਕਿਸੇ ਆਫਿਸ ਦੇ ਮੈਨੇਜਰ ਨੂੰ ਲਿਖਣਾ ਹੈ, ਕਿਸੇ ਆਫਿਸ ਦੀ ਅਥਾਰਟੀ ਨੂੰ ਲਿਖਣੀ ਹੈ। ਜਦੋਂ ਮਤਲਬ ਕਿ ਕਿਸੇ ਵੱਡੇ ਪਰਸਨ ਨੂੰ ਲਿਖਣੀ ਹੈ ਤਾਂ ਅਥਾਰਟੀ ਨੂੰ ਲਿਖੀ ਜਾਊਗੀ, ਤਾਂ ਉਹ ਕਾਊਂਟ ਹੋਊਗੀ ਫਾਰਮਲ ਦੇ ਵਿੱਚ, ਜਿਹਦੀ ਸਟਾਰਟਿੰਗ ਹੋਏਗੀ ਡੀਅਰ ਸਰ ਔਰ ਮੈਡਮ ਤੋਂ, ਐਂਡ ਐਂਡਿੰਗ ਹੋਊਗੀ yours faithfully ਜਾਂ yours sincerely, then ਫਿਰ ਤੁਸੀਂ ਆਪਣਾ ਨੇਮ ਲਿਖੋਗੇ। ਇਨਫਾਰਮਲ ਚ ਤਾਂ ਸਿੰਪਲ ਹੀ ਕੇਸ ਆ, ਹੋਰ ਕਿਸੇ ਨੂੰ ਲੈਟਰ ਨਹੀਂ ਲਿਖੀ ਜਾਂਦੀ, ਸਿਰਫ ਫਰੈਂਡ ਨੂੰ ਲੈਟਰ ਲਿਖਣੀ ਹੁੰਦੀ ਆ, ਉਹਦੇ ਵਿੱਚ ਮੈਂਸ਼ਨ ਕਰ ਦਿੰਦੇ ਆ ਕਿ ਰਾਈਟ ਅ ਲੈਟਰ ਟੂ ਯਰ ਫਰੈਂਡ, ਬਸ ਉਹ ਚ ਹੋਰ ਕੋਈ ਡਿਫਰੈਂਸ ਨਹੀਂ ਹੁੰਦਾ। ਉਹਦੀ ਜਿਹੜੀ ਸਟਾਰਟਿੰਗ ਹੁੰਦੀ ਹੈ ਡੀਅਰ ਫਰੈਂਡ ਦੇ ਨੇਮ ਤੋਂ ਹੁੰਦੀ ਹੈ, ਡੀਅਰ ਜੌਨ, ਡੀਅਰ ਸਿਮਰਨ, ਠੀਕ ਹੈ, ਐਂਡ ਜਿਹੜੀ ਉਹਦੀ ਐਂਡਿੰਗ ਹੋਊਗੀ, ਉਹਦੀ ਐਂਡਿੰਗ ਹੋਏਗੀ yours lovingly, ਠੀਕ ਹੈ, ਜਾਂ ਫਿਰ ਉਹਦੀ ਐਂਡਿੰਗ ਆਪਾਂ ਕਰ ਦਿੰਦੇ ਆ ਵਾਰਮ ਰਿਗਾਰਡਸ ਤੋਂ, ਦੈਨ ਨੇਮ ਲਿਖ ਦਿੰਦੇ ਆ। ਸਾਰੀਆਂ ਟਾਈਪ ਆਫ ਲੈਟਰਸ ਕਲਾਸ ਚ ਕਰਾਈਆਂ ਜਾਂਦੀਆਂ। ਸੋ 2 ਦਿਨ ਆਪਾਂ ਜਿਵੇਂ ਫਾਰਮਲ ਕਰ ਲਈ, 2 ਦਿਨ ਤੁਹਾਨੂੰ ਸੈਮੀ ਫਾਰਮਲ ਕਰਾਤੀ, ਦੈਨ ਫਿਰ ਤੁਹਾਨੂੰ ਇਨਫਾਰਮਲ, ਇਦਾਂ ਹੀ ਚੱਲਦਾ ਰਹਿੰਦਾ। ਹੁਣ ਗੱਲ ਕਰੀਏ ਸੈਮੀ ਫਾਰਮਲ। ਸੈਮੀ ਫਾਰਮਲ ਲੈਟਰ ਲਿਖੀ ਜਾਂਦੀ ਹੈ 4 ਕੇਸ ਦੇ ਵਿੱਚ, ਸੈਮੀ ਫਾਰਮਲ ਲੈਟਰ ਲਿਖੀ ਜਾਂਦੀ ਆ ਜਦੋਂ ਤੁਸੀਂ ਲੈਟਰ ਲਿਖਣੀ ਹੈ ਕਲੀਗ ਨੂੰ, ਜਿਹੜਾ ਤੁਹਾਡੇ ਨਾਲ ਆਫਿਸ ਦੇ ਵਿੱਚ ਤੁਹਾਡਾ ਕੰਮ ਕਰ ਰਿਹਾ ਕਲੀਗ, ਠੀਕ ਹੈ, ਫਿਰ ਤੁਹਾਡੇ ਕਲਾਸ ਦੇ ਟੀਚਰ ਨੂੰ, ਜਾਂ ਫਿਰ ਤੁਸੀਂ ਲੈਟਰ ਲਿਖਣੀ ਹੈ ਜਦੋਂ ਲੈਂਡਲॉर्ड ਨੂੰ, ਜਦੋਂ ਕਿਤੇ ਤੁਸੀਂ ਕਿਰਾਏ ਤੇ ਰਹਿੰਦੇ ਪਏ ਹੋ, ਠੀਕ ਹੈ, ਜਾਂ ਫਿਰ ਤੁਸੀਂ ਜਦੋਂ ਲੈਟਰ ਲਿਖਣੀ ਹੈ ਆਪਣੇ ਨੇਬਰ ਨੂੰ। ਇਹ 4 ਤਰ੍ਹਾਂ ਦੀਆਂ ਜਿਹੜੀਆਂ ਲੈਟਰਸ ਨੇ, ਮੇਨਲੀ 4 ਲੈਟਰਸ ਨੇ ਇਹ, ਜਿਹੜੀਆਂ ਸੈਮੀ ਫਾਰਮਲ ਚ ਲਾਈਕ ਕਨਵਰਟ ਹੋ ਜਾਂਦੀਆਂ ਨੇ। ਤੇ ਇਹਦੀ ਜਿਹੜੀ ਸਟਾਰਟਿੰਗ ਹੁੰਦੀ ਆ ਤੁਸੀਂ ਲਾਸਟ ਨੇਮ ਤੋਂ ਲਿਖਣੀ ਹੁੰਦੀ, ਜਿਵੇਂ ਮਿਸਟਰ ਸਿੰਗਲਾ ਜਾਂ ਡੀਅਰ ਮਿਸਿਸ ਸਿੰਗਲਾ, ਠੀਕ ਹੈ, ਐਂਡ ਇਹਦੀ ਐਂਡਿੰਗ ਸੇਮ ਇਦਾਂ ਹੀ ਹੋਊਗੀ ਜਿਵੇਂ ਫਾਰਮਲ ਦੀ ਕਰਦੇ ਆ, yours sincerely ਜਾਂ ਫਿਰ yours faithfully, ਥੈਂਕ ਯੂ ਠੀਕ ਹੈ। ਸੋ ਜਦੋਂ ਤੁਸੀਂ ਪ੍ਰੈਕਟੀਕਲ ਕਰੋਗੇ, ਜਿਵੇਂ ਹੁਣ ਅੱਜ ਤੁਹਾਨੂੰ ਫਾਰਮਲ ਕਰਾਈ ਆ, ਠੀਕ ਹੈ, ਕੱਲ ਨੂੰ ਦੇਖ ਲਾਂਗੇ ਸੈਮੀ ਫਾਰਮਲ ਜਾਂ ਫਿਰ ਅਗਲੇ ਦਿਨ ਇਨਫਾਰਮਲ। ਇੱਕ ਟਾਈਪ ਦੀ ਲੈਟਰ ਨਹੀਂ ਹੁੰਦੀ, ਸਾਰੇ ਟਾਈਪ ਆਫ ਲੈਟਰ ਨਾਲ ਦੀ ਨਾਲ ਹਰੇਕ ਵਾਰੀ ਮੈਂ ਦੱਸਦੀ ਵੀ ਹੁੰਦੀ ਹਾਂ ਕਿ ਆਪਣੀ ਲੈਟਰ ਜਦੋਂ ਫਾਰਮਲ ਲਿਖੀ ਜਾਂਦੀ ਹੈ ਤਾਂ ਕਿਸ ਨੂੰ ਲਿਖੀ ਜਾਂਦੀ ਹੈ, ਸੈਮੀ ਫਾਰਮਲ ਕਦੋਂ ਲਿਖਦੇ ਆ, ਐਂਡ ਇਨਫਾਰਮਲ ਕਦੋਂ ਲਿਖਦੇ ਆ। ਠੀਕ ਹੈ ਜੀ, ਕਲੀਅਰ ਹੈ ਇਹ ਸਾਰਿਆਂ ਨੂੰ ਲੈਟਰ ਹੁਣ? ਯੈਸ। ਇੱਕ ਹੋਮਵਰਕ ਦੇ ਦਿੱਤਾ ਜਾਵੇ ਨਾ ਤੁਹਾਨੂੰ ਲੈਟਰ, ਜੋ ਤੁਸੀਂ ਘਰੋਂ ਅਟੈਂਪਟ ਕਰੋ, ਵੇਟ ਕਰੋ, ਜਸਟ ਫਾਰਮਲ ਲੈਟਰ ਹੀ ਦਿੰਨੀ ਆ ਮੈਂ, ਜੋ ਕਿ ਤੁਸੀਂ ਐਜ਼ ਅ ਹੋਮਵਰਕ ਅਟੈਂਪਟ ਕਰਕੇ ਭੇਜਿਓ। ਪਰ ਵੋਟਰ ਬੁਰੀ ਨੇ ਕਹਿੰਦਾ ਕਿਹੜਾ ਵੱਡਾ, ਕਹਿੰਦੀ ਵੀਜ਼ਾ ਮੇਰਾ, ਮੈਂ ਕਿਹਾ ਆਹੋ, ਕਹਿੰਦੀ ਬਰਨਾਲਾ।
हाँ जी स्टूडेंट्स, सो फिर ये वाला लैटर तुसी एज अ होमवर्क अटैम्प्ट करना है, क्योंकि मैं अज भी तुहानू कंप्लेंट लैटर ही करवाया ते तुसी होमवर्क च भी कंप्लेंट लैटर नू ही अटैम्प्ट करोगे। ठीक है, सो लेटर की कह रहे हैं, योर नेक्स्ट डोर नेबर ऑफन लिसन्स टू लाउड म्यूजिक एट late at night because of the loud music you often have some problems with the sleeping. Yeah, you have often have problems sleeping. Write a letter to the authority of the building. Describe the situation, explain the problem it is causing you, and propose a solution to this to the problem. Same ਉਦਾਂ ਦੇ ਹੀ ਪੈਰਾਗ੍ਰਾਫ ਬਣਨਗੇ। ਪਹਿਲਾਂ ਤਾਂ ਸਿਚੁਏਸ਼ਨ ਦੱਸਣੀ ਹੈ ਵੀ ਤੁਹਾਨੂੰ ਕੀ ਕੀ ਲਾਈਕ ਕਿੱਦਾਂ ਤੁਹਾਡੇ ਨੇਬਰਸ ਕੀ ਕਰਦੇ ਨੇ, ਲਾਊਡ ਮਿਊਜ਼ਿਕ ਲਾ ਕੇ ਰੱਖਦੇ ਨੇ, ਠੀਕ ਆ, ਜਾਂ ਫਿਰ ਉਸ ਤੋਂ ਬਾਅਦ ਫਿਰ ਦੱਸਣਾ ਹੈ ਵੀ ਇਹਦੇ ਨਾਲ ਤੁਹਾਨੂੰ ਕੀ ਕੀ ਪ੍ਰੋਬਲਮਸ ਹੋ ਰਹੀਆਂ ਨੇ ਜੇ ਰਾਤ ਨੂੰ ਉਹ ਲਾਊਡ ਮਿਊਜ਼ਿਕ ਲਾ ਕੇ ਰੱਖਦੇ ਨੇ, ਤੇ ਇਹਦਾ ਸੋਲੂਸ਼ਨ ਕੀ ਦੇ ਸਕਦੇ। ਸੋ ਸੇਮ ਐਜ਼ ਇਟ ਇਜ਼ ਇਹ ਤੁਹਾਡੀ ਹੋਮਵਰਕ ਲੈਟਰ ਹੈ। ਤੇ ਜਦੋਂ ਤੁਸੀਂ ਆਪਣਾ ਹੋਮਵਰਕ ਸੈਂਡ ਕਰਦੇ ਹੁੰਦੇ ਹੋ, ਠੀਕ ਹੈ, ਇਹ ਵਾਲੇ ਨੰਬਰ ਤੇ ਹੋਮਵਰਕ ਸੈਂਡ ਕਰਨਾ ਹੈ 9815232198, ਠੀਕ ਹੈ। ਉੱਪਰ ਆਪਣਾ ਨੇਮ ਲਿਖ ਕੇ ਜ਼ਰੂਰ ਭੇਜਣਾ। ਸਾਰੇ ਸਟੂਡੈਂਟਸ ਨੇ ਜਦੋਂ ਲੈਟਰ ਭੇਜਣੀ ਹੈ ਆਨਸਰ ਲਿਖਣਾ ਹੈ, ਕੁਐਸਚਨ ਲਿਖਣ ਦੀ ਕੋਈ ਜ਼ਰੂਰਤ ਨਹੀਂ ਹੈਗੀ। ਸਿੰਪਲ ਹੀ ਉੱਪਰ ਤੁਸੀਂ ਆਪਣਾ ਨੇਮ ਲਿਖ ਦੇਣਾ ਹੈ, ਠੀਕ ਹੈ। ਬਲਜਿੰਦਰ ਹੈ ਤਾਂ ਬਲਜਿੰਦਰ, ਹਰਮਨ ਹੈ ਹਰਮਨ, ਠੀਕ ਹੈ, अर्श। सो सारे स्टूडेंट, अर्श तो वैसे मोस्टली लिख के ही भेजते होंगे अपना नेम, ते बाकी स्टूडेंट्स ने भी अपना ऊपर नेम लिख के भेजना है जो तुसी अपना होमवर्क सेंड करोगे। तो ये व्हाट्सएप नंबर ते पिक्चर्स क्लिक करके भेजनियां ने, ठीक है जी। सो हुण आपां रीडिंग करते हैं। एक बारी मैं तुहानू अज वाला लैटर दोबारा शेयर करता, जिन्हां ने स्क्रीनशॉट नहीं लिया वो लै सकते ने। क्वेश्चन स्टेटमेंट का स्क्रीनशॉट लै लो, दैन फिर एंड ते आंसर, ठीक है। आंसर भी शेयर करता था, जस्ट एक मिनट। ओके जी, सो रीडिंग करते हैं। पहला तो कल वाली अगे कंटिन्यू करते हैं, रीडिंग जिहड़ी रहिंदी सी। देखो जी, रीडिंग अपनी कल रह गया सी लास्ट थर्ड पैसेज। एक बारी मैं तुहानू आंसर्स चेक करवा दिंदे आ। रीडिंग नंबर 10 चल रही सी अपनी क्लास दे विच, इहदा थर्ड पैसेज रह गया सी सिर्फ। सो ये मैं तुहानू चेक करवा दिंदी आ।
ਜਾਂ ਇਹਦੇ ਹੋਰ ਵੀ ਕੁਐਸਚਨਸ ਰਹਿੰਦੇ ਸੀ ਹਨਾ। ਮੈਮ 17 ਤੋਂ ਤੁਸੀਂ ਦਿੱਤੇ ਸੀਗੇ ਹਾਂਜੀ ਹਾਂਜੀ 27। ਹਾਂਜੀ, ਉਹ ਵੀ ਚੈੱਕ ਕਰਦੇ ਆ। ਸੋ ਇੱਕ ਵਾਰੀ ਮੈਂ ਦੁਬਾਰਾ ਆਨਸਰ ਦੱਸ ਦਿੰਦੀ ਹਾਂ। ਇਹ ਚੋਂ ਕੁਝ ਕੁਐਸਚਨਸ ਤਾਂ ਆਪਾਂ ਕੱਲ ਕਲਾਸ ਦੇ ਵਿੱਚ ਕਰ ਹੀ ਲਏ ਸੀਗੇ। ਸੋ ਆਨਸਰ ਜਿਹੜਾ ਸੀਗਾ 15 ਹੋ ਗਿਆ ਸੀ, 16 ਵੀ ਹੋ ਗਿਆ ਸੀ, 17 ਆਈ ਥਿੰਕ ਰਹਿੰਦਾ ਸੀਗਾ। ਸੋ 17 ਦਾ ਮੈਂ ਆਨਸਰ ਦੱਸ ਦਿੰਦੀ ਹਾਂ। 17 ਆਨਸਰ ਆਏਗਾ ਕੰਸਰਨਸ। ਜਿਹੜੇ ਨੇ ਨਹੀਂ ਕੱਲ ਕਲਾਸ ਲਾਈ ਉਹ ਵੀ ਸੁਣ ਲਓ। 15 ਆਨਸਰ ਇਜ਼ law, 16 ਆਨਸਰ ਇਜ਼ equipment, 17 ਆਨਸਰ ਇਜ਼ concerns, 18 answer brakes, 19th answer is risk, 19th answer is risk, and 20th answer is training, 21 answer is injuries, 22 answer is medication, 23 answer is F। ਇਹ ਮੈਂ ਤੁਹਾਨੂੰ ਕਿਹਾ ਸੀ ਵੀ ਪੈਰਾਗ੍ਰਾਫ ਮੈਚਿੰਗ ਵੀ ਤੁਸੀਂ ਖੁਦ ਕਰ ਲਿਓ। 23 ਆਨਸਰ F, 24th ਆਨਸਰ is E, 25 ਆਨਸਰ is G, 26th answer is D for doctor, 27 answer is A, 27 answer is A। ਹਾਂਜੀ, ਇਹਨਾਂ ਚੋਂ ਪਹਿਲਾਂ ਕੋਈ ਡਾਊਟ ਨੇ ਜਿਹੜੇ ਲਿਖਵਾ ਦਿਓ ਮੈਨੂੰ, ਤਾਂ ਕਿ ਤੁਹਾਡੇ ਡਾਊਟਸ ਨਾਲ ਦੀ ਨਾਲ ਕਲੀਅਰ ਹੋ ਜਾਣ। ਦੈਨ ਫਿਰ ਆਪਾਂ ਨੈਕਸਟ ਤੇ ਮੂਵ ਕਰੀਏ। ਮੈਮ 18 ਕੁਐਸਚਨ ਨੰਬਰ 18। ਹਾਂਜੀ, ਇਸ ਤੋਂ ਇਲਾਵਾ 23 में ਮੈਮ 25 18, 23, 25 ਹੋਰ ਕੋਈ ਕੁਐਸਚਨ? ਓਕੇ, ਸੋ 18 ਤੋਂ ਪਹਿਲਾਂ ਕਿਸੇ ਦਾ ਕੋਈ ਹੋਰ ਡਾਊਟ ਹੈਗਾ ਤਾਂ ਦੱਸ ਦਿਓ ਜੀ। ਚੈਟ 'ਚ ਵੀ ਕਿਸੇ ਨੇ ਭੇਜਿਆ। ਓਕੇ, ਸਮਝ ਨਹੀਂ ਲੱਗੇ ਇਹ ਬਲਜਿੰਦਰ 23 to 27। ਕੋਈ ਗੱਲ ਨਹੀਂ ਜੀ, ਮੈਂ ਦੱਸ ਦਿੰਦੀ ਹਾਂ ਵੀ ਕਿੱਦਾਂ ਕਰਨੇ ਸੀ ਉਹ ਵੀ। ਠੀਕ ਹੈ, ਸੋ ਇੱਕ ਵਾਰੀ ਪਹਿਲਾਂ ਆਪਾਂ 18 ਕੁਐਸਚਨ ਚੈੱਕ ਕਰ ਲੈਂਦੇ ਹਾਂ। 18 ਕੁਐਸਚਨ ਦੇਖੋ ਜੀ ਕੀ ਦਿੱਤਾ ਹੋਇਆ ਸੀ। ਕਹਿੰਦੇ EMPLOYEES ਕੌਣ ਹੁੰਦੇ ਆ? ਵਰਕਰਸ। ਕਹਿੰਦੇ ਆਰ ਇੰਟਾਈਟਲ ਟੂ ਸਮ। ਇੰਟਾਈਟਲ ਦਾ ਮਤਲਬ ਕੀ ਹੈ? ਵੀ ਫੇਸ ਕਰਨਗੇ ਕੁਛ ਸਮ ਡੈਸ਼ ਵਾਈਲ ਦੇ ਆਰ ਵਰਕਿੰਗ। ਜਦੋਂ ਕਹਿੰਦੇ ਉਹ ਕੰਮ ਕਰ ਰਹੇ ਹੋਣਗੇ ਤਾਂ ਉਹਨਾਂ ਨੂੰ ਕੀ ਫੇਸ ਕਰਨਾ ਪਊਗਾ? ਇੰਟਾਈਟਲ। ਸੋ ਆਨਸਰ ਹੈ ਕੰਸਰਨਸ। ਕੰਸਰਨਸ ਦਾ ਮਤਲਬ ਕੀ ਹੁੰਦਾ? ਇਸ਼ੂਜ਼, ਪ੍ਰੋਬਲਮਸ। ਸੋ ਇੱਧਰ ਤੁਹਾਨੂੰ ਵਰਡ ਦਿੱਤਾ ਹੋਇਆ ਸੀ ਕੰਸਰਨਸ। ਇਹ ਸੀਗੀ ਇਨਫੋਰਮੇਸ਼ਨ ਦਿੱਤੀ ਹੋਈ ਯੋਰ ਰਾਈਟਸ ਵਾਲੇ ਪੈਰਾਗ੍ਰਾਫ, ਜਿੱਥੇ ਲਿਖਿਆ ਸੀ ਟੂ ਟੈਲ ਯੋਰ employer। Okay, I found this on the web for information. The your right paragraph to your employer. ਦੇਖੋ ਜੀ, ਟੂ ਟੈਲ ਯੋਰ employer ਇਨਫੋਰਮੇਸ਼ਨ ਸੀਗੀ ਤੁਹਾਨੂੰ ਰਾਈਟਸ ਵਾਲੇ ਦੇ ਵਿੱਚ। ਆਹ ਵਾਲੀ ਲਾਈਨ ਰੀਡ ਕਰੋ ਬੱਚੇ। ਟੂ ਟੈਲ ਯੋਰ employer about any health and safety concerns you have। ਹੁਣ ਯੂ ਕੌਣ ਹੈ? EMPLOYE, ਤੁਸੀਂ ਹੋ। ਤੁਸੀਂ employer ਕਿਹਨੂੰ ਕਹਿ ਰਹੇ ਹੋ? ਬੌਸ ਨੂੰ। ਕਹਿੰਦੇ ਆਪਣੇ ਬੌਸ ਨੂੰ ਜੇ ਤੁਹਾਨੂੰ ਕੋਈ ਵੀ ਪ੍ਰੋਬਲਮ ਹੈ ਹੈਲਥ ਜਾਂ ਸੇਫਟੀ ਕੰਸਰਨ ਆ ਤਾਂ ਤੁਸੀਂ ਉਹਨੂੰ ਦੱਸ ਦਿਓ। ਇੱਧਰ ਕੀ ਸੀ ਕੁਐਸਚਨ? ਕਹਿੰਦੇ employees may inform, ਸੌਰੀ ਇਹ 17 ਆ, 18 ਸੀਗਾ ਹੁਣ। 18 ਕੁਐਸਚਨ ਸੀ। ਕਹਿੰਦੇ employees are entitled to some dash while they are working। entitled ਦਾ ਮਤਲਬ ਹੁਣ ਇੱਥੇ ਇਨਫੋਰਮੇਸ਼ਨ ਕੀ ਲਈ ਸੀ? ਉਹ ਕਹਿੰਦੇ ਉਹਨਾਂ ਨੂੰ ਕੰਮ ਕਰਦੇ ਹੋਏ ਕੁਛ ਨਾ ਕੁਛ ਬ੍ਰੇਕਸ ਲੈਣੀਆਂ ਚਾਹੀਦੀਆਂ। ਬ੍ਰੇਕ ਮਤਲਬ ਥੋੜੇ ਟਾਈਮ ਲਈ ਰਿਲੀਫ ਲੈਣਾ ਚਾਹੀਦਾ। ਉਹਨਾਂ ਨੇ ਲਿਖਿਆ ਹੋਇਆ ਸੀ ਟੂ ਹੈਵ ਬ੍ਰੇਕਸ। ਆ ਦੇਖੋ ਜੀ, ਡਿਊਰਿੰਗ ਦਾ ਟਾਈਮ ਯੂ ਆਰ ਐਟ ਵਰਕ। ਪਹਿਲਾਂ ਮੈਂ 17 ਕਰਵਾਉਣ ਲੱਗੀ ਸੀ ਵੀ 18 ਦੇ ਵਿੱਚ ਉਹਨਾਂ ਨੇ ਕਿਹਾ ਸੀ ਜਦੋਂ ਤੁਸੀਂ ਕੰਮ ਕਰ ਰਹੇ ਹੋ ਤਾਂ ਤੁਹਾਨੂੰ ਕਹਿੰਦੇ ਕੰਮ ਕਰਦੇ ਹੋਏ ਡਿਊਰਿੰਗ ਦਾ ਟਾਈਮ ਯੂ ਆਰ ਐਟ ਵਰਕ ਤਾਂ ਬ੍ਰੇਕਸ ਲੈਣੀਆਂ ਚਾਹੀਦੀਆਂ। ਇੱਧਰ ਉਹਨਾਂ ਨੇ ਲਿਖਿਆ ਸੀ employees are entitled to some breaks while they are working।
ਹੁਣ 23 to 27 ਦਾ ਵੀ ਆਪਾਂ ਸਮਝ ਲੈਂਦੇ ਆ ਵੀ ਕਿਉਂ ਨਹੀਂ ਤੁਹਾਨੂੰ ਸਮਝ ਲੱਗੀਆਂ ਇਹ ਸਿੰਪਲ ਸੀ ਬੱਚੇ 23 to 27 ਹੁਣ ਜਦੋਂ ਤੁਹਾਨੂੰ ਇਹ ਵਾਲੇ ਟਾਈਪ ਆਫ ਕੁਐਸਚਨਸ ਆਉਂਦੇ ਆ ਤਾਂ ਤੁਸੀਂ ਕੀ ਕਰਨਾ ਹੁੰਦਾ ਫਟਾਫਟ ਇੱਕ ਰੀਡਿੰਗ ਲੈਣੀ ਹੈ ਇਹਨਾਂ ਕੁਐਸਚਨਸ ਦੀ ਕਿਉਂਕਿ ਇਹ ਮਤਲਬ ਕੀ ਆ ਪੈਰਾਗ੍ਰਾਫ ਮੈਚਿੰਗ ਦਾ ਮਤਲਬ ਇਹ ਆ ਵੀ ਕਿਹੜੇ ਪੈਰਾਗ੍ਰਾਫ ਦਾ ਹੈਡਿੰਗ ਕਿਹੜੀ ਸਟੇਟਮੈਂਟ ਕਿਹੜੇ ਪੈਰਾਗ੍ਰਾਫ ਚੋਂ ਲਈ ਗਈ ਆ ਪਹਿਲਾ ਕੁਐਸਚਨ ਸੀ ਕਹਿੰਦੇ ਸਟਾਫਸ ਆਰ ਨੀਡਡ ਟੂ ਵਰਕ ਔਨ ਇੰਟਰਨਲ ਕਮਿਊਨੀਕੇਸ਼ਨਸ ਕਹਿੰਦੇ ਸਟਾਫ ਨੂੰ ਕੀ ਜ਼ਰੂਰਤ ਪੈਂਦੀ ਆ ਉਹਨਾਂ ਨੂੰ ਇੰਟਰਨਲ ਕਮਿਊਨੀਕੇਸ਼ਨ ਤੇ ਕੰਮ ਕਰਨਾ ਪੈਂਦਾ ਨੈਕਸਟ ਹੈ ਪੀਪਲ ਆਰ ਨੀਡਡ ਟੂ ਹੈਲਪ ਇੰਪਰੂਵ ਐਨ ਇੰਟਰਨਲ ਸਟੇਟ ਲੋਕਾਂ ਦੀ ਗੱਲ ਹੋਈ ਹੈ ਲੋਕਾਂ ਨੂੰ ਕੀ ਜ਼ਰੂਰਤ ਹੁੰਦੀ ਹੈ ਕਿਸ ਚੀਜ਼ ਦੀ ਕਹਿੰਦੇ ਹੈਲਪ ਨਾਲ ਉਹ ਇੰਪਰੂਵ ਕਰ ਸਕਦੇ ਇਹ ਸਿਸਟਮ ਨੂੰ ਨੈਕਸਟ ਹੈ ਸਟਾਫ ਆਰ ਆਸਕਡ ਸਟਾਫ ਨੂੰ ਕੀ ਪੁੱਛਿਆ ਜਾਂਦਾ ਇਫ ਦੇ ਵਾਂਟ ਟੂ ਟੇਕ ਪਾਰਟ ਇਨ ਐਨ ਇੰਟਰਨਲ ਉਹਨਾਂ ਨੂੰ ਪੁੱਛਣਾ ਪੈਂਦਾ ਜੇ ਉਹਨਾਂ ਨੇ ਇਸ ਕੰਪੀਟੀਸ਼ਨ 'ਚ ਹਿੱਸਾ ਲੈਣਾ ਨੈਕਸਟ ਵਲੰਟੀਅਰਸ ਕੌਣ ਹੁੰਦੇ ਆ ਵਲੰਟੀਅਰਸ ਉਹ ਲੋਕ ਹੁੰਦੇ ਆ ਜਿਹੜੇ ਵਿਦਆਊਟ ਪੇ ਕੰਮ ਕਰਦੇ ਆ ਕਹਿੰਦੇ ਆਰ ਆਸਕ ਟੂ ਵਰਕ ਓਵਰਟਾਈਮ ਫॉर ਅ ਲਿਮਿਟਡ ਪੀਰੀਅਡ ਕਿਸੇ ਸ਼ਾਰਟ ਪੀਰੀਅਡ ਦੇ ਲਈ ਜਾਂ ਕੋਈ ਲਿਮਿਟਡ ਪੀਰੀਅਡ ਦੇ ਲਈ ਉਹ ਓਵਰਟਾਈਮ ਵਰਕ ਕਰਦੇ ਆ ਨੈਕਸਟ ਸਟਾਫ ਵਿਲ ਬੀ ਟੋਲਡ ਵੇਅਰ ਟੂ ਵਰਕ ਟੈਂਪਰੇਰੀ ਸਟਾਫ ਨੂੰ ਦੱਸਿਆ ਜਾਂਦਾ ਕਿ ਉਹਨਾਂ ਨੇ ਟੈਂਪਰੇਰੀ ਕਿੱਥੇ ਕੰਮ ਕਰਨਾ ਸੋ ਕੁਝ ਵੀ ਨਹੀਂ ਪਹਿਲਾਂ ਇਹ ਪੈਰਾਗ੍ਰਾਫ ਤੋਂ ਸਟਾਰਟ ਕਰ ਦੋ ਜੇ ਇਹ ਕਿਸੇ ਨਾਲ ਮੈਚ ਹੋ ਰਿਹਾ ਤਾਂ ਉਹਨੂੰ ਮੈਚ ਕਰ ਦੋ ਜੇ ਨਹੀਂ ਹੋ ਰਿਹਾ ਦੈਨ ਉਹ ਐਕਸਟਰਾ ਦਿੱਤਾ ਹੋਊਗਾ ਸੋ ਮੈਂ ਇਹ ਪੈਰਾਗ੍ਰਾਫ ਫੁੱਲ ਰੀਡ ਕਰਕੇ ਦਿਖਾਉਣੀ ਹੈ ਕਿ ਕਿਹਦੇ ਨਾਲ ਮੈਚਿੰਗ ਹੋਊਗੀ ਇਹ ਪੈਰਾਗ੍ਰਾਫ 'ਚ ਧਿਆਨ ਨਾਲ ਰੀਡ ਕਰਦੇ ਆ ਕਹਿੰਦੇ ਰੀਫਰਬਿਸ਼ਮੈਂਟ ਐਡਵਾਂਸ ਵਾਰਨਿੰਗ ਦਿੱਤੀ ਗਈ ਆ ਰੀਫਰਬਿਸ਼ਮੈਂਟ ਆਫ ਆਫਿਸਿਸ ਪਹਿਲਾਂ ਤਾਂ ਰੀਫਰਬਿਸ਼ਮੈਂਟ ਵਰਡ ਦਾ ਮੀਨਿੰਗ ਪਤਾ ਹੋਣਾ ਚਾਹੀਦਾ ਕਿਉਂਕਿ ਇਹ ਲਿਸਨਿੰਗ 'ਚ ਬਹੁਤ ਵਾਰੀ ਆਉਂਦਾ ਰੀਕਨਸਟਰਕਸ਼ਨ ਨੂੰ ਰੈਨੋਵੇਸ਼ਨ ਨੂੰ ਰੀਫਰਬਿਸ਼ਮੈਂਟ ਵਰਡ ਯੂਜ਼ ਕੀਤਾ ਗਿਆ offices ਦੀ refurbishment ਕੀਤੀ ਗਈ ਹੈ in the Perkins building will start and is expected to be completed time period ਦੱਸ ਰਹੇ ਨੇ ਵੀ refurbishment ਇੱਥੋਂ start ਹੋਈ ਇਦੋਂ complete ਹੋ ਜੂਗੀ staff based in that building will be individually notified of where they will work for that time so ਫਿਰ ਉਹ ਕਹਿੰਦੇ ਕਿੱਥੇ ਕੰਮ ਕਰਨਗੇ ਉਸ ਟਾਈਮ ਦੇ ਵਿੱਚ will be notified ਮਤਲਬ ਸਟਾਫ ਨੂੰ ਦੱਸਿਆ ਜਾਂਦਾ ਹੁਣੇ ਆਪਾਂ ਕੁਐਸਚਨ ਹੀ ਰੀਡ ਕੀਤਾ ਇੱਕ ਹਾਂਜੀ ਆਪਾਂ ਹੁਣੇ ਇੱਕ ਕੁਐਸਚਨ ਰੀਡ ਕੀਤਾ ਨਾ ਵੀ ਜਿਹਦੇ ਵਿੱਚ ਸਟਾਫ ਨੂੰ ਦੱਸਿਆ ਜਾਂਦਾ ਕਿ ਉਹਨਾਂ ਨੇ ਕਿੱਥੇ ਕੰਮ ਕਰਨਾ ਨੋਟੀਫਾਈ ਮੈਨੂੰ ਕੋਈ ਨੋਟੀਫਿਕੇਸ਼ਨ ਆਉਂਦੀ ਆ ਫੋਨ ਦੇ ਵਿੱਚ ਮੈਨੂੰ ਨੋਟੀਫਾਈ ਹੋਈ ਕੀਤਾ ਜਾਂਦਾ ਨਾ ਤੁਸੀਂ ਆਹ ਕੰਮ ਕਰੋ ਮੈਂ ਤੁਹਾਨੂੰ ਕਹਿ ਦਾਂ ਕਿ ਤੁਹਾਨੂੰ ਕੋਈ ਇੱਕ ਅਨਾਉਂਸਮੈਂਟ ਕੀਤੀ ਗਈ ਹੈ ਇੱਕ ਕਲਾਸ 'ਚ ਵੀ ਅੱਜ ਕਲਾਸ ਆਫ ਹੈ ਸੋ ਇਹਦਾ ਮਤਲਬ ਕੀ ਹੁੰਦਾ ਕਿ ਤੁਹਾਨੂੰ ਨੋਟੀਫਾਈ ਕੀਤਾ ਗਿਆ ਸਟੂਡੈਂਟਸ ਨੂੰ ਸੋ ਇਹਨਾਂ ਨੇ ਕੀ ਲਾਈਨ ਲਿਖੀ ਆ ਸਟਾਫ ਕੌਣ ਆ ਵਰਕਰਸ ਕਹਿੰਦੇ ਸਟਾਫਸ ਨੂੰ ਕੀ ਕੀਤਾ ਜਾਊਗਾ ਇੰਡੀਵਿਜੂਅਲੀ ਕੱਲੇ ਨੂੰ ਇੰਡੀਵਿਜੂਅਲ ਸਪੀਕਿੰਗ ਨਹੀਂ ਤੁਹਾਨੂੰ ਕਹਿੰਦੇ ਵੀ ਤੁਹਾਡੀ ਇੰਡੀਵਿਜੂਅਲ ਸਪੀਕਿੰਗ ਹੋਊਗੀ ਸੋ ਕਹਿੰਦੇ ਇੰਡੀਵਿਜੂਅਲੀ ਨੋਟੀਫਾਈ ਕੀਤਾ ਜਾਂਦਾ ਕਿ ਉਹ ਕਿੱਥੇ ਕੰਮ ਕਰਨਗੇ ਉਸ ਟਾਈਮ ਪੀਰੀਅਡ 'ਚ ਜਦੋਂ ਉੱਥੇ ਰੀਕਨਸਟਰਕਸ਼ਨ ਚੱਲ ਰਹੀ ਹੈ ਸੋ ਆਪਣਾ ਕੁਐਸਚਨ ਧਿਆਨ ਨਾਲ ਦੇਖੋ ਜੀ ਕੁਛ ਵੀ ਉਹਨਾਂ ਨੇ ਕੋਈ ਔਖੀ ਇੰਗਲਿਸ਼ ਨਹੀਂ ਲਿਖੀ ਹੋਈ ਸਟਾਫ ਹੀ ਉੱਧਰ ਲਿਖਿਆ ਟੋਲਡ ਦੀ ਜਗ੍ਹਾ ਬਸ ਤੁਸੀਂ ਐਂ ਦੇਖ ਲਓ ਨਾ ਉੱਧਰ ਵੀ ਈਡੀ ਲੱਗਿਆ ਇੱਧਰ ਵੀ ਟੈਲ ਟੋਲਡ ਠੀਕ ਹੈ ਕਹਿੰਦੇ ਕਿੱਥੇ ਕੰਮ ਕਰਨਾ ਉਹਨਾਂ ਨੇ ਟੈਂਪਰੇਰੀ ਦਾ ਮਤਲਬ ਇਹੀ ਹੈ ਨਾ ਵੀ ਜਦੋਂ ਤੱਕ ਉੱਥੇ ਉਹ ਬਿਲਡਿੰਗ 'ਚ ਰੀਕਨਸਟਰਕਸ਼ਨ ਚੱਲ ਰਹੀ ਹੈ ਵੀ ਉਨੇ ਟਾਈਮ ਪੀਰੀਅਡ 'ਚ ਉਹ ਟੈਂਪਰੇਰੀ ਹੋ ਗਿਆ ਹੁਣ ਮੈਂ ਬੀ ਪੈਰਾਗ੍ਰਾਫ ਰੀਡ ਕਰਦੀ ਹਾਂ ਜ਼ਰੂਰੀ ਨਹੀਂ ਹੁੰਦਾ ਹਰੇਕ ਪੈਰਾਗ੍ਰਾਫ 'ਚੋਂ ਆਨਸਰ ਮਿਲੇ ਕੁਝ ਪੈਰਾਗ੍ਰਾਫਸ ਆਪਾਂ ਨੂੰ ਐਕਸਟਰਾ ਵੀ ਦਿੱਤੇ ਹੁੰਦੇ ਆ ਹੁਣ ਬੀ ਬਿਲਕੁਲ ਐਕਸਟਰਾ ਹੀ ਦਿੱਤਾ ਹੋਇਆ ਸੀ ਬਟ ਇਹ ਪਤਾ ਕਿਵੇਂ ਲੱਗੂਗਾ ਇਹ ਪਤਾ ਐ ਲੱਗੂ ਜਦੋਂ ਆਪਾਂ ਸਾਰੇ ਕੁਐਸਚਨਸ ਅੱਗੇ ਰੀਡ ਕਰ ਲਾਂਗੇ ਕੁਐਸਚਨਸ ਆਪਣੇ ਮਾਈਂਡ 'ਚ ਹੋਣੇ ਚਾਹੀਦੇ ਆ ਤੁਸੀਂ ਜਦੋਂ ਆਪਣੇ ਪੇਜ ਤੇ ਕਰਦੇ ਹੋ ਤਾਂ ਇਹਨਾਂ ਨੂੰ ਸਰਕਲ ਕਰ ਲਿਆ ਕਰੋ ਵੀ ਇਹ 'ਚ ਆਹ ਕੰਮ ਜ਼ਰੂਰੀ ਦਿੱਤਾ ਹੋਇਆ ਇੱਥੇ ਓਵਰਟਾਈਮ ਦੀ ਗੱਲ ਕੀਤੀ ਹੈ ਇੱਥੇ ਨੀਡ ਸਟਾਫ ਦੀ ਜ਼ਰੂਰਤ ਦੀ ਗੱਲ ਕੀਤੀ ਹੋਈ ਆ ਹੁਣ ਬੀ ਇਹਦੇ 'ਚ ਟੋਟਲੀ ਫਾਲਤੂ ਪੈਰਾਗ੍ਰਾਫ ਸੀ ਕਿਉਂਕਿ ਜਿਹੜਾ ਬੀ ਸੀ ਉਹਦੇ ਵਿੱਚ ਫਾਈਨੈਂਸ਼ੀਅਲ ਸਿਸਟਮ ਦੀ ਗੱਲ ਕੀਤੀ ਹੋਈ ਸੀ ਜੋ ਕਿ ਆਪਣੇ ਕਿਸੇ ਕੁਐਸਚਨ 'ਚ ਕੰਮ ਨਹੀਂ ਸੀਗਾ ਠੀਕ ਹੈ ਮੋਡੀਫਿਕੇਸ਼ਨਸ ਦੱਸੀਆਂ ਗਈਆਂ ਸੀਗੀਆਂ ਟਾਈਮ ਪੀਰੀਅਡ ਦੱਸਿਆ ਗਿਆ ਸੀਗਾ ਵੀ ਤੁਸੀਂ ਕੁਐਰੀਜ਼ ਕਦੋਂ ਕਰ ਸਕਦੇ ਹੋ ਇਸ ਤੋਂ ਬਿਨਾਂ ਇਹ ਪੈਰਾਗ੍ਰਾਫ 'ਚ ਆਪਾਂ ਨੂੰ ਕੁਝ ਵੀ ਇਨਫੋਰਮੇਸ਼ਨ ਨਹੀਂ ਸੀ ਹੁਣ ਜਿਹੜਾ ਸੀ ਪੈਰਾਗ੍ਰਾਫ ਆਪਾਂ ਦੇਖਣਾ ਸੀਗਾ ਕਿ ਸੀ ਦੇ ਵਿੱਚੋਂ ਕਿਸੇ 'ਚੋਂ ਆਨਸਰ ਮਿਲ ਰਿਹਾ ਜਾਂ ਨਹੀਂ ਮਿਲ ਰਿਹਾ ਸੀ ਪੈਰਾਗ੍ਰਾਫ ਰੀਡ ਕਰੋ ਫਟਾਫਟ ਪਹਿਲਾਂ ਤੁਸੀਂ ਖੁਦ ਇੱਕ ਵਾਰੀ ਗੋ ਥਰੂ ਕਰੋ
ਹਾਂਜੀ, ਹੁਣ ਜੇ ਤੁਸੀਂ ਸੀ ਵੀ ਰੀਡ ਕੀਤਾ ਤਾਂ ਉਹ 'ਚ ਪਰਚੇਜ਼ਿੰਗ ਦੀ ਗੱਲ ਆ, ਤਾਂ ਜੇ ਆਪਾਂ ਧਿਆਨ ਨਾਲ ਦੇਖੀਏ ਤਾਂ ਆਪਣਾ ਕੁਐਸਚਨ ਕੋਈ ਵੀ ਪਰਚੇਜ਼ ਦੇ ਨਾਲ ਰਿਲੇਟ ਨਹੀਂ ਹੋ ਰਿਹਾ। ਬਟ ਹੁਣ ਡੀ ਪੈਰਾਗ੍ਰਾਫ ਰੀਡ ਕਰੋ, ਡੀ 'ਚੋਂ ਆਪਣਾ ਇੱਕ ਆਂਸਰ ਲੱਗਣਾ ਹੀ ਲੱਗਣਾ। ਰੀਡ ਕਰੋ ਡੀ ਨੂੰ ਧਿਆਨ ਨਾਲ, ਕਿਹੜਾ ਆਂਸਰ ਆਏਗਾ ਦੇਖੋ ਜੀ ਡੀ ਨੂੰ ਰੀਡ ਕਰਕੇ। ਜਿਹੜੀ ਡੀ ਦੇ ਵਿੱਚ ਆਹ ਵਾਲੀ ਲਾਈਨ ਦਿੱਤੀ ਹੋਈ ਆ ਨਾ, second, as a result, ਕਹਿੰਦੇ we will need to run the production line for an additional 3 hours each evening throughout the week beginning 13 March. So ਇਹਦੇ ਵਿੱਚ ਜਿਹੜੀ ਹੁਣ ਇੱਥੇ ਗੱਲ ਕੀਤੀ ਗਈ ਆ, ਓਵਰਟਾਈਮ ਨਹੀਂ ਹੋ ਰਿਹਾ, 3 ਘੰਟੇ ਕਹਿੰਦੇ ਅਸੀਂ ਹੋਰ ਕੰਮ ਕਰਾਂਗੇ। ਕਿਸੇ ਦੀ ਜੌਬ 8 ਤੋਂ 5 ਹੈ, ਉਹ ਕਹਿਣਾ ਅਸੀਂ 3 ਘੰਟੇ ਹੋਰ ਕੰਮ ਕਰਾਂਗੇ। ਸੋ 3 ਘੰਟੇ ਦਾ ਮਤਲਬ ਕੀ ਹੈ ਵੀ ਉਹ 3 ਘੰਟੇ ਐਕਸਟਰਾ ਕੰਮ ਕਰਨ। ਠੀਕ ਹੈ, ਸੋ ਐਕਸਟਰਾ ਓਵਰਟਾਈਮ ਦੀ ਗੱਲ ਕਿਹੜੇ ਕੁਐਸਚਨ 'ਚ ਹੋਈ ਸੀ? ਸੋ ਕੁਐਸਚਨ ਨੰਬਰ 26। ਸ਼ਾਰਟ ਟਾਈਮ ਉਹਨੇ ਕਹਿਤਾ ਲਿਮਿਟਡ ਟਾਈਮ ਲਈ ਕੰਮ ਕਰਾਂਗੇ। ਈਚ ਇਵਨਿੰਗ ਥਰੂ ਆਊਟ ਦਾ ਵੀਕ, ਇੱਕ ਵੀਕ 'ਚ ਬਿਗਨਿੰਗ 13 ਮਾਰਚ, ਸਿਰਫ ਇਹਦੋਂ ਤੱਕ। ਹਾਂਜੀ ਸਟੂਡੈਂਟਸ, ਹੁਣ ਜਿਹੜੇ ਸਮਝ ਨਹੀਂ ਸੀ ਆਏ ਕੁਐਸਚਨਸ, ਬੱਚੇ ਨੂੰ ਪਤਾ ਲੱਗ ਗਿਆ। ਹੁਣ ਮੈਂ ਕੁਐਸਚਨ ਨੰਬਰ ਸਿਰਫ 25 ਦਾ ਡਾਊਟ ਦੱਸਦਾ, ਬਾਕੀ ਤੁਸੀਂ ਖੁਦ ਇਹਨੂੰ ਦੁਬਾਰਾ ਕਰ ਲਿਓ ਜਿਨ੍ਹਾਂ ਨੂੰ। ਠੀਕ ਹੈ ਜੀ, ਇੱਕ 25 ਨੰਬਰ ਕੁਐਸਚਨ ਦਾ ਡਾਊਟ ਆ, ਉਹ ਮੈਂ ਦੱਸ ਦਿੰਦੀ ਆ। ਉਹਦਾ ਆਨਸਰ ਜੀ ਆਉਣਾ ਸੀਗਾ। ਜੀ ਪੈਰਾਗ੍ਰਾਫ ਪਹਿਲਾਂ ਤਾਂ ਤੁਸੀਂ ਖੁਦ ਰੀਡ ਕਰੋ ਵੀ ਇੱਥੋਂ ਜੀ ਬਣਦਾ ਜਾਂ ਨਹੀਂ ਬਣਦਾ। ਠੀਕ ਹੈ, ਹੁਣ ਆਪਾਂ ਜੀ ਦੇਖਦੇ ਹਾਂ। ਜੀ ਪੈਰਾਗ੍ਰਾਫ ਕੀ ਸੀ? ਕਹਿੰਦੇ we hope to restart the company tennis championship which hasn't taken place for the last 3 years. If this is something for you, talk to Bill Sinclair on extension 2371. You don't need to be a star player. So ਇਹਦੇ ਵਿੱਚ ਹੁਣ ਜੀ ਆਨਸਰ ਕਿਉਂ ਆਇਆ? ਕਹਿੰਦੇ ਸਟਾਫ ਨੂੰ ਪੁੱਛਣਾ ਪਊਗਾ ਜੇ ਉਹ ਟੇਕ ਪਾਰਟਿਸਿਪੇਟ ਕਰਨਾ ਚਾਹੁੰਦੇ ਨੇ। ਸੋ ਇਹਦਾ ਮਤਲਬ ਇਹੀ ਸੀ, ਕਹਿੰਦੇ ਰੀਸਟਾਰਟ ਕਰ ਰਹੇ ਹੋ ਤੁਸੀਂ, which hasn't taken place for the last, ਜੋ ਕਿ 3 ਸਾਲਾਂ ਤੋਂ ਨਹੀਂ ਹੋਇਆ। if this is something for you, ਕਹਿੰਦੇ ਜੇ ਤੁਸੀਂ ਚਾਹੁੰਦੇ ਹੋ then ਤੁਸੀਂ ਇਸ ਪਰਸਨ ਦੇ ਨਾਲ ਟਾਕ ਕਰੋ। ਸੋ ਕਿਸੇ ਚੀਜ਼ 'ਚ ਪਾਰਟਿਸਿਪੇਟ ਜੇ ਤੁਸੀਂ ਕਰਨਾ ਚਾਹੁੰਦੇ ਹੋ, ਪਾਰਟਿਸਿਪੇਟ ਕਿਹੜੇ 'ਚ ਕਰਨਾ ਸੀ? ਇੱਕ ਕੋਈ ਕੰਪੀਟੀਸ਼ਨ ਹੈ, ਠੀਕ ਹੈ। ਸੋ ਚੈਂਪੀਅਨਸ਼ਿਪ ਉਹਨਾਂ ਨੇ ਲਿਖਿਆ ਹੀ ਹੋਇਆ, ਠੀਕ ਹੈ, ਟੈਨਿਸ ਚੈਂਪੀਅਨਸ਼ਿਪ। ਸੋ ਇਹ ਆਨਸਰ ਕੀ ਹੋ ਰਿਹਾ ਸੀਗਾ ਆਪਣਾ ਕਲੀਅਰ 25 ਦਾ। ਕਹਿੰਦੇ ਸਟਾਫ ਨੂੰ ਪੁੱਛਣਾ ਪਊਗਾ if they want to take part in, ਉਹਨਾਂ ਲਿਖਿਆ ਨਾ ਜੇ ਤੁਹਾਡੇ ਲਈ ਹੈ ਕਹਿੰਦੇ ਇਹ। ਸੋ ਇਸ ਤਰ੍ਹਾਂ ਇਹ ਕੁਐਸਚਨਸ ਕਰਨੇ ਹੁੰਦੇ ਆ। ਠੀਕ ਹੈ ਜੀ, ਸੋ ਹੁਣ ਮੈਂ ਇੱਕ ਵਾਰੀ ਨੈਕਸਟ ਕੁਐਸਚਨਸ ਵੀ ਆਨਸਰ ਦੱਸ ਦਿੰਨੀ ਆ ਲਾਸਟ ਪੈਸੇਜ ਦੇ। 28 to 31 ਆਨਸਰ ਪਹਿਲਾਂ ਚੈੱਕ ਕਰੋ। ਕੁਝ ਕੁਐਸਚਨ ਤਾਂ ਕਲਾਸ ਦੇ ਵਿੱਚ ਹੋ ਗਏ ਸੀ, ਪਰ ਫਿਰ ਵੀ ਮੈਂ ਸਾਰੇ ਆਨਸਰ ਦੁਬਾਰਾ ਦੱਸ ਦਿੰਨੀ ਆ। 28 ਦਾ ਆਨਸਰ ਸੀ, 29 answer D for doctor, 30th answer is B for boy, 31 is A, 32 answer is B for boy, 33 answer is A, 34 is C, and 35 answer ਸੀਗਾ ਜੀ ਤੁਹਾਡਾ ਫਿਲਿਪਸ ਸੀ, ਬਰਾਊਨ ਹੋ ਗਈ ਸੀ ਕਲਾਸ 'ਚ ਇਹ। 36 sunlight, 37 transpiration, 38 weight, 39 fingers, and 40th answer is moisture. 40th answer is moisture. ਹੁਣ ਇਹਨਾਂ 'ਚ ਜਿਹੜੇ ਜਿਹੜੇ ਤੁਹਾਡੇ ਡਾਊਟਸ ਨੇ ਉਹ ਵੀ ਮੈਨੂੰ ਦੱਸ ਦਿਓ ਜੀ। ਹਾਂਜੀ ਸਟੂਡੈਂਟਸ, ਡਾਊਟ ਦੱਸ ਦਿਓ ਇਹਨਾਂ ਕੁਐਸਚਨਸ ਮੈਮ ਚੋਂ। 34 34 34 and 37 ਓਕੇ ਜੀ। ਸੋ 34 ਕੁਐਸਚਨ ਦੇਖਦੇ ਹਾਂ ਪਹਿਲਾਂ ਤਾਂ ਆਪਾਂ। 34 MCQ ਸੀਗਾ ਆਪਣਾ। The writer believes that Madagascar vanilla is so popular because, ਇਹ ਵਨੀਲਾ ਆਈਸਕ੍ਰੀਮ ਦੀ ਗੱਲ ਹੋਈ ਆ ਵੀ ਇਹ ਆਈਸਕ੍ਰੀਮ ਕਹਿੰਦੇ ਰਾਈਟਰ ਦੀ ਮੰਨਣਾ ਸੀ ਵੀ ਇਹ ਵਨੀਲਾ ਜਿਹੜੀ ਆਈਸਕ੍ਰੀਮ ਆ ਪਪੂਲਰ ਆ। ਕਿਉਂ ਆ ਪਪੂਲਰ? ਪਹਿਲਾਂ ਤੁਸੀਂ ਲੋਕੇਸ਼ਨ ਤੇ ਜਾਣਾ ਹੁੰਦਾ, ਲੋਕੇਸ਼ਨ ਤੇ ਜਾ ਕੇ ਰੀਡ ਕਰਨਾ ਹੁੰਦਾ। ਇਹ ਤੁਹਾਨੂੰ ਮੈਡਾਸਕਾਰ ਵਾਲੇ ਪੈਰਾਗ੍ਰਾਫ 'ਚ ਹੀ ਸੀਗੀ। ਇਹ ਤਾਂ ਆਪਣੇ ਲਈ ਸੌਖਾ ਹੀ ਬਹੁਤ ਸੀ ਕਿਉਂਕਿ ਆਪਾਂ ਨੂੰ ਟਾਈਟਲ ਦਿੱਤੇ ਹੋਏ ਸੀ ਹਰੇਕ ਪੈਰਾਗ੍ਰਾਫ ਤੇ। ਸੋ ਆਹ ਵਾਲਾ ਪੈਰਾਗ੍ਰਾਫ ਸੀ
ਇਹਦੇ ਵਿੱਚ ਹੁਣ ਆਪਾਂ ਨੂੰ ਜਿਹੜੀ ਲੋਕੇਸ਼ਨ ਸੀ ਉਹ ਸਟਾਰਟ ਹੋਈ ਸੀਗੀ ਉਹ ਆਪਣੀ ਲਾਈਕ ਕੁਆਂਟੀਟੀ ਕਰਕੇ ਪਪੂਲਰ ਸੀ, ਠੀਕ ਹੈ, ਪਲੱਸ ਕੁਆਲਿਟੀ ਦਿੱਤੀ ਹੋਈ ਸੀ। ਦੇਖੋ ਜੀ ਆਹ ਵਾਲੀ ਲਾਈਨ ਰੀਡ ਕਰੋ, ਵਰਲਡ ਟੌਪ, ਇਹ ਲਾਈਨ ਹੈਗੀ ਆ ਆਹ ਵਾਲੀ ਲਾਈਨ ਤੋਂ ਰੀਡ ਹੋਇਆ। ਦੇਖੋ ਕੀ ਦਿੱਤੀ ਹੈ ਇਨਫੋਰਮੇਸ਼ਨ, ਕਹਿੰਦੇ assisted by the climate and rich soil, hand pollination by the country's skilled farmers has enabled Madagascar to become the world's top vanilla producer in quantity and many would argue quality। ਕਹਿੰਦੇ ਕਈ ਲੋਕ ਕਹਿੰਦੇ ਸੀ ਉਹ ਕੁਆਂਟੀਟੀ ਕਰਕੇ ਫੇਮਸ ਆ, ਕਈ ਕਹਿੰਦੇ ਸੀਗੇ ਕਿ ਕੁਆਲਿਟੀ ਕਰਕੇ ਆ। ਹੁਣ ਦੋ ਚੀਜ਼ਾਂ ਦੀ ਗੱਲ ਕਰਤੀ ਵੀ ਕੁਆਲਿਟੀ ਲਈ ਵੀ ਕਹਿੰਦੇ ਸੀ ਤੇ ਕੁਆਂਟੀਟੀ ਲਈ ਵੀ। ਹੁਣ ਅੱਗੇ ਆ ਕੇ ਆਪਾਂ ਨੇ ਆਪਸ਼ਨ ਪੜ੍ਹਨੀਆਂ ਸੀਗੀਆਂ ਕਿ ਕਿਉਂ ਫੇਮਸ ਸੀ ਜਿਹੜੀ ਵਨੀਲਾ ਸੀਗੀ, ਠੀਕ ਆ। ਹੁਣ ਦੇਖਦੇ ਹਾਂ, ਪਹਿਲੀ ਆਪਸ਼ਨ ਸੀ ਕਹਿੰਦੇ ਇਟ ਵਰਕਸ ਵੈਲ ਇਨ ਅ ਵੈਰਾਈਟੀ ਆਫ ਮੇਨ ਕੋਰਸਿਸ ਐਂਡ ਪੁਡਿੰਗਸ, ਨਹੀਂ ਆਹ ਵਾਲੀ ਗੱਲ ਨਹੀਂ ਹੋਈ। ਨੈਕਸਟ ਹੈ ਪੌਡ ਇਜ਼ ਲੈਸ ਲਾਈਕਲੀ ਦੈਨ ਅਦਰਸ ਟੂ ਬ੍ਰੇਕ ਅਪ ਵੈਨ ਇਟ ਇਜ਼ ਕੁਕਡ, ਵੀ ਜਿਹੜਾ ਉਹਦਾ ਪੌਡ ਸੀ ਕਹਿੰਦੇ ਉਹ ਟੁੱਟਦਾ ਨਹੀਂ ਸੀ ਜਦੋਂ ਉਹਨੂੰ ਲਾਈਕ ਕੁਕਿੰਗ ਕੀਤੀ ਜਾਂਦੀ ਸੀ। ਨੈਕਸਟ ਹੈ ਇਟਸ ਟੇਸਟ ਇਜ਼ ਵਾਈਡਲੀ ਕੰਸੀਡਰਡ ਟੂ ਬੀ ਦਾ ਸਟੈਂਡਰਡ ਟੇਸਟ ਆਫ ਵਨੀਲਾ। ਸੋ ਹੁਣ ਕੁਆਲਿਟੀ ਤੇ ਕੁਆਂਟੀਟੀ ਇਹਦੇ ਚ ਦੋਨਾਂ ਚ ਹੀ ਆ ਗਈ। ਕੁਆਲਿਟੀ ਵੀ ਟੇਸਟ ਹੋਊਗਾ, ਆਪਾਂ ਕਹਿੰਦੇ ਨਹੀਂ ਕੁਆਲਿਟੀ ਆਫ ਫੂਡ ਮਿਲਦਾ ਵੀ ਉਹ ਰੈਸਟੋਰੈਂਟ ਦੇ ਵਿੱਚ ਵੀ ਉਹਨਾਂ ਦਾ ਫੂਡ ਆ ਜਿਹੜਾ ਬਹੁਤ ਜ਼ਿਆਦਾ ਟੇਸਟੀ ਆ। ਸੋ ਕੁਆਲਿਟੀ ਦਾ ਮਤਲਬ ਇੱਥੇ ਕੀ ਸੀ, ਇੱਕ ਸਟੈਂਡਰਡ ਟੇਸਟ ਮਿਲਦਾ ਹੈ, ਤਾਂ ਕਰਕੇ ਉਹ ਪਪੂਲਰ ਸੀ ਜਿਹੜੀ ਮੈਡਾਸਕਾਰ ਵੈਨੀਲਾ ਸੀ। ਠੀਕ ਹੈ, 34 ਤਾਂ ਆਨਸਰ ਆਇਆ। ਨੈਕਸਟ ਦੇਖਦੇ ਹਾਂ ਕੁਐਸਚਨ ਨੰਬਰ 37, ਟ੍ਰਾਂਸਪੀਰੇਸ਼ਨ ਕਿਉਂ ਆਇਆ? ਪਹਿਲਾਂ ਤਾਂ ਕੁਐਸਚਨ ਸਮਝਦੇ ਹਾਂ। ਕੁਐਸਚਨ ਕੀ ਆ, ਕਹਿੰਦੇ ਦਿਸ ਪ੍ਰੋਸੀਜਰ ਇਨਕਰੇਜਸ ਡੈਸ਼, ਇਹ ਜਿਹੜਾ ਪ੍ਰੋਸੀਜਰ ਆ ਉਹ ਕਿਸ ਚੀਜ਼ ਨੂੰ ਇਨਕਰੇਜ ਕਰਦਾ? ਹੁਣ ਇਨਕਰੇਜ ਦੇ ਵਰਡ ਪਤਾ ਕੀ ਮਿਲਿਆ ਉਧਰ, ਸਿਨੋਨਿਮ ਪ੍ਰਮੋਟ ਯੂਜ਼ ਕੀਤਾ ਸੀ ਬੱਚੇ। ਇਨਕਰੇਜ, ਪ੍ਰਮੋਟ, ਮੋਟੀਵੇਸ਼ਨ, ਸਾਰੇ ਵਰਡ ਇਹਨੂੰ ਹੀ ਪੈਰਾਫਰੇਜ਼ ਕਰਦੇ ਆ। ਤੇ ਇਹ ਦੋਨੋਂ ਪੈਰਾਗ੍ਰਾਫ ਤਹਿਟੀ ਵਾਲੇ ਦੇ ਵਿੱਚ ਦਿੱਤਾ ਹੋਇਆ ਸੀਗਾ, ਕਿਉਂਕਿ ਸਾਰੀਆਂ ਫਿਲਿਪਸ ਆਪਾਂ ਨੂੰ ਉੱਥੋਂ ਹੀ ਮਿਲਣੀਆਂ ਸੀਗੀਆਂ। ਦੇਖੋ ਜੀ ਇਹਦੇ ਵਿੱਚ ਉਹਨਾਂ ਨੇ ਵਰਡ ਦਿੱਤਾ ਹੋਇਆ ਪ੍ਰਮੋਟ, ਕਹਿੰਦੇ ਪ੍ਰਮੋਟ ਟ੍ਰਾਂਸਪੀਰੇਸ਼ਨ। ਆਹ ਵਾਲੀ ਲਾਈਨ ਦੇ ਵਿੱਚ ਸਟੋਰ them and in crates until the next morning to promote, ਜਦੋਂ ਤੱਕ ਉਹ ਟ੍ਰਾਂਸਪੀਰੇਸ਼ਨ ਨਹੀਂ ਹੋ ਜਾਂਦੀ ਉਦੋਂ ਤੱਕ। ਆ ਦੇਖੋ ਜੀ ਆਹ ਵਾਲੀ ਲਾਈਨ ਜਿਹੜੀ ਮੈਂ ਹਾਈਲਾਈਟ ਕਰ ਰਹੀ ਹਾਂ। ਪ੍ਰਮੋਟ ਦਾ ਮਤਲਬ ਕੀ ਹੁੰਦਾ? ਇਨਕਰੇਜ, ਪ੍ਰਮੋਟ ਹੋ ਜਾਣਾ, ਪ੍ਰਮੋਸ਼ਨ ਹੋ ਜਾਣੀ, ਇਨਕਰੇਜਮੈਂਟ ਮਿਲ ਜਾਣਾ, ਮੋਟੀਵੇਸ਼ਨ, ਮੋਟੀਵੇਟ ਵਰਡ ਵੀ ਹੋ ਸਕਦਾ ਸੀਗਾ। ਠੀਕ ਹੈ ਜੀ, ਸੋ ਇੱਥੋਂ ਆਨਸਰ ਆਇਆ ਆਪਣਾ ਇਹ ਵਾਲਾ। ਕਲੀਅਰ ਹੈ? ਹੁਣ ਆਪਾਂ ਨੈਕਸਟ ਰੀਡਿੰਗ ਵੀ ਮੈਂ ਕਹਿਤਾ ਸੀ ਤੁਹਾਨੂੰ ਕਿ ਤੁਸੀਂ ਪ੍ਰਿੰਟ ਆਊਟਸ ਲੈ ਲਿਓ। ਕੀਤੀ ਹੈ ਜੀ ਨੈਕਸਟ ਰੀਡਿੰਗ ਸਾਰੇ ਸਟੂਡੈਂਟਸ ਨੇ? No, ma'am. Yes, ma'am. ਓਕੇ, ਚਲੋ ਜਿਹੜਿਆਂ ਨੇ ਹੁਣ ਨਹੀਂ ਕੀਤੀ ਸੋ ਇਹਨੂੰ ਆਪਾਂ ਕਲਾਸ ਦੇ ਵਿੱਚ ਅਟੈਂਪਟ ਕਰ ਲੈਂਦੇ ਆ 7 ਕੁਐਸਚਨ, ਐਂਡ ਕੱਲ ਤੱਕ ਇਹਨੂੰ ਜ਼ਰੂਰ ਸਾਰੇ ਸਟੂਡੈਂਟਸ ਅਟੈਂਪਟ ਕਰ ਲਿਓ। ਹੁਣ ਫਸਟ 7 ਕੁਐਸਚਨ ਦੇਖੋ, ਟਰੂ ਫਾਲਸ ਨਾਟ ਗਿਵਨ ਨਹੀਂ, ਠੀਕ ਹੈ। ਟਰੂ ਫਾਲਸ ਨਾਟ ਗਿਵਨ ਆਪਾਂ ਕਿਵੇਂ ਕਰਨੇ ਹੁੰਦੇ ਆ? ਆਪਾਂ ਨੇ ਟਰੂ ਆਨਸਰ ਉਦੋਂ ਲਗਾਉਣਾ ਜਦੋਂ ਮੇਰੀ ਸਟੇਟਮੈਂਟ ਦੂਸਰੀ ਸਾਈਡ ਤੇ ਪੈਰਾਫਰੇਜ਼ ਹੋ ਕੇ ਮਿਲ ਰਹੀ ਹੈ ਜਿਹਦਾ ਮੀਨਿੰਗ ਸੇਮ ਨਿਕਲ ਰਿਹਾ। ਫਾਲਸ ਆਨਸਰ ਆਪਾਂ ਉਦੋਂ ਲਗਾਉਂਦੇ ਹਾਂ ਜਦੋਂ ਕੌਨਟਰਡਿਕਸ਼ਨ ਹੋਵੇ, ਜਾਂ ਫਾਲਸ ਆਪਾਂ ਉਦੋਂ ਵੀ ਲਗਾ ਦਿੰਦੇ ਹਾਂ ਜਿਹੜੀ ਗੱਲ ਕੁਐਸਚਨ 'ਚ ਕੀਤੀ ਗਈ ਹੈ ਉਸ ਤੋਂ ਆਪੋਜ਼ਿਟ ਦਿੱਤਾ ਹੋਵੇ। ਤੇ ਨਾਟ ਗਿਵਨ ਆਪਾਂ ਦੋ ਸਿਚੁਏਸ਼ਨਸ ਲਾਉਣੇ, ਇੱਕ ਤਾਂ ਜਦੋਂ ਦਿੱਤਾ ਹੀ ਨਾ ਹੋਵੇ, ਜਾਂ ਦੂਸਰੀ ਜਗ੍ਹਾ ਤੇ ਆਪਾਂ ਨੂੰ ਦਿੱਤਾ ਤਾਂ ਹੋਇਆ ਬਟ ਉਸ ਬਾਰੇ ਗੱਲ ਨਹੀਂ ਕੀਤੀ, ਉਹਨੇ ਆਪਾਂ ਨੂੰ ਕਨਫਿਊਜ਼ ਕਰਨ ਦੇ ਲਈ ਗੱਲ ਕੀਤੀ ਹੈ ਬਟ ਜਿਹੜਾ ਕੁਐਸਚਨ ਹੈ ਲਿੰਕ ਉਹਦੇ ਨਾਲ ਨਹੀਂ ਕੀਤਾ ਗਿਆ। ਹੁਣ ਜਿਵੇਂ ਆਪਾਂ ਨੇ ਇਹਦੇ ਪੇਅਰ ਬਣਾ ਕੇ ਕਰਨੇ ਹੁੰਦੇ ਆ, ਠੀਕ ਹੈ। ਸੋ ਪਹਿਲੇ ਦੋ ਕੁਐਸਚਨ ਨੇ ਜਿਵੇਂ ਪੇਅਰਿੰਗ ਬਣਾ ਕੇ ਕਰਨੀ ਹੁੰਦੀ ਹੈ। ਦੋ ਕੁਐਸਚਨ ਰੀਡ ਕਰੋ ਪਹਿਲੇ। ਕਹਿੰਦੇ ਟਾਊਨ ਹਾਊਸਿਸ ਫੀਚਰ ਅ ਮਿਨੀਮਮ ਆਫ 2 ਬੈਡਰੂਮਸ। ਜਿਹੜਾ ਟਾਊਨ ਹਾਊਸ ਹੈ ਨਾ ਉਹਦੇ ਵਿੱਚ ਕਹਿੰਦੇ ਕੀ ਨੇ, ਘੱਟੋ ਘੱਟ 2 ਬੈਡਰੂਮਸ ਨੂੰ ਫੀਚਰ ਕਰਦਾ, ਠੀਕ ਹੈ। ਨੈਕਸਟ ਹੈ the majority of guests prefer visiting Six Springs Sky Resort from Jan to March। ਜਿਹੜੇ ਜ਼ਿਆਦਾਤਰ ਗੈਸਟ ਨੇ ਕਹਿੰਦੇ ਉਹ ਪ੍ਰੈਫਰ ਕਿੱਥੇ ਕਰਦੇ ਨੇ ਵਿਜ਼ਿਟ ਕਰਨਾ? Six Spring Sky Resort। ਕਿਹੜੇ ਟਾਈਮ ਦੇ ਵਿੱਚ?
ਜੈਨ ਟੂ ਮਾਰਚ ਦੇ ਵਿੱਚ। ਹੁਣ ਤੁਸੀਂ ਕੁਝ ਨਹੀਂ ਕਰਨਾ, ਇਹ 2 ਕੁਐਸਚਨ ਆਪਾਂ ਰੀਡ ਕਰ ਲਏ। ਹੁਣ ਆ 2 ਕੁਐਸਚਨਸ ਨੂੰ ਤੁਸੀਂ ਇੱਧਰ ਫਾਈਂਡ ਆਊਟ ਕਰਨਾ ਸਟਾਰਟ ਕਰਨਾ। ਖੁਦ ਪਹਿਲਾਂ ਤੁਸੀਂ ਮੈਨੂੰ ਲੋਕੇਸ਼ਨ ਦੱਸੋ ਵੀ ਤੁਹਾਨੂੰ ਲੋਕੇਸ਼ਨ ਕਿੱਥੋਂ ਮਿਲਣੀ ਸਟਾਰਟ ਹੋਈ ਆ। ਰੀਡ ਕਰੋ ਕੁਐਸਚਨਸ ਦੇ ਨਾਲ, ਲੋਕੇਸ਼ਨਸ ਦੇਖੋ ਪਹਿਲਾਂ ਤੁਹਾਨੂੰ ਲੋਕੇਸ਼ਨ ਲੱਭਣੀ ਆਉਂਦੀ ਹੈ ਵੀ ਜਿਹੜੀ ਗੱਲ ਕੁਐਸਚਨ 'ਚ ਹੋਈ ਆ ਉਹ ਇੱਥੇ ਮਿਲ ਰਿਹਾ। ਹਾਂਜੀ ਦੇਖੋ ਰੀਡ ਕਰਕੇ ਤੁਹਾਨੂੰ ਕਿਤੇ ਲੋਕੇਸ਼ਨ ਮਿਲ ਰਹੀ ਹੈ, ਅੱਗੇ ਰੀਡ ਕਰੋ। ਹਾਂਜੀ ਬਿਲਕੁਲ ਬੈਡਰੂਮਸ ਦੇ ਵਿੱਚ ਇਹ ਗੱਲ ਇੱਥੇ ਹੀ ਹੋਈ ਆ। ਫਿਰ ਤੁਸੀਂ ਦੇਖੋ ਕਿ ਤੁਸੀਂ ਕੀ ਆਨਸਰ ਲਗਾਓਗੇ ਜਿਹੜਾ ਪਹਿਲੇ ਵਾਲਾ ਹੈ। ਫਸਟ ਤੇ ਸੈਕੰਡ ਆਨਸਰ ਕਰਕੇ ਮੈਨੂੰ ਫਟਾਫਟ ਦੱਸੋ ਵੀ ਤੁਸੀਂ ਕੀ ਆਨਸਰ ਲਗਾਓਗੇ। मैम फर्स्ट नॉट गिवन, ਦੋਨੋਂ ਦੱਸੋ ਜੀ। सेकंड ट्रू। ਓਕੇ ਬਾਕੀ ਵੀ ਦੱਸੋ ਫਟਾਫਟ, ਬਾਕੀਆਂ ਕੋਲ ਵੀ 1 ਮਿੰਟ ਹੈ, ਫਿਰ ਆਪਾਂ ਡਿਸਕਸ਼ਨ ਕਰਦੇ ਹਾਂ ਵੀ ਸਹੀ ਹੈ ਜਾਂ ਗਲਤ ਹੈ। ਮੈਮ ਫਾਲਸ ਤੇ ਟਰੂ। फॉल्स एंड ट्रू। ਸਾਰੇ ਸਟੂਡੈਂਟ ਦਾ ਸੈਕਿੰਡ ਕੁਐਸਚਨ ਬਿਲਕੁਲ ਸਹੀ ਆ, ਬਟ ਫਸਟ ਹੁਣ ਦੇਖੋ ਜੀ ਕਿਹੜਾ ਸਹੀ ਆ। ਇੱਕ ਵਾਰੀ ਫਸਟ ਨੂੰ ਦੁਬਾਰਾ ਰਿਕਾਲ ਕਰੋ ਕੁਐਸਚਨ ਕੀ ਸੀ। ਸੈਕਿੰਡ ਸਾਰਿਆਂ ਨੂੰ ਕਲੀਅਰ ਹੋ ਗਿਆ ਕਿ ਟਰੂ ਆ। ਫਸਟ ਸੀ ਟਾਊਨ ਹਾਊਸਿਸ ਫੀਚਰ ਅ ਮਿਨੀਮਮ ਆਫ 2 bedrooms। ਟਾਊਨ ਹਾਊਸ ਕੀ ਫੀਚਰ ਕਰ ਰਿਹਾ, ਮਿਨੀਮਮ ਆਫ 2 bedrooms। ਸੋ ਹਾਂਜੀ ਇਹਦੇ ਬਾਰੇ ਕਿੱਥੇ ਗੱਲ ਹੋਈ ਆ। featuring townhouses featuring a maximum of 5 bedrooms, fireplaces in each bedroom। ਉਹ ਤਾਂ ਕਹਿ ਰਿਹਾ ਮੈਕਸਿਮਮ ਉਹ ਦੇ ਰਹੇ ਨੇ ਇੰਨੇ, ਬਟ ਉਹਨਾਂ ਨੇ ਇਹ ਤਾਂ ਕਿਤੇ ਗੱਲ ਨਹੀਂ ਨਾ ਕੀਤੀ। ਇਹ ਕੋਈ ਆਪੋਜ਼ਿਟ ਥੋੜੀ ਨਾ ਹੋ ਗਿਆ ਵੀ ਜੇ ਉਹ ਮਿਨੀਮਮ ਨਹੀਂ ਦੇ ਰਿਹਾ ਤਾਂ ਉਹ ਮੈਕਸਿਮਮ ਦੇ ਰਿਹਾ। ਬੱਚੇ ਆਨਸਰ ਨਾਟ ਗਿਵਨ ਹੀ ਹੋਊਗਾ, ਜੋ ਕਿ ਨਵਪ੍ਰੀਤ ਦਾ ਸਹੀ ਸੀ ਬਿਲਕੁਲ। ਕੰਟਰਡਿਕਸ਼ਨ ਤਾਂ ਆਪਾਂ ਉਦੋਂ ਲਗਾ ਸਕਦੇ ਸੀ ਜੇ ਉਹ ਕਹਿੰਦੇ ਵੀ ਉਹ ਮਿਨੀਮਮ ਹੈ ਜਿਹੜਾ ਪ੍ਰੋਵਾਈਡ ਨਹੀਂ ਕਰਦੇ। ਹੁਣ ਉਹਨਾਂ ਨੇ ਕਿਹਾ ਮਿਨੀਮਮ ਪ੍ਰੋਵਾਈਡ ਕਰਦੇ, ਬਟ ਇੱਧਰ ਕਹਿੰਦੇ ਵੀ ਨਹੀਂ ਮਿਨੀਮਮ ਦੀ ਤਾਂ ਕੋਈ ਗੱਲ ਹੀ ਨਹੀਂ ਕੀਤੀ। ਉਹਨਾਂ ਨੇ ਗੱਲ ਤੋਂ ਇਨਫੋਰਮੇਸ਼ਨ ਦੇ ਦਿੱਤੀ ਇਸ ਦੇ ਬਾਰੇ। ਠੀਕ ਹੈ ਜੀ। ਸੋ ਹੁਣ ਇਹ ਜਿਹੜੇ ਰੀਡਿੰਗ ਕੱਲ ਨੂੰ ਆਪਣੀ 11th ਨੰਬਰ ਰੀਡਿੰਗ ਕਲਾਸ ਦੇ ਵਿੱਚ ਫੁੱਲ ਡਿਸਕਸ਼ਨ ਹੋਏਗੀ। ਸੋ ਜਿਹੜੇ ਸਟੂਡੈਂਟਸ ਨੇ ਇਹਨੂੰ ਅਟੈਂਪਟ ਨਹੀਂ ਕੀਤਾ ਉਹਨੂੰ ਅਟੈਂਪਟ ਜ਼ਰੂਰ ਕਰ ਲਿਓ। ਪਹਿਲੇ 7 ਆਪਣੇ ਕੀ ਨੇ ਟਰੂ ਫਾਲਸ ਕੁਐਸਚਨ ਨੇ। ਨੈਕਸਟ ਹੈਗੇ ਤੁਹਾਨੂੰ
ਕਹਿੰਦੇ ਮੈਚ ਈਚ ਸਟੇਟਮੈਂਟ ਵਿਦ ਦਾ ਕਰੈਕਟ ਲੋਕੇਸ਼ਨ A to G, ਉਹੀ ਪੈਰਾਗ੍ਰਾਫ ਮੈਚਿੰਗ ਹੈ। ਨੈਕਸਟ ਹੈ ਤੁਹਾਨੂੰ ਕੁਐਸਚਨ ਦਿੱਤਾ ਗਿਆ 11 ਟਰੂ ਫਾਲਸ ਨੇ, ਫਿਰ 15 to 21 ਅਗੇਨ, ਐਂਡ ਲਾਸਟ ਬਾਈਸਿਕਲ ਵਾਲਾ ਪੈਰਾਗ੍ਰਾਫ ਹੈ ਥਰਡ ਵਾਲਾ, ਉਹਦੇ ਵਿੱਚ ਤੁਹਾਨੂੰ ਕੀ ਕਰਨਾ ਹੈ ਪੈਰਾਗ੍ਰਾਫ ਮੈਚਿੰਗ, ਐਂਡ ਲਾਸਟ ਤੇ ਤੁਹਾਨੂੰ ਦਿੱਤਾ ਗਿਆ ਹੈ ਜੀ ਇਹਦੇ ਵਿੱਚ ਵੀ ਅਗੇਨ ਤੁਹਾਨੂੰ ਸੈਕਸ਼ਨਸ ਮੈਚ ਕਰਨੇ ਤੇ ਲਾਸਟ ਕੁਐਸਚਨ ਟਰੂ ਫਾਲਸ ਨੇ, ਮਤਲਬ ਕਿ ਸਾਰੇ ਮੋਸਟ ਆਫ ਦਾ ਇਸ ਰੀਡਿੰਗ ਦੇ ਵਿੱਚ ਟਰੂ ਫਾਲਸ ਤੇ ਪੈਰਾਗ੍ਰਾਫ ਮੈਚਿੰਗ ਹੈ। ਠੀਕ ਹੈ ਜੀ, ਸੋ ਕੱਲ ਇਸ ਰੀਡਿੰਗ ਦੇ ਜਿਹੜੀ ਡਿਸਕਸ਼ਨ ਆਪਾਂ ਕਲਾਸ ਦੇ ਵਿੱਚ ਕਰਾਂਗੇ, ਸੋ ਸਾਰੇ ਸਟੂਡੈਂਟਸ ਇਸ ਨੂੰ ਕੰਪਲੀਟ ਕਰ ਲਿਓ ਰੀਡਿੰਗ। ਠੀਕ ਹੈ, ਤੇ ਇਸ ਪੀਡੀਐਫ ਦੇ ਵਿੱਚ ਆਪਣਾ ਇੱਕੋ ਹੀ ਟੈਸਟ ਰਹਿ ਗਿਆ ਤੇ ਫਿਰ ਉਸ ਤੋਂ ਬਾਅਦ ਤੁਹਾਨੂੰ ਕੱਲ ਨੂੰ ਮੇਬੀ ਨਿਊ ਪੀਡੀਐਫ ਮਿਲ ਜੂਗਾ। ਠੀਕ ਹੈ ਜੀ, ਸੋ ਜਸਟ ਹੁਣ 2-3 ਮਿੰਟ ਵੇਟ ਕਰੋ।
Good morning, ma'am. Mhm.
Good morning, students. May I audible? Good morning, ma'am. Good morning, ma'am. जी मैम. Good morning. Very जी. good morning, ma'am. हाँ जी. So ਸਾਰੇ ਬੱਚਿਆਂ ਨੂੰ ਮੇਰੀ ਆਵਾਜ਼ ਆ ਰਹੀ ਹੈ? Yes. Yes, ma'am. ਸੋ ਸ਼ੁਰੂ ਕਰਦੇ ਹਾਂ ਜੀ ਕਲਾਸ ਟਾਸਕ 2 ਦੇ ਨਾਲ, ਜਿਹੜੀ ਦੀ ਆਪਣੀ ਕੁਐਸਚਨ ਟਾਈਪ ਚੱਲ ਰਹੀ ਹੈ ਜੀ. ਕਿਹੜੀ ਕੁਐਸਚਨ ਟਾਈਪ ਚੱਲ ਰਹੀ ਹੈ? Reason. Solution. ਰੀਜ਼ਨ ਐਂਡ ਸੋਲਿਊਸ਼ਨ. ਗੁੱਡ ਮਾਰਨਿੰਗ ਬਲਜਿੰਦਰ ਐਂਡ ਸਰਬਜੀਤ. ਦੈਨ ਰੀਜ਼ਨ ਐਂਡ ਸੋਲਿਊਸ਼ਨ ਜਿਹਦੇ ਵਿੱਚ ਇੰਟਰੋ ਸੇਮ ਤਰੀਕੇ ਨਾਲ ਰਹਿੰਦੀ ਹੈ, ਬਟ ਗੱਲ ਕੀ ਹੁੰਦੀ ਹੈ ਜਦੋਂ ਆਪਾਂ ਜਿੱਥੇ BP1 ਰੀਜ਼ਨਸ ਲਈ ਬਣ ਜਾਂਦਾ ਵੀ ਇਹ ਚੀਜ਼ ਕਿਉਂ ਹੋ ਰਹੀ ਹੈ, BP2 ਸੋਲਿਊਸ਼ਨ ਦੇ ਲਈ ਬਣ ਜਾਂਦਾ ਵੀ ਇਸ ਚੀਜ਼ ਦੇ ਕੀ ਸੋਲਿਊਸ਼ਨਸ ਨੇ. ਠੀਕ ਹੈ. ਸੋ ਪਹਿਲਾਂ ਕੁਐਸਚਨ ਨੂੰ ਸਮਝਦੇ ਹਾਂ. ਕਹਿੰਦੇ ਰੀਸੈਂਟ ਰਿਸਰਚ ਸੁਜੈਸਟ ਦੈਟ, ਜਿਹੜੀ ਹੁਣੀ ਰਿਸਰਚ ਹੋਈ ਹੈ ਕੋਈ ਵੀ, ਕਹਿੰਦੇ ਉਹ ਇਹ ਸੁਜੈਸਟ ਕਰ ਰਹੀ ਹੈ ਵੀ ਜਿਹੜੇ ਮੈਜੋਰਿਟੀ ਆਫ ਕ੍ਰਿਮੀਨਲਸ ਨੇ, ਜ਼ਿਆਦਾਤਰ ਕ੍ਰਿਮੀਨਲਸ ਨੇ, who are sent to prison. prison ਕੀ ਹੁੰਦਾ? ਜੇਲ੍ਹ. ਕਹਿੰਦੇ ਜਿਨ੍ਹਾਂ ਨੂੰ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ, ਕਮਿਟ ਕਰਦੇ ਨੇ ਕ੍ਰਾਈਮਸ ਆਫਟਰ ਦੇ ਆਰ ਰਿਲੀਜ਼. ਕਹਿੰਦੇ ਉਹ ਦੁਬਾਰਾ ਤੋਂ ਫੇਰ ਜੁਰਮ ਕਰਦੇ ਨੇ ਜਦੋਂ ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਜਾਂਦਾ, ਛੱਡ ਦਿੱਤਾ ਜਾਂਦਾ. ਵਾਈ ਇਜ਼ ਦਿਸ ਕੇਸ? ਕਹਿੰਦੇ ਇਹ ਚੀਜ਼ ਕਿਉਂ ਆ? what can be done to solve this problem? ਕਹਿੰਦੇ ਕੀ ਚੀਜ਼ ਕੀਤੀ ਜਾ ਸਕਦੀ ਹੈ ਇਹ ਮੁਸੀਬਤ ਨੂੰ ਸੋਲਵ ਕਰਨ ਦੇ ਲਈ. ਹੁਣ ਪਹਿਲਾਂ ਸਮਝੋ ਜੀ, ਕੋਈ ਬੰਦਾ ਹੈ, ਉਹਨੇ ਕੋਈ ਚੋਰੀ ਕਰ ਲਈ, ਠੀਕ ਹੈ, ਉਹਨੂੰ ਸਾਲ ਦੀ ਸਜ਼ਾ ਹੋ ਗਈ, ਸਾਲ ਵਾਸਤੇ ਉਹਨੂੰ ਕਿੱਥੇ ਭੇਜਤਾ? ਜੇਲ੍ਹ 'ਚ. ਦੁਬਾਰਾ ਤੋਂ ਫਿਰ ਜਦੋਂ ਜੇਲ੍ਹ 'ਚੋਂ ਆਇਆ, ਫਿਰ ਉਹ ਕੀ ਕਰੂਗਾ? ਫਿਰ ਉਹਨੇ ਕੋਈ ਚੋਰੀ ਕਰ ਲਈ, ਫਿਰ ਜੇਲ੍ਹ 'ਚ ਵਗ ਗਿਆ. ਕਹਿੰਦੇ ਜਦੋਂ ਜਿਹੜੇ ਬਹੁਤ ਜ਼ਿਆਦਾ ਕ੍ਰਿਮੀਨਲਸ ਹੁੰਦੇ ਨੇ, ਜਦੋਂ ਉਹਨਾਂ ਨੂੰ ਕਹਿੰਦੇ ਜੇਲ੍ਹ 'ਚ ਭੇਜ ਦਿੰਦੇ ਨੇ ਤੇ ਵਾਪਸ ਉਹ ਜੇਲ੍ਹ 'ਚੋਂ ਆਉਂਦੇ ਨੇ, ਦੈਨ ਕੀ ਚੀਜ਼ ਹੁੰਦੀ? ਕਹਿੰਦੇ ਉਹ ਫਿਰ ਕ੍ਰਾਈਮ ਕਰ ਦਿੰਦੇ ਨੇ. ਪਹਿਲਾਂ BP1 ਕਹਿੰਦੇ ਐਂ ਦੱਸੋ ਇਹਦੇ ਪਿੱਛੇ ਕਾਰਨ ਕੀ ਨੇ? BP2 ਕਹਿੰਦੇ ਇਹ ਦੱਸੋ ਵੀ ਇਹਦੇ ਤੁਸੀਂ ਸੋਲਵ ਕਿਵੇਂ ਕਰ ਸਕਦੇ ਹੋ? ਠੀਕ ਹੈ. ਕਲੀਅਰ ਸਟੇਟਮੈਂਟ 'ਚ ਡਾਊਟ? Yes, ma'am. ਓਕੇ. ਸੋ ਪਹਿਲਾਂ ਬਣਾਉਣੇ ਆ ਜੀ ਇੰਟਰੋ. ਕਹਿੰਦੇ ਕਮਿਟਿੰਗ ਦਾ ਕ੍ਰਾਈਮ ਬਾਈ ਅਫੈਂਡਰਸ ਇਜ਼ ਕਾਮਨ ਥੀਸ ਡੇਜ਼. ਕਹਿੰਦੇ ਜਿਹੜੇ ਕ੍ਰਿਮੀਨਲਸ ਨੇ ਉਹਨਾਂ ਦੁਆਰਾ ਕ੍ਰਾਈਮ ਕਰਨਾ ਇੱਕ ਕਾਮਨ ਜੀ ਚੀਜ਼ ਬਣ ਗਈ ਅੱਜ ਦੇ ਟਾਈਮ ਦੇ ਵਿੱਚ. ਕਹਿੰਦੇ ਇਟ ਇਜ਼ ਸੁਜੈਸਟਡ ਬਾਏ, ਕਹਿੰਦੇ ਇਹ ਚੀਜ਼ ਸੁਜੈਸਟ ਕੀਤੀ ਜਾਂਦੀ ਹੈ ਬਾਏ ਰੀਸੈਂਟ ਰਿਸਰਚ, ਜਾਂ ਉੱਥੇ ਉਹਨਾਂ ਨੇ ਕੀਵਰਡ ਯੂਜ਼ ਕੀਤਾ ਸੀ, ਇੱਥੇ ਰਿਸਰਚ ਕੀਤਾ ਹੋਇਆ, ਤੁਸੀਂ ਇੱਥੇ ਸਟੱਡੀਜ਼ ਵੀ ਕਰ ਸਕਦੇ ਹੋ. ਰੀਸੈਂਟ ਸਟੱਡੀਜ਼ ਦੈਟ, ਜਿਹੜੀ ਰੀਸੀਡਿਵ ਹੁੰਦੀ ਹੈ ਇਹਦਾ ਮਤਲਬ ਹੁੰਦਾ ਜੀ ਰੈਕਿਡਿਜ਼ਮ, ਮਤਲਬ ਕਿਸੇ ਵੀ ਚੀਜ਼ ਨੂੰ ਜਦੋਂ ਦੁਬਾਰਾ ਕ੍ਰਾਈਮ ਕਮਿਟ ਕਰਦੇ ਨੇ ਉਹਨੂੰ ਆਪਾਂ ਇਹ ਚੀਜ਼ ਕਹਿੰਦੇ ਹਾਂ ਰੈਕਿਡਿਜ਼ਮ. ਮਤਲਬ ਕਹਿੰਦੇ ਇਹ ਡਨ ਕੀਤੀ ਜਾਂਦੀ ਹੈ ਬਾਈ ਲਾਰਜ ਨੰਬਰ ਆਫ ਅਫੈਂਡਰਸ. ਜਿਹੜਾ ਇਹ ਇੱਕ ਵਰਡ ਆ, ਇਹਨੇ ਆਪਣੀ ਸਾਰੀ ਲਾਈਨ ਐਕਸਪਲੇਨ ਕਰਤੀ ਵੀ ਉਹ ਦੁਬਾਰਾ ਤੋਂ ਜਿਹੜਾ ਕ੍ਰਾਈਮ ਕਰਦੇ ਨੇਗੇ ਉਹਨੂੰ ਕੀ ਕਹਿੰਦੇ ਨੇ? ਰੈਕਿਡਿਜ਼ਮ ਕਹਿ ਦਿੰਦੇ ਨੇ. ਕਹਿੰਦੇ ਦਿਸ ਐਸੇ ਵਿਲ ਅਟੈਂਪਟ ਟੂ ਡਿਸਕਸ ਰੀਜ਼ਨ ਬਿਹਾਈਂਡ ਦਿਸ ਨੋਸ਼ਨ. ਕਹਿੰਦੇ ਐਸੇ ਕੀ ਕਰੂਗਾ? ਰੀਜ਼ਨਸ ਡਿਸਕਸ ਕਰੂਗਾ ਇਸ ਪਿੱਛੇ ਕੀ ਨੇ, ਐਂਡ ਰੈਡਮੀਜ਼ ਟੂ ਸੋਲਵ ਦਿਸ ਇਸ਼ੂ, ਤੇ ਸੋਲਿਊਸ਼ਨ ਦੱਸੂਗਾ ਇਸ ਪ੍ਰੋਬਲਮ ਨੂੰ ਸੋਲਵ ਕਰਨ ਦੇ. ਕਿੱਥੇ ਦੱਸੂਗਾ? ਇਨ ਅਪਕਮਿੰਗ ਪੈਰਾਗ੍ਰਾਫਸ. ਠੀਕ ਹੈ ਜੀ. ਜਨਰਲ ਲਾਈਨ ਫਿਰ ਰੀਫਰੇਜ਼ ਕੀਤਾ ਐਂਡ ਲਾਸਟ ਦੇ ਉੱਤੇ ਕੀ ਦਿੱਤਾ ਜੀ? ਥੀਸਿਸ ਲਾਈਨ. ਪਹਿਲੇ ਚ ਕੋਈ ਡਾਊਟ ਜੀ ਇੰਟਰੋ ਚ? No, ma'am. ਸੋ ਅੱਜ ਧਿਆਨ ਨਾਲ ਸਮਝ ਲਿਓ ਕਿਉਂਕਿ ਕੱਲ ਨੂੰ ਤੁਹਾਡਾ ਲਿਖਣ ਦਾ ਦਿਨ ਹੈ ਜੀ, ਕੱਲ ਨੂੰ ਤੁਸੀਂ ਆਪ ਲਿਖੋਗੇ. मैम थोड़ा स्टेटमेंट शो करियो. ਲਓ ਜੀ. Okay, मैम done. ਸੋ ਇੰਟਰੋ ਚ ਡਾਊਟ? मैम. ਓਕੇ. ਹੁਣ BB1 ਕਾਹਦਾ ਬਣਾਊਗਾ? ਰੀਜ਼ਨਸ ਦਾ ਬਣੂਗਾ ਵਿਦ ਦਾ ਵਿਊ ਟੂ ਡਿਸਕਸ. ਫਿਰ ਕਾਹਦੇ ਵਾਲੀ ਸਟੇਟਮੈਂਟ ਬਣਾਵਾਂਗੇ? ਵਾਈ ਵਾਲੀ, ਵੀ ਰੀਵਿਜ਼ਨ ਇਜ਼ ਡਨ ਬਾय ਕ੍ਰਿਮੀਨਲਸ, ਵੀ ਉਹ ਦੁਬਾਰਾ ਤੋਂ ਕ੍ਰਾਈਮ ਕਿਉਂ ਕਰਦੇ ਨੇ? ਕੌਣ? ਬੱਚੇ, ਸੌਰੀ ਕ੍ਰਿਮੀਨਲਸ. ਠੀਕ ਹੈ. ਕਹਿੰਦੇ ਕਿਉਂ ਉਹ ਦੁਬਾਰਾ ਤੋਂ ਕ੍ਰਾਈਮ ਕਰਦੇ ਨੇ? ਦਾ ਪ੍ਰਾਈਮ ਰੀਜ਼ਨ ਇਜ਼ ਅਨਐਮਪਲੋਇਮੈਂਟ. ਪਹਿਲਾ ਰੀਜ਼ਨ ਕੀ ਹੈ? ਵੀ ਉਹਨਾਂ ਕੋਲੇ ਜੌਬ ਨਹੀਂ ਹੈਗੀ, ਉਹ ਕੀ ਨੇ? ਅਨਐਮਪਲੋਇਡ ਨੇਗੇ. ਟੂ ਐਕਸਪਲੇਨ ਇਟ, ਕਹਿੰਦੇ ਉਹਨੂੰ ਐਕਸਪਲੇਨ ਕਰਦੇ ਆ ਵੈਨ ਕ੍ਰਿਮੀਨਲਸ
ਜਾਂ offenders have completed their imprisonment ਕਹਿੰਦੇ ਕੰਪਲੀਟ ਜਿਹੜਾ ਆਪਣਾ ਇਹ ਵਰਡ ਹੁੰਦਾ ਆਪਣੇ ਜਿਹੜਾ ਜੇਲ੍ਹ ਦਾ ਉਹਨਾਂ ਦਾ ਟਾਈਮ ਪੀਰੀਅਡ ਹੁੰਦਾ ਆਪਣੀ ਸਜ਼ਾ ਦਾ ਜਿਹੜਾ ਟਾਈਮ ਪੀਰੀਅਡ ਆ ਉਹਨੂੰ ਕਹਿੰਦੇ ਨੇ ਕਹਿੰਦੇ ਵੈਨ ਕ੍ਰਿਮੀਨਲ ਜਾਂ offender ਆਪਣੀ ਕੈਦ ਦਾ ਸਮਾਂ ਪੂਰਾ ਕਰ ਲੈਂਦੇ ਨੇ no one accept them ਕਹਿੰਦੇ ਕੋਈ ਵੀ ਬੰਦਾ ਉਹਨਾਂ ਨੂੰ accept ਨਹੀਂ ਕਰਦਾ ਸਪੈਸ਼ਲੀ ਕੌਣ ਕਹਿੰਦੇ ਜਿਹੜੇ ਓਨਰਸ ਨੇ ਜਾਂ ਜੌਬ ਗਿਵਰਸ ਨੇ ਜਿਹੜੇ ਜੌਬਸ ਦਿੰਦੇ ਨੇ ਡਿਊ ਟੂ ਦਿਸ ਕਹਿੰਦੇ ਇਹਦੇ ਨਾਲ ਦੇ ਨਾਈਦਰ ਫਾਈਂਡ ਸੂਟੇਬਲ ਜੌਬ ਇਹਦੇ ਨਾਲ ਨਾ ਤਾਂ ਉਹਨਾਂ ਨੂੰ ਕੋਈ ਵਧੀਆ ਜੌਬ ਮਿਲਦੀ ਆ ਨਾ ਹੀ ਇਸ ਚੀਜ਼ ਨੂੰ ਉਹ ਨਾ ਹੀ ਉਹਨਾਂ ਲਈ ਸੌਖਾ ਹੁੰਦਾ ਕਿ ਆਪਣੀਆਂ ਰੂਡੀਮੈਂਟਰੀ ਮਤਲਬ ਬੇਸਿਕ ਨੀਡਸ ਨੂੰ ਪੂਰਾ ਕਰਨਾ as a result they feel not only depressed ਕਹਿੰਦੇ as a result ਕਿ ਉਹਨਾਂ ਨਾ ਤਾਂ ਉਹ ਕੱਲਾ ਡਿਪਰੈਸ਼ਨ ਫੀਲ ਕਰਦੇ ਨੇ ਬਟ ਆਲਸੋ ਆਈਸੋਲੇਟਡ ਵੀ ਫੀਲ ਕਰਦੇ ਨੇ ਫॉर ਐਗਜ਼ਾਮਪਲ ਕੀ ਗੱਲ ਕਹਦੀ ਕਹਿੰਦੇ ਇਨ ਇੰਡੀਆ ਜਿਹੜੇ ਮੈਜੋਰਿਟੀ ਆਫ ਕ੍ਰਿਮੀਨਲਸ ਨੇ ਜ਼ਿਆਦਾਤਰ ਜਿਹੜੇ ਕੈਦੀ ਨੇ ਜਾਂ ਲਾਅ ਬ੍ਰੇਕਰਸ ਕੌਣ ਹੁੰਦੇ ਨੇ ਜਿਨ੍ਹਾਂ ਨੇ ਕੋਈ ਨਾ ਕੋਈ ਕ੍ਰਾਈਮ ਕੀਤਾ ਹੁੰਦਾ ਹੈਗਾ ਕਹਿੰਦੇ ਕ੍ਰਾਈਮ ਕਰਦੇ ਨੇ because they find it challenging to fulfill their basic needs ਕਿਉਂਕਿ ਉਹਨਾਂ ਨੂੰ ਔਖਾ ਹੋ ਜਾਂਦਾ ਆਪਣੀਆਂ ਨੀਡਸ ਨੂੰ ਪੂਰਾ ਕਰਨਾ therefore this is the main reason to recommit ਮਤਲਬ ਦੁਬਾਰੋਂ ਕ੍ਰਾਈਮ ਕਰਨ ਦਾ ਹੁਣ ਪੰਜਾਬੀ ਚ ਸਮਝਾਵਾਂ ਆਪਾਂ ਕੀ ਕਿਹਾ ਪਹਿਲਾਂ ਕਿਹਾ ਵੀ ਡਿਸਕਸ ਕਰਦੇ ਵੀ ਕਿਉਂ ਜਿਹੜੇ ਕੈਦੀ ਨੇ ਉਹ ਦੁਬਾਰ ਤੋਂ ਕ੍ਰਾਈਮ ਕਰਦੇ ਨੇ ਕਹਿੰਦੇ ਪਹਿਲਾ ਰੀਜ਼ਨ ਕੀ ਹੈ ਵੀ ਉਹਨਾਂ ਕੋਲੇ ਕੋਈ ਕੰਮ ਹੀ ਨਹੀਂ ਹੁੰਦਾ ਕਹਿੰਦੇ ਜਦੋਂ ਉਹ ਜੇਲ੍ਹ ਦਾ ਕੰਮ ਆਪਣਾ ਸਮਾਂ ਪੂਰਾ ਕਰਕੇ ਆਉਂਦੇ ਨੇ ਉਹਨਾਂ ਨੂੰ ਕੋਈ ਬੰਦਾ ਆਪਦੇ ਕੋਲੇ ਕੰਮ ਤੇ ਨਹੀਂ ਰੱਖਦਾ ਕੋਈ ਵੀ ਕੰਪਨੀ ਦਾ ਹੋਵੇ ਕੁਝ ਵੀ ਹੋ ਜੇ ਜਿਹਦੇ ਨਾਲ ਨਾ ਤਾਂ ਉਹਨਾਂ ਨੂੰ ਜੌਬ ਮਿਲਦੀ ਹੈ ਨਾ ਹੀ ਉਹਨਾਂ ਦੀਆਂ ਨੀਡਸ ਪੂਰੀਆਂ ਹੁੰਦੀਆਂ ਨੇ ਐਜ਼ ਅ ਰਿਜ਼ਲਟ ਫਿਰ ਕਹਿੰਦੇ ਕੀ ਹੋ ਜਾਂਦਾ ਜਦੋਂ ਉਹਨਾਂ ਨੀਡਸ ਨਹੀਂ ਪੂਰੀਆਂ ਹੁੰਦੀਆਂ ਉਹ ਡਿਪਰੈਸ਼ਨ 'ਚ ਫੀਲ ਕਰਦੇ ਨੇ ਆਈਸੋਲੇਟਡ ਫੀਲ ਕਰਦੇ ਨੇ ਫਿਰ ਆਪਾਂ ਦਿੱਤੀ ਐਗਜ਼ਾਮਪਲ ਵੀ ਜਿਵੇਂ ਇੰਡੀਆ ਦੇ ਵਿੱਚ ਕੀ ਹੈ ਜ਼ਿਆਦਾਤਰ ਕ੍ਰਿਮੀਨਲਸ ਕਿਉਂ ਕ੍ਰਾਈਮ ਦੁਬਾਰਾ ਤੋਂ ਕਰਦੇ ਨੇ ਕਿਉਂਕਿ ਉਹਨਾਂ ਲਈ ਇਹ ਚੀਜ਼ ਔਖਾ ਹੋ ਜਾਂਦਾ ਆਪਣੀਆਂ ਬੇਸਿਕ ਨੀਡਸ ਨੂੰ ਪੂਰਾ ਕਰਨਾ ਐਜ਼ ਅ ਰਿਜ਼ਲਟ ਪਾ ਕੇ ਕੀਤਾ ਹੈਂਸ ਪਾ ਕੇ ਜਾਂ ਇਨ ਅ ਵੇ ਪਾ ਕੇ ਕੀ ਦੇ ਠੀਕ ਹੈ ਜੀ ਸੋ ਇਹ ਰਹਿ ਗਿਆ ਆਪਣਾ BP 1 ਮੈਮ Clear ਇਹਦੇ ਚ ਸਾਰਿਆਂ ਦੋ ਨੂੰ? ਵਾਰ ਰਿਜ਼ਲਟ ਕਿਉਂ ਦਿੱਤਾ ਹੈ ਕਿਹੜਾ ਬੱਚੇ ਮੈਮ ਇਹ ਚ ਦੋ ਵਾਰ ਰਿਜ਼ਲਟ ਕਿਉਂ ਦਿੱਤਾ ਐਜ਼ ਅ ਰਿਜ਼ਲਟ ਉਹ ਆਈਸੋਲੇਟ ਜਦੋਂ ਉਹ ਤਾਂ ਫੀਲ ਬੱਚੇ ਕਰਦੇ ਉਹ ਨੇ ਸਟੇਟਮੈਂਟ ਦਿੱਤਾ ਵੀ ਜਦੋਂ ਉਹਨਾਂ ਨੂੰ ਜੌਬ ਨਹੀਂ ਮਿਲੂਗੀ ਉਦੋਂ ਉਹ ਕੀ ਫੀਲ ਕਰਨਗੇ ਇਹ ਦੇਅਰਫੋਰ ਆਪਣੇ BP ਦਾ ਰਿਜ਼ਲਟ ਹੈ ਜੀ ਓਕੇ ਮੈਮ ਸੋ ਪਹਿਲਾਂ ਤਾਂ ਇਹ ਦੱਸੋ 64638 ਤੁਹਾਡਾ ਨਾਮ ਕੀ ਹੈ ਬੱਚੇ ਮੈਂ ਤੁਹਾਨੂੰ ਚੈਟ ਬਾਕਸ 'ਚ ਵੀ ਮੈਸੇਜ ਕਰ ਰਹੀ ਹਾਂ ਤੁਹਾਡਾ ਨਾਮ ਬੱਚੇ ਮੰਮੀ ਐਂਡ ਉਸ ਤੋਂ ਬਾਅਦ ਆਈਫੋਨ ਬੱਚੇ ਤੁਹਾਡਾ ਨਾਮ ਕੀ ਹੈ ਬੱਚੇ ਜੇ ਕੱਲ ਤੋਂ ਵੀ ਨਾਮ ਪਤਾ ਨਹੀਂ ਪਾਉਂਦੇ ਬੱਚੇ ਮੈਂ ਚੈਟ ਬਾਕਸ 'ਚ ਮੈਸੇਜ ਕੀਤੇ ਨੇ ਜਿਨ੍ਹਾਂ ਨੂੰ ਪਲੀਜ਼ ਆਪਣਾ ਨਾਮ ਦੱਸ ਦਿਓ ਓਕੇ ਮਨਜੀਤ ਕੌਰ ਤੁਹਾਡਾ ਨਾਮ ਐਂਡ ਆਈਫੋਨ ਤੁਹਾਡਾ ਨਾਮ ਇੱਕ ਜੀ ਰੀਅਲਮੀ ਤੋਂ ਕੋਈ ਐਡ ਆ ਤੁਹਾਡਾ ਨਾਮ ਕੀ ਹੈ ਬੱਚੇ ਜੀ ਹਰਜੀਤ ਆਈਫੋਨ ਇੱਕ ਤੁਹਾਡਾ ਨਾਮ ਬੱਚੇ ਕੀ ਹੈ ਦੋ ਹੈਗੀਆਂ ਦੋ ਰੀਡਿੰਗ ਦੇ ਦੋ ਰੀਡਿੰਗ ਇੱਕ ਫੋਟੋ ਵਾਲੀ ਕਿਹੜੀ ਸੀ ਰਾਈਟਿੰਗ
ਬੱਚੇ ਹੁਣ ਆਈਫੋਨ ਵਾਲੇ ਰਹਿ ਗਏ ਵੀ ਤੁਸੀਂ ਕੌਣ ਹੋ, ਕਿਉਂਕਿ ਫਿਰ ਕਲਾਸ ਨਹੀਂ ਜੁਆਇਨ ਹੋਊਗੀ ਨਾ ਜੇ ਤੁਸੀਂ ਆਪਣਾ ਐਕਿਊਰੇਟ ਨਾਮ ਨਹੀਂ ਪਾਉਂਗੇ। May I audible to you ਬੱਚੇ? Excuse me, ma'am. Hello, ma'am. ਹਾਂਜੀ ਬੱਚੇ। Ma'am, not only ਤੇ but also ਵਾਲੀ structure ਥੋੜੀ ਜਿਹੀ ਸਮਝਾ ਦੋਗੇ? ਹਾਂਜੀ ਹਾਂਜੀ, ਫਸਟਲੀ ਤਾਂ ਸਾਰੀ ਕਲਾਸ ਸੁਣ ਲਓ, ਜਿਨ੍ਹਾਂ ਦੀ ਫੀਸ ਡਿਊ ਆ ਅੱਜ ਚ ਆਪਣੀ ਕੰਪਲੀਟ ਕਰ ਦੋ, ਨਹੀਂ ਕੱਲ ਨੂੰ ਕਲਾਸ ਜੁਆਇਨ ਨਹੀਂ ਹੋਊਗੀ ਬੱਚੇ ਜੀ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਕਿਹਦੀ ਡਿਊ ਆ, ਨਾਲੇ ਮੈਸੇਜ ਵੀ ਹੋ ਜਾਣਗੇ। ਕੱਲ ਨੂੰ ਕਲਾਸ ਜੁਆਇਨ ਹੋਣੀ ਨਹੀਂ ਜੀ ਜੇ ਤੁਸੀਂ ਫੀਸ ਪੇ ਨਹੀਂ ਕਰੋਗੇ। ਠੀਕ ਹੈ ਜੀ। Yes, ma'am. ਓਕੇ, ਨਾਟ ਓਨਲੀ ਬਟ ਆਲਸੋ ਹੁੰਦਾ ਬੱਚੇ, ਨਾ ਕਿ ਸਿਰਫ ਇਹ ਪਰ ਇਹ ਵੀ। ਜਦੋਂ ਆਪਾਂ ਕਿਸੇ ਚੀਜ਼ ਦੇ ਦੋ ਚੀਜ਼ਾਂ ਦੱਸਣੀਆਂ ਹੋਣ ਨਾ, ਵੀ ਜਿਵੇਂ ਹੁਣ ਫੋਨ ਚਲਾਉਣ ਨਾਲ ਮੈਨੂੰ ਨੌਲੇਜ ਵੀ ਮਿਲਦੀ ਹੈ ਤੇ ਮੇਰਾ ਵਿਹਲਾ ਟਾਈਮ ਵੀ ਸਪੈਂਡ ਹੋ ਜਾਂਦਾ। ਮੋਬਾਈਲ ਫੋਨ, ਵਿਦ ਦੀ ਹੈਲਪ ਆਫ ਮੋਬਾਈਲ ਫੋਨ, I not only spend my leisure time but also entertain myself। ਵੀ ਨਾ ਤਾਂ ਮੈਂ ਸਿਰਫ ਇਹ ਕਰਦਾ ਬਟ ਮੈਂ ਇਹ ਵੀ ਕਰਦਾ ਹਾਂ। ਓਕੇ ਮੈਮ, ਮੈਮ ਇਹ ਸਟਰਕਚਰ ਆਪਾਂ ਕਿਸੇ ਵੀ ਐਸੇ ਟਾਈਪ ਚ ਲਾ ਹਾਂਜੀ ਸਕਦੇ ਹਾਂ? ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ। ਬਸ ਟਾਸਕ 1 ਚ ਯੂਜ਼ ਨਹੀਂ ਹੋਊਗੀ। ਸੋ ਮੂਵ ਕਰਦੇ ਹਾਂ ਜੀ ਅੱਗੇ। BP1 ਐਂਡ ਇੰਟਰੋ, ਕੋਈ ਡਾਊਟ? No, ma'am. No, ma'am. ਉਸ ਤੋਂ ਬਾਅਦ ਜਾਂਦੇ ਹਾਂ BP2 ਤੇ। ਹੁਣ ਆਪਾਂ ਕੀ ਦੇਵਾਂਗੇ? ਸੋਲਿਊਸ਼ਨਸ ਦੇਵਾਂਗੇ। ਤਾਂ ਕਹਿੰਦੇ ਡਿਸਪਾਈਟ ਦਾ ਅਫੋਰਮੈਂਸ਼ਨਡ ਵਿਊ, ਉੱਪਰ ਦਿੱਤੇ ਵਿਊ ਤੋਂ ਬਿਨਾ there are several solution of this phenomenon ਜਾਂ trend। ਕਹਿੰਦੇ ਇਹਦੇ ਬਹੁਤ ਸਾਰੇ solutions ਨੇ। the paramount one is need to of providing vocational training। ਕਹਿੰਦੇ ਕਾਹਦੀ ਲੋੜ ਹੈ ਉਹਨਾਂ ਨੂੰ? ਇੱਕ ਟ੍ਰੇਨਿੰਗ, ਵੋਕੇਸ਼ਨਲ ਟ੍ਰੇਨਿੰਗ ਕੋਰਸਿਸ ਦੀ, ਜਾਂ ਇੰਪਲੋਇਮੈਂਟ ਚਾਂਸਿਸ ਦੇਣੇ ਕ੍ਰਿਮੀਨਲਸ ਨੂੰ, ਕਿ ਉਹ ਕਿਵੇਂ ਜੌਬਸ ਲੈ ਸਕਦੇ ਨੇ, ਉਹਨਾਂ ਨੂੰ ਚੀਜ਼ਾਂ ਕੰਮ ਕਰਨ ਦੀ ਟ੍ਰੇਨਿੰਗ ਦੇਣੀ ਚਾਹੀਦੀ ਹੈ। ਟੂ ਬੀ ਮੋਰ ਪ੍ਰੀਸਾਈਜ਼, if job vacancies will be offered to offenders। ਕਹਿੰਦੇ ਜੇ ਜੌਬ ਕਰਨ ਦੀਆਂ ਓਪਰਚੁਨਿਟੀਆਂ offenders ਨੂੰ ਦਿੱਤੀਆਂ ਜਾਣਗੀਆਂ, then ਕੀ ਹੋਊਗਾ? then they can get suitable source of accomplished their ਡੇਲੀ ਨੈਸੈਸਿਟੀਜ਼। ਕਹਿੰਦੇ ਫਿਰ ਉਹਨਾਂ ਨੂੰ ਇੱਕ ਸੋਰਸ ਮਿਲ ਜੂਗਾ ਜਿਹਦੇ ਨਾਲ ਉਹ ਆਪਣੀਆਂ ਡੇਲੀਜ਼ ਦੀਆਂ ਨੀਡਸ ਨੂੰ ਪੂਰੀਆਂ ਕਰ ਸਕਣਗੇ। ਮਤਲਬ ਹੁਣ ਜੇ ਉਹਨਾਂ ਕੋਲੇ ਜੌਬ ਹੀ ਨਹੀਂ ਹੈਗੀ ਤਾਂ ਉਹ ਕ੍ਰਾਈਮ ਕਰਦੇ ਨੇ। ਜੇ ਉਹਨਾਂ ਨੂੰ ਸੋਰਸ ਮਿਲ ਗਿਆ ਵੀ ਹਾਂ ਬਈ ਚੱਲ ਤੈਨੂੰ ਆਹ ਕੰਮ ਤੇ ਲਾ ਦਾਂਗੇ, ਫਿਰ ਉਹਨੂੰ ਆਪਣੀਆਂ ਨੀਡਸ ਨੂੰ ਪੂਰਾ ਕਰਨ ਦਾ ਕੀ ਮਿਲ ਜੂਗਾ? ਸੋਰਸ ਮਿਲ ਜੂਗਾ। ਕਹਿੰਦੇ ਦੇਅਰ ਵਿਲ ਬੀ ਨੋਟ ਐਨੀ ਰੀਜ਼ਨ ਲੈਫਟ ਰੀਡਿਵਾਈਜ਼ਨ, ਮਤਲਬ ਉਹਨਾਂ ਕੋਲ ਕੋਈ ਕਾਰਨ ਹੀ ਨਹੀਂ ਰਹਿਣਾ ਦੁਬਾਰਾ ਤੋਂ ਕ੍ਰਾਈਮ ਕਰਨ ਦਾ। ਠੀਕ ਹੈ। ਇਨ ਐਡੀਸ਼ਨ, ਕਹਿੰਦੇ ਇਨ ਐਡੀਸ਼ਨ ਜੇ ਗੱਲ ਕਰੀਏ, ਬਾਈ ਦੀ ਡਿੰਟ ਆਫ ਟ੍ਰੇਨਿੰਗ, ਵਿਦ ਦੀ ਹੈਲਪ ਆਫ ਟ੍ਰੇਨਿੰਗਸ ਦੀ ਹੈਲਪ ਦੇ ਨਾਲ, ਕਹਿੰਦੇ ਕੀ ਕਰਨਗੇ? ਪ੍ਰਿਜ਼ਨਰਸ ਕੈਨ ਐਨਹਾਂਸ देयर ਲੈਵਲ। ਬੱਚੇ ਆਈਫੋਨ, ਤੁਹਾਡਾ ਨਾਮ ਜਿਨ੍ਹਾਂ ਦਾ ਆਈਫੋਨ ਤੇ ਹੈ, may I audible to you? ਬੱਚੇ ਤੁਹਾਡਾ ਨਾਮ ਕੀ ਹੈ? ਠੀਕ ਹੈ ਜੀ। ਸੋ ਉਸ ਤੋਂ ਬਾਅਦ ਗੱਲ ਕਰਦੇ ਹਾਂ ਇਨ ਐਡੀਸ਼ਨ, ਕਹਿੰਦੇ ਉਹਨਾਂ ਨੂੰ ਟ੍ਰੇਨਿੰਗਸ, ਪ੍ਰਿਜ਼ਨਰਸ ਕਹਿੰਦੇ ਉਹਦੇ ਨਾਲ ਕੀ ਕਰ ਸਕਦੇ ਨੇ? ਇਨਹਾਂਸ ਕਰ ਦੇਣਗੇ ਲੈਵਲ ਆਫ ਵਿਜ਼ਡਮ ਬਾਈ ਵਿਚ ਦੇ ਅੰਡਰਸਟੈਂਡ ਦਾ ਡਿਫਰੈਂਸ ਬਿਟਵੀਨ ਰਾਈਟ ਐਂਡ ਰੋਂਗ। ਕਹਿੰਦੇ ਉਹਨਾਂ ਨੂੰ ਅੰਡਰਸਟੈਂਡਿੰਗ ਆ ਜੂ ਦੁਨੀਆ ਭਰ ਦੀ, ਤੇ ਉਹਨਾਂ ਨੂੰ ਪਤਾ ਲੱਗ ਜੂ ਵੀ ਕਿਹੜੀ ਚੀਜ਼ ਉਹਨਾਂ ਲਈ ਗਲਤ ਆ, ਕਿਹੜੀ ਚੀਜ਼ ਉਹਨਾਂ ਦੇ ਲਈ ਸਹੀ ਆ। when they stop doing crimes by increasing their wisdom power।
ਠੀਕ ਹੈ ਜੀ। ਤੇ ਕਹਿੰਦੇ all people whether ਭਾਵੇਂ ਦੀ ਉਹ ਕਹਿੰਦੇ ਕਾਮਨ ਨੇਗੇ, ਭਾਵੇਂ ਦੀ ਉਹ ਕਿਹੜੇ ਨੇਗੇ ਦੂਸਰੇ ਜੌਬ ਹੋਲਡਰਸ ਨੇਗੇ, ਕਹਿੰਦੇ ਸਟਾਰਟ ਐਕਸੈਪਟਿੰਗ them, ਉਹਨਾਂ ਨੂੰ ਕਹਿੰਦੇ ਉਹਨਾਂ ਨੂੰ ਐਕਸੈਪਟ ਕਰਨ ਲੱਗ ਜਾਣਗੇ, ਮਾਨੇ ਕਿ ਸੋਸਾਇਟੀ। ਇਹਦੀ ਜਗ੍ਹਾ ਤੁਸੀਂ ਇੱਕ ਹੋਰ ਪੁਆਇੰਟ ਵੀ ਦੇ ਸਕਦੇ ਹੋ, ਇੱਕ ਸੋਸਾਇਟੀ ਨੂੰ ਆਪਣਾ ਐਟੀਟਿਊਡ ਚੇਂਜ ਕਰਨ ਦੀ ਲੋੜ ਆ। ਜਦੋਂ ਆਪਾਂ ਕਿਹਾ ਸੀ ਨਾ ਵੀ ਸੋਸਾਇਟੀ ਉਹਨਾਂ ਨੂੰ ਐਕਸੈਪਟ ਨਹੀਂ ਕਰਦੀ, ਤਾਂ ਐਟ ਦੈਟ ਮੂਮੈਂਟ ਆਪਾਂ ਕੀ ਕਹਾਂਗੇ ਵੀ ਜਿਹੜੀ ਸੋਸਾਇਟੀ ਉਹਨਾਂ ਨੂੰ ਆਪਣਾ ਐਟੀਟਿਊਡ ਚੇਂਜ ਕਰਨਾ ਚਾਹੀਦਾ। ਕਿਉਂ ਚੇਂਜ ਕਰਨਾ ਚਾਹੀਦਾ? ਵੀ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੀ ਇੱਕ ਵਾਰੀ ਜਿਹਨਾਂ ਨੇ ਕ੍ਰਾਈਮ ਕਰਤਾ ਤਾਂ ਨੋ ਪ੍ਰੋਬਲਮ, ਵੀ ਅੱਗੇ ਉਹਨਾਂ ਨੂੰ ਫਿਊਚਰ 'ਚ ਉਹੀ ਚੀਜ਼ ਦੀ ਪਨਿਸ਼ਮੈਂਟ ਨਾ ਦੇਣ। ਠੀਕ ਹੈ ਜੀ। ਯੈਸ ਮੈਮ। ਸੋ ਉਸ ਤੋਂ ਬਾਅਦ ਲਾਸਟ ਆਪਾਂ ਕੀ ਦੇਤਾ, ਕਹਿੰਦੇ ਰਿਜ਼ਲਟੈਂਟਲੀ ਉਹਨਾਂ ਦਾ ਕੀ ਹੋ ਜੂ, ਜਿਹੜਾ ਡਿਪਰੈਸ਼ਨ ਆ ਜਾਂ ਸਟ੍ਰੈਸ ਆ ਉਹ ਘਟ ਜੂਗਾ। ਹੈਂਸ ਇਟ ਇਜ਼ ਦਾ ਬੈਸਟ ਮੈਥਡ ਟੂ ਮਿਟੀਗੇਟ ਦਿਸ ਪ੍ਰੋਬਲਮ, ਕਹਿੰਦੇ ਇਹ ਵਧੀਆ ਤਰੀਕਾ ਹੈਗਾ ਇਹ ਪ੍ਰੋਬਲਮ ਨੂੰ ਸੋਲਵ ਕਰਨ ਦਾ। ਕਲੀਅਰ ਜੀ? ਯੈਸ ਮੈਮ। ਮੈਮ ਇਨ ਐਡੀਸ਼ਨ ਤੋਂ ਆਹ ਵਾਲੀ ਇੱਕ ਲਾਈਨ ਦੱਸਿਓ। ਕਿਹੜੀ ਜੀ? ਮੈਮ ਇਨ ਐਡੀਸ਼ਨ ਵਾਈ ਦੀ ਡਿਡਨਟ ਆਫ। ਉਹਨਾਂ ਨੂੰ ਕਹਿੰਦੇ ਐਕਸਪੀਰੀਅੰਸ ਆ ਜਾਊਗਾ, ਉਹਨਾਂ ਦੀ ਨੌਲੇਜ ਇਨਹਾਂਸ ਹੋ ਜਾਊਗੀ ਬੱਚੇ। didn't ਯੈਸ means ਮੈਮ। with the help of okay okay ma'am. ਸੋ ਕਿਸੇ ਨੂੰ BP2 ਤੱਕ ਡਾਊਟ ਰਿਹਾ ਹੋਵੇ ਕੋਈ? ਮੈਮ ਜਿਹੜੇ No, ਜੌਬ ma'am. ਪ੍ਰੋਵਾਈਡ ਹੈ ਉਹਨਾਂ ਨੂੰ ਕਹਿੰਦੇ ਜੌਬ ਹੋਲਡਰਸ। ਹਾਂਜੀ, ਜਿਹੜੇ ਜੌਬ ਦਿੰਦੇ ਨੇਗੇ, ਜੇ ਜਿਨ੍ਹਾਂ ਕੋਲ ਜੌਬ ਹੈਗੀ ਹੈ, ਦੇ ਵੀ ਰਹੇ ਨੇ ਤੇ ਹੈਗੀ ਵੀ ਹੈ। ਓਕੇ ਮੈਮ। ਮਤਲਬ ਬੱਚੇ ਜਿਹੜਾ ਤੁਸੀਂ ਪੁੱਛ ਰਹੇ ਹੋ ਅਮਨਦੀਪ, ਜਿਹੜਾ ਦੁਬਾਰ ਤੋਂ ਕ੍ਰਾਈਮ ਕਰਨ ਲੱਗ ਜਾਂਦੇ ਨੇ ਉਹਨੂੰ ਕਿਹਾ ਜਾਂਦਾ ਹੈ ਜੀ। ਸਟੇਟਮੈਂਟ ਦਿਖਾਇਓ। In conclusion, ਫਿਰ ਕਹਿੰਦੇ in conclusion it is quite evident that ਇਹ ਚੀਜ਼ ਵੀ ਜਿਹੜਾ repeating the crime is ਕੀ ਚੀਜ਼ ਹੈ ਜੀ? ਸਟੇਟਮੈਂਟ ਦੇਖ ਲਓ ਬੱਚੇ। ਮੈਮ ਸਟੇਟਮੈਂਟ ਦਿਖਾਇਓ। ਸਟੇਟਮੈਂਟ ਆ ਲਓ ਬੱਚੇ ਜੀ, ਸਟੇਟਮੈਂਟ ਫਰੰਟ ਤੇ ਪਈ ਆ, ਰਿਸਰਚਰ ਸੈਂਟਰ ਰਿਸਰਚ ਤੋਂ ਲੈ ਕੇ। ਸੋ ਉਸ ਤੋਂ ਬਾਅਦ ਦੇਖਦੇ ਕਹਿੰਦੇ ਇਹ ਚੀਜ਼ ਉਬੀਕੁਇਟਸ ਮਤਲਬ ਹਰੇਕ ਜਗ੍ਹਾ ਅਵੇਲੇਬਲ ਹੈਗਾ। ਨਾਓਡੇਜ਼ ਕਹਿੰਦੇ ਕੀ ਹੈਗਾ, ਬਾਈ ਕ੍ਰਾਈਮਸ ਡਿਊ ਟੂ ਅਨਇੰਪਲੋਇਮੈਂਟ, ਕਿਹਦੇ ਨਾਲ ਹੋ ਰਿਹਾ? ਅਨਇੰਪਲੋਇਮੈਂਟ ਨਾਲ ਹੋ ਰਿਹਾ। ਕਹਿੰਦੇ ਇਟ ਕੈਨ ਬੀ ਮਿਟੀਗੇਟ ਵਿਦ ਦੀ ਅਸਿਸਟੈਂਸ ਆਫ ਆਫਰਿੰਗ ਜੌਬ ਵੈਕੈਂਸੀਜ਼ ਟੂ them, ਕਹਿੰਦੇ ਇਹਨੂੰ ਘਟਾਇਆ ਕਿਹਦੇ ਨਾਲ ਜਾ ਸਕਦਾ? ਉਹਨਾਂ ਨੂੰ ਜੌਬ ਆਫਰਸ ਕਰਕੇ। ਮੈਮ ਓਪੀਕਿਊਟਸ ਕੀ ਹੁੰਦਾ ਵਾ? ਬੱਚੇ ਇਹਦਾ ਮਤਲਬ ਹੁੰਦਾ ਕਿ ਜਿਹੜੀ ਚੀਜ਼ ਐਵਰੀਵੇਅਰ ਹੋਵੇ, ਠੀਕ ਹੈ ਮੈਮ। ਪ੍ਰੈਜ਼ੈਂਟ ਹੋਣਾ ਕਿਤੇ ਵੀ। ਠੀਕ ਹੈ ਜੀ। ਸੋ ਇੱਕ ਕਲਾਸ ਦੇ ਵਿੱਚ ਰੀਅਲਮੀ, ਤੁਹਾਡਾ ਕੀ ਨਾਮ ਆ ਬੱਚੇ? ਇੱਕ ਤੁਹਾਡਾ ਰੀਅਲਮੀ RX, ਤੁਹਾਡਾ ਨਾਮ? ਮੈਮ ਇਹ ਲੈਫਟ ਫੋਰ ਰਿਜ਼ਾਈਡ ਦਾ ਮਤਲਬ ਕੀ ਆ?
ਕਿੱਥੋਂ ਪੜ੍ਹ ਰਹੇ ਹੋ ਬੱਚੇ? ਮੈਮ ਟੂ ਬੀ ਮੋਰ ਪ੍ਰਿਸਾਈਜ਼ ਇਫ ਜੋ ਵੈਕੈਂਸੀ ਤੋਂ ਅਗਲੀ ਵਾਲੀ ਲਾਈਨ ਦੇ ਵਿੱਚ ਹੈਗਾ ਨਾ ਵਿਲ ਨਾਟ ਐਨੀ ਰੀਜ਼ਨ ਲੈਫਟ ਫੋਰ ਕਹਿੰਦੇ ਜਦੋਂ ਉਹਨਾਂ ਨੂੰ ਜੌਬ ਹੀ ਮਿਲ ਗਈ ਆਪਣੀਆਂ ਰੋਜ਼ਾਨਾ ਦੀਆਂ ਨੀਡਸ ਨੂੰ ਪੂਰੀਆਂ ਕਰਨ, ਕਹਿੰਦੇ ਫਿਰ ਉਹਨਾਂ ਕੋਲ ਕੋਈ ਕਾਰਨ ਹੀ ਨਹੀਂ ਰਹਿਣਾ ਵੀ ਕ੍ਰਾਈਮ ਨੂੰ ਦੁਬਾਰਾ ਤੋਂ ਰਿਪੀਟ ਕਰਨ ਦਾ। ਠੀਕ ਹੈ ਮੈਮ। ਠੀਕ ਹੈ ਜੀ। ਠੀਕ ਹੈ। ਸੋ ਰੀਡ ਕਰ ਲਓ ਬੱਚੇ ਜੀ ਸਾਰਾ ਟਾਸਕ। ਮੈਮ ਇੰਟਰੋ ਸ਼ੋ ਕਰਿਓ ਪੂਰੀ। ਮੈਮ offenders ਕੀ ਹੁੰਦੇ ਆ ਜੀ? ਕ੍ਰਿਮੀਨਲਸ। ਓਕੇ ਜੀ। ਲਓ ਜੀ ਪਹਿਲਾ ਸਟੇਟਮੈਂਟ, ਮੈਮ ਪ੍ਰਿਜ਼ਨ ਸਜ਼ਾ ਹੁੰਦੀ ਆ ਕਿ ਜੇਲ੍ਹ ਦੀ? ਜੇਲ। ਓਕੇ ਜੀ। ਠੀਕ ਹੈ ਜੀ। ਸੋ ਰੀਡ ਕਰ ਲਓ ਬੱਚੇ ਸਾਰਾ। ਮੈਮ ਇਹ ਕ੍ਰਾਈਮ ਵਾਲੇ ਜਿਹੜੇ ਤੁਸੀਂ ਟਾਸਕ ਕਰਵਾਏ ਇਹਦੇ ਵਿੱਚ ਪੁਆਇੰਟ ਆ ਜਾਂਦੇ ਨੇ, ਇਨਵਾਇਰਨਮੈਂਟ ਤੇ ਨਹੀਂ ਜਲਦੀ ਮੈਮ ਪੁਆਇੰਟ ਆਉਂਦੇ। ਬੱਚੇ ਜੀ ਇਸ ਵੀਕ ਇਨਵਾਇਰਨਮੈਂਟ ਵਾਲਾ ਆਇਆ ਤਾਂ ਡੈਫੀਨੇਟਲੀ ਉਹ ਵੀ ਕਰ ਲਵਾਂਗੇ। ਓਕੇ ਮੈਮ। ਹਾਂਜੀ। ਮੈਮ ਅਲੈਵੀਏਟ ਦਾ ਮੀਨਿੰਗ ਕੀ ਹੈ? ਘਟਾਉਣਾ ਜੀ। ਠੀਕ ਹੈ ਮੈਮ। ਮੈਮ ਕਨਕਲੂਜਨ ਅਮਨਦੀਪ ਹੈਵਿੰਗ ਐਕਸਪੀਰੀਅੰਸ, ਕਿਸੇ ਵੀ ਚੀਜ਼ ਦਾ ਐਕਸਪੀਰੀਅੰਸ ਹੋਣਾ ਵਧੀਆ, ਨੌਲੇਜ ਹੋਣੀ। ਕਨਕਲੂਜਨ ਸੀਗਾ ਜੀ ਇੱਕ ਚੀਜ਼ ਕਹਿੰਦੇ ਕੁਆਇਟ ਐਵੀਡੈਂਟ ਆ ਵੀ ਜਿਹੜੇ ਕ੍ਰਾਈਮ ਨੂੰ ਰਿਪੀਟ ਕਰਨਾ ਹਰੇਕ ਜਗ੍ਹਾ ਅਵੇਲੇਬਲ ਅੱਜ ਦੀ ਦੁਨੀਆ ਦੇ ਵਿੱਚ ਬਾਏ ਕਿੰਨਾ ਦੁਆਰਾ? ਕ੍ਰਿਮੀਨਲਸ ਦੁਆਰਾ। ਪਰ ਇਹ ਕਰਦੇ ਕਾਦੇ ਪਿੱਛੇ ਨੇ? ਉਹਨਾਂ ਕੋਲੇ ਜੌਬ ਨਹੀਂ ਹੁੰਦੀ। ਕਹਿੰਦੇ ਇਟ ਕੈਨ ਮਿਟੀਗੇਟ, ਕਹਿੰਦੇ ਇਹਨੂੰ ਘਟਾਇਆ ਜਾ ਸਕਦਾ। ਕਿਸ ਚੀਜ਼ ਨੇ ਇਹਨੂੰ ਸੋਲਵ ਕੀਤਾ ਜਾ ਸਕਦਾ? ਵਿਦ ਦੀ ਅਸਿਸਟੈਂਸ ਆਫ, ਕਿਹਦੀ ਹੈਲਪ ਦੇ ਨਾਲ? ਜੇ ਉਹਨਾਂ ਨੂੰ ਆਪਾਂ ਜੌਬ ਆਫਰ ਕਰ ਦੇਵਾਂਗੇ। ਤਾਂ ਰੀਜ਼ਨ ਤੇ ਸੋਲਿਊਸ਼ਨ ਦੋਨੇ ਦੱਸਦੇ। ਓਕੇ ਮੈਮ। ਹਾਂਜੀ। ਸੋ ਬੱਚੇ ਜੀ ਕਿਸੇ ਨੂੰ ਰਾਈਟਿੰਗ ਟਾਸਕ ਦੇ ਵਿੱਚ ਡਾਊਟ ਰਿਹਾ ਹੋਵੇ? No ma'am. ਸਕਰੀਨਸ਼ਾਟ ਡਨ। No ma'am. ਯੈਸ ਮੈਮ। ਸੋ ਅੱਗੇ ਮੂਵ ਕਰਦੇ ਹਾਂ ਜੀ। ਅੱਜ ਤੁਹਾਨੂੰ ਸਕਰੀਨ ਦੇ ਉੱਪਰ ਹੀ ਕਰਵਾਉਂਗੀ ਇੱਕ
ਰਾਈਟ ਸਪੀਕਿੰਗ ਦਾ ਡਿਸਕ੍ਰਾਈਬ ਐਨ ਹਿਸਟੋਰੀਕਲ ਪੀਰੀਅਡ ਵਾਲਾ ਟਾਸਕ ਹੈ ਜੀ। ਮੈਮ ਇਹ ਨਿਊ ਠੀਕ ਹੈ ਐਡ ਹੋਇਆ। ਨਹੀਂ ਹੈਗਾ ਪੁਰਾਣਾ, ਪਰ ਸਪੀਕਿੰਗ ਦੇ ਵਿੱਚ ਪੁੱਛਿਆ ਜਾ ਰਿਹਾ ਬੱਚੇ। ਓਕੇ ਠੀਕ ਹੈ ਯੈਸ ਮੈਮ। ਤੋ ਸਕਰੀਨ ਤੇ ਨਾਲ ਨਾਲ ਮੈਡਮ ਦੀ ਵੀਡੀਓ ਲਾਉਂਗੀ, ਕਿਉਂਕਿ ਪਤਾ ਤੁਸੀਂ ਘਰੇ ਤਾਂ ਕਿਸੇ ਨੇ ਦੇਖਣੀ ਨਹੀਂ ਹੁੰਦੀ। ਮੈਮ ਮੈਂ ਮੈਮ ਦੀਆਂ ਸਭ ਵੀਡੀਓ ਦੇਖੀਆਂ ਹੋਈਆਂ, ਕਾਫੀ ਰੀਡਿੰਗ ਦੀਆਂ ਤਾਂ ਬਹੁਤ ਹੀ ਜ਼ਿਆਦਾ। ਮੰਮੀ ਮੀਂਹ ਆ ਗਿਆ। ਠੀਕ ਹੈ ਜੀ, ਸੋ ਮੈਨੂੰ ਸਕਰੀਨ ਦੱਸ ਦਿਓ ਵੀ ਤੁਹਾਨੂੰ ਸਾਰਿਆਂ ਨੂੰ ਵਿਜ਼ੀਬਲ ਆ ਐਂਡ ਆਡੀਓ ਵੀ। ਓਕੇ ਮੈਮ। ਹੈਲੋ ਫਰੈਂਡਸ, ਮੈਂ ਹਰਪਿੰਦਰ ਕੌਰ, ਤੁਸੀਂ ਦੇਖ ਰਹੇ ਹੋ ਇੰਗਲਿਸ਼ ਵਿਦ ਰੂਪ। ਆਡੀਓ ਤੇ ਵੀਡੀਓ ਕਲੀਅਰ ਆ? ਯੈਸ ਮੈਮ। ਯੈਸ ਮੈਮ। ਸੋ ਹੁਣ Yes, ਟੌਪਿਕ ਕਰਦੇ ਹਾਂ ਡਿਸਕ੍ਰਾਈਬ ਅ ਹਿਸਟੋਰੀਕਲ ਪੀਰੀਅਡ, ਦੈਨ ਸੁਣਾਂਗੇ ਲਾਸਟ ਦੇ ਉੱਤੇ, ਫਿਰ ਐਕਸਪਲੇਨ ਕਰੂੰਗੀ ਸਾਰਾ। ਠੀਕ ਹੈ ਯੈਸ ਯੈਸ ਮੈਮ। ਮੈਮ ਅੱਜ ਮੈਂ ਤੁਹਾਨੂੰ ਕਿਊ ਕਾ ਟੌਪਿਕ ਕਰਵਾਉਣ ਜਾ ਰਹੀ ਹਾਂ, ਜੋ ਕਿ ਹਿਸਟੋਰੀਕਲ ਪੀਰੀਅਡ ਤੇ ਹੈ। ਟੌਪਿਕ ਦਾ ਨੇਮ ਹੈ ਡਿਸਕ੍ਰਾਈਬ ਅ ਹਿਸਟੋਰੀਕਲ ਪੀਰੀਅਡ ਯੂ ਵੁੱਡ ਲਾਈਕ ਟੂ ਨੋ ਮੋਰ ਅਬਾਊਟ। ਸੋ ਕੋਈ ਹਿਸਟੋਰੀਕਲ ਪੀਰੀਅਡ ਜਿਸ ਬਾਰੇ ਤੁਸੀਂ ਹੋਰ ਜਾਣਨਾ ਚਾਹੁੰਦੇ ਹੋ। ਵਟ ਪੀਰੀਅਡ ਡੂ ਯੂ ਵਾਂਟ ਟੂ ਨੋ, ਕਿਹੜੇ ਪੀਰੀਅਡ ਬਾਰੇ ਜਾਣਨਾ ਚਾਹੁੰਦੇ ਹੋ, ਵਾਈ ਕਿਉਂ ਜਾਣਨਾ ਚਾਹੁੰਦੇ ਹੋ, ਐਂਡ ਹਾਊ ਡੂ ਯੂ ਥਿੰਕ ਯੂ ਕੈਨ ਨੋ ਅਬਾਊਟ ਇਟ, ਤੇ ਤੁਸੀਂ ਇਸ ਬਾਰੇ ਹੋਰ ਕਿਵੇਂ ਜਾਣੋਗੇ। ਸੋ ਫਸਟ ਆਫ ਆਲ ਆਪਾਂ ਕਰਦੇ ਹਾਂ ਜੀ ਵਕੈਬ ਐਂਡ ਈਡੀਅਮ ਕਵਰ। ਫਸਟ ਹੈ ਜੀ ਬਰਨ ਮਿਡਨਾਈਟ ਆਇਲ। ਇਹਦਾ ਮਤਲਬ ਹੁੰਦਾ ਬਹੁਤ ਜ਼ਿਆਦਾ ਮਿਹਨਤ ਕਰਨਾ। ਕੀਨ ਇੰਟਰਸਟ, ਬਹੁਤ ਜ਼ਿਆਦਾ ਇੰਟਰਸਟ ਹੋਣਾ। ਫਰੀडम फाइटर्स, जो आज़ादी के लिए लड़ते हैं, फाइट करते हैं। अराउज का मतलब होंगे कोई इनक्रीज होना, है ना, कोई इंटरस्ट अराउज होया, पैदा होया। फैसीनेट होंगे अट्रैक्ट। सैक्रीफाइस करना होंगे कुर्बानी देना, ठीक है, अपनी जान गवा देना। सर्फ द इंटरनेट, मतलब कि इंटरनेट पर सर्च करनी। लमसम मनी होंगी है, बहुत लार्ज मनी इको टाइम पर देनी। हैफ्टी अमाउंट भी बहुत ज़्यादा अमाउंट में कहा जाता है। डिटरमिनेशन होंगी है दृढ़ता। सो इस टॉपिक की इंट्रो स्टार्ट करते हैं। देयर इज़ नो डाउट इंडिया इज़ अ कंट्री विद रिच हिस्टरी। देयर आर मैनी पर्टिकुलर डेट्स इन इंडियाज़ हिस्टरी सच एज द 15th of August as Independence Day, the 26th of January as Constitution Day, and wars and so on. So कहते इंडिया की रिच हिस्टरी है, रिच पास्ट है, तो काफ़ी सारे डेट्स ने स्पैशल, ठीक है। सो कहते हेयर आई वुड लाइक टू टॉक अबाउट द इंडिपेंडेंस स्टोरी ऑफ इंडिया। सो इंडिपेंडेंस, आज़ादी की स्टोरी बारे गल करना चाहांगा। द स्टोरी इज़ अबाउट द स्ट्रगल ऑफ फ्रीडम फाइटर्स हु बर्न द मिडनाइट ऑयल टू गैट इंडिपेंडेंस फॉर इंडिया। सो कहते ये स्टोरी उन्होंने लाइक फ्रीडम फाइटर्स दी है जिन्होंने कहते बहुत ज़्यादा मेहनत की आज़ादी दिवाउण दे विच। I have a keen interest in history and also I have heard various stories of freedom fighters from my grandparents in my childhood। ਤੇ ਮੇਰਾ ਕਾਫੀ ਜ਼ਿਆਦਾ ਇੰਟਰਸਟ ਹੈ ਹਿਸਟਰੀ 'ਚ, ਤੇ ਮੈਂ ਬਹੁਤ ਸਾਰੀਆਂ ਸਟੋਰੀਜ਼ ਆਪਣੇ ਪੈਰੈਂਟਸ ਤੋਂ ਸੁਣੀਆਂ, ਗ੍ਰੈਂਡ ਪੈਰੈਂਟਸ ਤੋਂ। They often told me about happenings, ਕੀ happenings ਹੋਈਆਂ। Also in my school days, I read history where I ever found more information about it, ਤੇ ਉੱਥੇ ਮੈਨੂੰ ਹੋਰ information ਮਿਲੀ। Actually this is where I aroused my interest in that era। So ਉੱਥੋਂ ਹੀ ਮੇਰਾ ਜਿਹੜਾ ਇੰਟਰਸਟ ਹੈ, ਕਹਿੰਦੇ ਰੁਚੀ ਮੇਰੀ ਪੈਦਾ ਹੋਈ। Moreover, I want to know more about that particular period। मैं होर जानना चाहूँगी because I want to know how freedom fighters such as Bhagat Singh, Chandrasekhar Azad,
ਤੁਸੀਂ ਕੋਈ ਵੀ ਨੇਮ ਲੈ ਸਕਦੇ ਹੋ ਇਹਦੇ ਵਿੱਚ ਐਂਡ ਵੇਰੀਅਸ ਅਦਰ ਫਾਈਟਰਸ ਦੇ ਨੇਮ ਤੁਸੀਂ ਦੱਸ ਸਕਦੇ ਹੋ ਸੈਕਰੀਫਾਈਸ देयर ਲਾਈਵਸ ਟੂ ਗੈਟ ਫਰੀडम ਫਰੋਮ ਬ੍ਰਿਟਿਸ਼ ਰੂਲਰਸ ਸੋ ਕਹਿੰਦੇ ਉਹਨਾਂ ਨੇ ਆਪਣੀਆਂ ਜਾਨਾਂ ਗਵਾਈਆਂ ਕੁਰਬਾਨੀਆਂ ਦਿੱਤੀਆਂ ਵੀ ਕਿੱਦਾਂ ਤਾਂ ਕਰਕੇ ਮੈਂ ਜਾਣਨਾ ਚਾਹੁੰਦੀ ਹਾਂ ਅਪਾਰਟ ਫਰੋਮ ਦੈਟ I am fascinated by the stories of these freedom fighters and the courage and determination they showed to obtain independence ਤੇ ਕਹਿੰਦੇ ਮੈਂ ਇਹਨਾਂ ਫਾਈਟਰਸ ਦੀ ਲਾਈਕ ਬਹੁਤ ਜ਼ਿਆਦਾ ਅਟਰੈਕਟਡ ਵੀ ਹਾਂ ਵੀ ਇਹਨਾਂ ਨੇ ਆਪਣੀ ਲਾਈਫ ਗਵਾਈ ਠੀਕ ਹੈ ਬਹੁਤ ਜ਼ਿਆਦਾ ਦ੍ਰਿੜਤਾ ਰੱਖੀ ਆਜ਼ਾਦੀ ਦਿਵਾਉਣ ਦੇ ਵਿੱਚ eventually I would like to know more about that historical time ਐਂਡ ਤੇ ਵੀ ਕਹਿੰਦੇ ਮੈਂ ਹੋਰ ਜਾਣਨਾ ਚਾਹੁੰਦੀ ਹਾਂ as today is a technological era so I am planning to surf the internet so I can gather more information about it ਸੋ ਕਹਿੰਦੇ ਜਿਵੇਂ ਕਿ ਅੱਜ ਕੱਲ੍ਹ ਟੈਕਨੋਲੋਜੀਕਲ ਐਰਾ ਹੈ ਸੋ ਮੈਂ ਇੰਟਰਨੈਟ 'ਤੇ ਸਰਚ ਕਰੂੰਗੀ ਇਸ ਦੇ ਬਾਰੇ ਅਤੇ ਉੱਥੋਂ ਮੈਂ ਹੋਰ ਇਨਫੋਰਮੇਸ਼ਨ ਕਲੈਕਟ ਕਰੂੰਗੀ ਗੈਦਰ ਮਤਲਬ ਹੁੰਦਾ ਕਲੈਕਟ ਕਰਨਾ ਸੋ ਕਹਿੰਦੇ ਆਈ ਸ਼ੈਲ ਡੂ ਇਟ ਐਜ਼ ਸੂਨ ਐਜ਼ ਪੋਸੀਬਲ ਜਿੰਨਾ ਜਲਦ ਤੋਂ ਜਲਦ ਹੋ ਸਕੇ ਉਨਾ ਜਲਦ ਮੈਂ ਕਰੂੰਗੀ ਸੋ ਇਹ ਸੀਗਾ ਟੌਪਿਕ ਮੋਸਟਲੀ ਇਹ ਟੌਪਿਕ ਸਾਰੇ ਸਟੂਡੈਂਟ ਨੂੰ ਡਿਫਿਕਲਟ ਲੱਗ ਰਿਹਾ ਸੀ ਬਟ ਮੈਂ ਇਸ ਨੂੰ ਬਹੁਤ ਈਜ਼ੀ ਵੇ ਨਾਲ ਬਣਾਇਆ ਅਤੇ ਈਡੀਅਮਸ ਦਾ ਵੀ ਯੂਜ਼ ਕੀਤਾ ਸੋ ਫੋਲੋਅਪਸ ਨੇ ਕਹਿੰਦੇ ਡੂ ਯੂ ਥਿੰਕ ਇਟ ਇਜ਼ ਇੰਪੋਰਟੈਂਟ ਟੂ ਨੋ ਅਬਾਊਟ ਹਿਸਟਰੀ ਇਹ ਜ਼ਰੂਰੀ ਆ ਯੈਸ ਔਰ ਕਹਿੰਦੇ ਨੈਕਸਟ ਕੁਐਸਚਨ ਹੈ ਸ਼ੁੱਡ ਐਵਰੀਵਨ ਲਰਨ ਅਬਾਊਟ ਹਿਸਟਰੀ ਤੇ ਹਰੇਕ ਨੂੰ ਜਾਣਨਾ ਚਾਹੀਦਾ ਯੈਸ ਕਹਿੰਦੇ no doubt everyone should know about the importance of history because through this they can get knowledge about the past and our freedom fighters who fought for our country in order to get independence ਜਿਨ੍ਹਾਂ ਨੇ ਕਹਿੰਦੇ ਲੜਾਈ ਕੀਤੀ ਠੀਕ ਹੈ ਆਪਣੀ ਕੰਟਰੀ ਨੂੰ ਆਜ਼ਾਦੀ ਦਿਵਾਉਣ ਦੇ ਲਈ ਸੈਕੰਡ ਕੁਐਸਚਨ ਹੈ ਹਾਊ ਕੈਨ ਚਿਲਡਰਨ ਲਰਨ ਅਬਾਊਟ ਸਮਝ ਆ ਰਿਹਾ ਬੱਚੇ ਸਾਰਿਆਂ ਨੂੰ ਯੈਸ ਮੈਮ ਠੀਕ ਹੈ ਜੀ ਓਕੇ ਜੀ ਹੁਣ ਕਿਊਜ਼ ਦੇ ਹਿਸਾਬ ਨਾਲ ਦੇਖੋ ਵੀ ਕਿਵੇਂ ਕਰਨਾ ਕਿਉਂਕਿ ਚਲਾਉਣ ਦਾ ਵੀਡੀਓ ਚਲਾਉਣ ਦਾ ਮਕਸਦ ਹੀ ਇਹ ਹੈ ਕਿ ਤੁਸੀਂ ਘਰੇ ਤਾਂ ਕੋਈ ਸੁਣਦਾ ਕੋਈ ਨਹੀਂ ਸੁਣਦਾ ਵੀ ਕਲਾਸ ਨਾਲੇ ਸੁਣੋਗੇ ਨਾਲੇ ਕਿਊਜ਼ ਨੂੰ ਐਕਸਪਲੇਨ ਕਰਨਾ ਪ੍ਰੋਪਰਲੀ ਸਿੱਖੋਗੇ ਠੀਕ ਹੈ ਸੋ ਹੁਣ ਨੈਕਸਟ ਕਰੋ ਜੀ history ਬੱਚੇ ਕਿਵੇਂ ਸਿੱਖ ਸਕਦੇ ਆ ਵੇਰੀਅਸ ਵੇਜ਼ ਨੇ children can learn from books old newspapers museums and art galleries about history because these are reliable source of getting information apart from it children can watch a movie that is based on history ਤੇ ਮੂਵੀ ਵਗੈਰਾ ਤੋਂ ਵੀ ਉਹ ਸਿੱਖ ਸਕਦੇ ਨੇ ਥਰਡ ਕੁਐਸਚਨ ਹੈ what is the difference between learning about history from books and from videos ਕੀ difference ਹੈ On the one hand, while reading a book will help people to increase their concentration power and develop their reading habit, ਜੇ book ਚੋਂ read ਕਰਨਗੇ concentration power boost up ਹੋਗੀ. On the other hand, watching a video can be more effective. It's because visual memories are in the strongest. ਕਿਉਂਕਿ ਜੇ ਆਪਾਂ ਕੁਝ ਦੇਖਦੇ ਹਾਂ ਮਾਈਂਡ 'ਚ ਆਪਣੇ ਜ਼ਿਆਦਾ ਰਹਿ ਜਾਂਦਾ ਹੈ and while watching a video, people somehow tend to be more interested in the thing ਤੇ ਉਹ ਜ਼ਿਆਦਾ interested ਵੀ ਹੁੰਦੇ ਆ Next, fourth question है, do you think it is difficult to protect and preserve historic buildings? ਤੁਹਾਨੂੰ ਕੀ ਲੱਗਦਾ ਹੈ tough ਹੈ ਇਹਨਾਂ like preserve ਕਰਨਾ ਸੰਭਾਲ ਕੇ ਰੱਖਣਾ ਜਾਂ save ਕਰਕੇ ਰੱਖਣਾ historic buildings ਨੂੰ ਕਹਿੰਦੇ yes it is difficult because nowadays people are running towards modernization ਅੱਜ ਕੱਲ੍ਹ ਲੋਕ ਕਹਿੰਦੇ modernization ਦੇ ਵੱਲ ਭੱਜ ਰਹੇ ਨੇ some of them do not care about historical places ਤੇ ਉਹਨਾਂ 'ਚੋਂ ਕੋਈ ਕਹਿੰਦੇ ਪਰਵਾਹ ਹੀ ਨਹੀਂ ਕਰਦੇ historical buildings ਦੀ so apart from this heavy funds are needed for the maintenance of these buildings ਤੇ ਇਸ ਤੋਂ ਇਲਾਵਾ ਕਹਿੰਦੇ ਬਹੁਤ ਜ਼ਿਆਦਾ ਮਨੀ ਵੀ ਜ਼ਰੂਰਤ ਹੁੰਦੀ ਹੈ ਇਹਨਾਂ ਨੂੰ ਮੇਨਟੇਨ ਕਰਕੇ ਰੱਖਣ ਦੀ so who should be next question ਹੈ who should be responsible for protecting historic buildings ਕੌਣ ਰਿਸਪੌਂਸਿਬਲ ਹੈ ਕਹਿੰਦੇ ਵੀ ਇਹਨਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਇਨ ਮਾਈ ਆਈਜ਼ ਔਰ ਇਨ ਮਾਈ ਪੁਆਇੰਟ ਆਫ ਵਿਊ everyone should responsible for protecting historical buildings such as the government public tourist also ਕਿਉਂਕਿ ਉਹ ਵਿਜ਼ਿਟ ਕਰਦੇ ਨੇ so if everyone is involved in the protection of old buildings they can be saved for a long time so ਉਹਨਾਂ ਨੂੰ ਲੰਬੇ ਸਮੇਂ ਤੱਕ ਕਹਿੰਦੇ ਬਚਾ ਕੇ ਰੱਖ ਸਕਦੇ ਨੇ ਸਿਕਸਥ ਕੁਐਸਚਨ ਹੈ ਜੀ who should pay for protecting the historic buildings so कौन pay किस नु pay करना चाहिए कहंदे funds for the preservation of buildings must collect from the government visitors and local people all should participate in the preservation of old buildings because क्योंकि कहंदे ਤਾਂ ਹੀ possible है because it is not possible without their help of them so ਇਹ ਇਹਨਾਂ ਦੀ help ਤੋਂ ਬਿਨਾ possible ਹੀ ਨਹੀਂ ਹੈ ਇਹਨਾਂ ਦੀ preservation ਕਰਨਾ so ਹਰੇਕ ਨੂੰ participate ਕਰਨਾ ਚਾਹੀਦਾ Next question है do people in your country like to visit museums ਕੀ ਤੁਹਾਡੀ country ਦੇ ਲੋਕਾਂ ਨੂੰ museum visit ਕਰਨਾ ਵਧੀਆ ਲੱਗਦਾ ਹੈ there is no doubt ਤੁਸੀਂ ਕਹਿ ਸਕਦੇ ਹੋ Indian like to visit museums so ਉਹਨਾਂ ਨੂੰ ਪਸੰਦ ਹੈ even they pay an entry fee to see museums ਠੀਕ ਹੈ ਚਾਹੇ ਕਹਿੰਦੇ ਉਹਨਾਂ ਨੂੰ entry fees ਵੀ pay ਕਰਨੀ ਪਏ schools also take tours of these kind of ਆਪਾਂ ਕਹਿ ਸਕਦੇ ਹਾਂ schools ਹੈ ਜਿਹੜੇ
ਇਹ ਵੀ ਕਹਿੰਦੇ ਕੀ ਆ ਟੂਰਸ ਲੈ ਕੇ ਜਾਂਦੇ ਆ ਸੋ ਇਹਨੂੰ ਕੰਪਲੀਟ ਕਰ ਸਕਦੇ ਹਾਂ schools also take tours of these places in order to enhance the knowledge of students so I personally think that it is an easy way to learn about historical events ਤੇ ਇੱਕ easy way ਹੈ ਜਿੱਥੇ ਬੱਚੇ ਜਾ ਕੇ ਜਾਂ ਕੋਈ ਵੀ ਜਾ ਕੇ ਕਹਿੰਦੇ ਕੀ ਹੈ ਹਿਸਟਰੀ ਬਾਰੇ ਸਿੱਖ ਸਕਦਾ ਸੋ ਨੈਕਸਟ ਕੁਐਸਚਨ ਹੈ ਜੀ Do people in your country like to visit museum? ਤੁਹਾਡੀ country ਦੇ ਲੋਕਾਂ ਨੂੰ museum visit ਕਰਨਾ ਵਧੀਆ ਲੱਗਦਾ I think that both teenagers and adults have an equal level of craze regarding the visit of museum. ਮੈਨੂੰ ਲੱਗਦਾ ਕਿ equal level of craze ਆ both age groups like to go to virtual museums ਤੇ ਉਹਨਾਂ ਨੂੰ ਕਹਿੰਦੇ virtual museum 'ਚ ਜਾਣਾ ਵਧੀਆ ਲੱਗਦਾ like ਜਿੱਥੇ ਸਾਰੇ images ਹੋਣ visual images ਹੋਣ next question ਹੈ ਜੀ Do you think museum should be free of cost to enter? ठीक है ਤੁਹਾਨੂੰ ਕੀ ਲੱਗਦਾ ਜਿਹੜੀ museum ਦੀ ਐਂਟਰੀ ਫੀਸ ਆ ਉਹ ਨਹੀਂ ਹੋਣੀ ਚਾਹੀਦੀ free of cost ਹੋਣਾ ਚਾਹੀਦਾ no I don't think so ਕਿਉਂਕਿ ਇਹਨਾਂ ਦੀ cost ਕੀ ਹੈ ਇਹਨਾਂ ਨੂੰ ਮੇਨਟੇਨ ਕਰਕੇ ਰੱਖਣ ਦੀ ਬਹੁਤ ਜ਼ਿਆਦਾ ਹੈ the leading factor behind that ਕਹਿੰਦੇ lump sum money is required for the maintenance of museum so ਕਹਿੰਦੇ ਉਹਨਾਂ ਨੂੰ ਬਹੁਤ ਜ਼ਿਆਦਾ amount of money ਚਾਹੀਦੀ ਹੁੰਦੀ ਹੈ if there is an entry fee then it is easier for authorities to manage the funds और तुसी कह सकते हो finance so कहते authority ਨੂੰ easy हो जाएगा manage करना next question है do you think local people and tourists should pay the same amount to enter a museum ਤੁਹਾਨੂੰ ਕੀ ਲੱਗਦਾ ਕਿ same amount pay ਕਰਨੀ ਚਾਹੀਦੀ ਹੈ definitely there should be no discrimination regarding entry fees between locals and foreigners people save money for traveling and I think it is not a good thing to misuse their savings as travelers spend a hefty amount of money during their visit so as they contribute to economy of visiting nations by paying taxes ਕਿਉਂਕਿ ਕਹਿੰਦੇ ਆਲਰੇਡੀ ਉਹ ਬਹੁਤ ਖਰਚਾ ਕਰ ਰਹੇ ਹੁੰਦੇ ਆ ਠੀਕ ਹੈ ਜਿਹੜੇ ਵਿਜ਼ਿਟਰਸ ਹੁੰਦੇ ਆ ਉਹਨਾਂ ਨੂੰ ਟੈਕਸਿਸ ਪੈਂਦੇ ਆ ਸੋ ਮੈਨੂੰ ਲੱਗਦਾ ਜਿਹੜੀ ਇਹ ਕਾਸਟ ਹੈ ਸੇਮ ਹੋਣੀ ਚਾਹੀਦੀ ਆ ਨੈਕਸਟ ਕੁਐਸਚਨ ਹੈ 11th ਹਾਊ ਡੂ ਯੂ ਥਿੰਕ ਦ ਮਿਊਜ਼ੀਅਮਸ ਆਫ ਫਿਊਚਰ ਮਾਈਟ ਬੀ ਡਿਫਰੈਂਟ ਫਰਮ ਦ ਮਿਊਜ਼ੀਅਮ ਆਫ ਟੂਡੇ ਤੁਸੀਂ ਕੀ ਸੋਚਦੇ ਹੋ ਵੀ ਜਿਹੜੇ ਆਉਣ ਵਾਲੇ ਮਿਊਜ਼ੀਅਮਸ ਨੇ ਹਨਾ ਉਹ ਕਿੱਦਾਂ ਦੇ ਹੋਣਗੇ ਕਿੱਦਾਂ ਡਿਫਰੈਂਟ ਹੋਣਗੇ ਅੱਜ ਦੇ ਮਿਊਜ਼ੀਅਮ ਨਾਲੋਂ ਸੋ ਤੁਸੀਂ ਕਹਿ ਸਕਦੇ ਹੋ ਜਿਵੇਂ ਐਡਵਾਂਸਮੈਂਟ ਹੋ ਚੁੱਕੀ ਹੈ ਟੈਕਨੋਲੋਜੀ ਦੇ ਵਿੱਚ ਹਨਾ ਡਿਊ ਟੂ ਦ ਐਡਵਾਂਸਮੈਂਟ ਇਨ ਟੈਕਨੋਲੋਜੀ I think that there will be more establishment of interactive museum so ਕਹਿੰਦੇ ਬਹੁਤ ਅਲੱਗ-ਅਲੱਗ ਤਰੀਕੇ ਦੇ ਮਿਊਜ਼ੀਅਮਸ ਹੋਣਗੇ new activities may be introduced to attract the individuals ਕੁਝ new activities ਹੋਣਗੀਆਂ ਜੋ ਕਿ individuals ਨੂੰ attract ਕਰਨਗੀਆਂ apart from this robots may also be used to guide the tourist in future ਤੇ ਮੈਨੂੰ ਲੱਗਦਾ ਕਿ robots ਵੀ ਹੋਣਗੇ ਜੋ ਕਿ tourist ਨੂੰ guide ਕਰਨਗੇ ਆਉਣ ਵਾਲੇ ਟਾਈਮ ਦੇ ਵਿੱਚ ਮਿਊਜ਼ੀਅਮ ਦੇ ਵਿੱਚ ਸੋ ਓਕੇ ਫਰੈਂਡਸ ਇਹ ਸੀ ਅੱਜ ਦਾ ਕਿਊਕਾ ਟੌਪਿਕ ਜੇ ਤੁਹਾਨੂੰ ਮੇਰੇ ਅੱਜ ਦਾ ਟੌਪਿਕ ਵਧੀਆ ਲੱਗਿਆ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ ਬਾਏ ਬਾਏ ਟੇਕ ਕੇਅਰ ਹੁਣ ਇਹ ਦੱਸੋ ਬੱਚੇ ਇੱਥੇ ਤੱਕ ਕਿਸੇ ਨੂੰ ਕੋਈ ਡਾਊਟ ਰਿਹਾ ਹੋਵੇ ਮੈਮ ਵਰਚੁਅਲ ਦਾ ਮੀਨਿੰਗ ਕੀ ਹੁੰਦਾ ਹੈ ਹੈਲੋ ਮੈਮ ਹਾਂਜੀ ਮੈਮ ਵਰਚੁਅਲ ਦਾ ਮੀਨਿੰਗ ਕੀ ਹੈ ਇੱਕ ਮਿੰਟ ਜੀ ਇਸਦਾ ਮਤਲਬ ਹੁੰਦਾ ਕੋਈ ਵੀ ਚੀਜ਼ ਜਿਹੜੀ ਇਫੈਕਟਿਵ ਹੋਵੇ ਬੱਚੇ ਓਕੇ ਮੈਮ ਠੀਕ ਹੈ ਯੈਸ ਮੈਮ ਦੈਨ ਕਿਸੇ ਨੂੰ ਕੋਈ ਡਾਊਟ ਰਿਹਾ ਹੋਵੇ ਬੱਚੇ ਵੈਸੇ ਤਾਂ ਰਹਿਣਾ ਹੀ ਨਹੀਂ ਚਾਹੀਦਾ No. ਪਹਿਲਾਂ No, ਦੇਖਿਆ ma'am. ਪਹਿਲਾਂ ਆਪਾਂ ਨੂੰ ਕੀ ਮੈਮ ਨੇ ਦਿੱਤੇ ਪਹਿਲਾਂ ਕਿਊਜ਼ ਦਿੱਤੇ ਵੀ ਕੀ ਕਿਊਜ਼ ਨੇ ਫਿਰ ਉਹਨਾਂ ਦੀ ਕੀ ਆਪਣੇ ਈਡੀਅਮਸ ਐਕਸਪਲੇਨ ਕਰੇ ਵੀ ਹਾਂ ਮੈਂ ਇਹ ਈਡੀਅਮ ਲਾਉਂਗਾ ਫਿਰ ਮੈਂ ਇਹ ਵੋਕੈਬ ਲਾਉਂਗਾ ਦੈਨ ਫਿਰ ਪਹਿਲਾ ਫਿਰ ਦੂਸਰਾ ਕਿਊ ਦੈਨ ਫਿਰ ਅਗਲਾ ਕਿਊ ਦੈਨ ਉਸ ਤੋਂ ਬਾਅਦ ਆ ਗਏ ਸੀ ਆਪਣੇ ਫਾਲੋਅਪ ਹੁਣ ਫਾਲੋਅਪ ਦੀ ਲੈਂਥ ਦੇਖੀ ਕੋਈ ਓਵਰ ਲੈਂਥ ਨਹੀਂ ਸੀਗਾ ਠੀਕ ਹੈ ਜੀ ਯੈਸ ਮੈਮ Yes, ਸੋ ਇਹ ma'am. ਹੁਣ ਮੁੜ ਕੇ ਇਹਨੂੰ ਫਿਰ ਇੱਕ ਵਾਰੀ ਘਰੇ ਦੁਬਾਰਾ ਤੋਂ ਰੀਪਲੇ ਕਰਕੇ ਵੀਡੀਓ ਸੁਣਨੀ ਆ ਕਿਉਂ ਸੁਣਨੀ ਆ ਵੀ ਤੁਹਾਡੇ ਪੱਕਾ ਲਾਈਨਾਂ ਦਿਮਾਗ ਦੇ ਵਿੱਚ ਸੈੱਟ ਹੋ ਜਾਣ ਠੀਕ ਹੈ Yes, ma'am. ਸੋ ਇਹਦੇ ਨਾਲ ਮੈਂ ਇੱਕ ਚੀਜ਼ ਹੋਰ ਰਿਵਾਈਜ਼ ਕਰਾਉਣਾ ਚਾਹੁੰਦੀ ਹਾਂ ਤੁਹਾਨੂੰ ਸਾਰਿਆਂ ਨੂੰ
ਘਰ ਕਿਹੜੇ ਆਇਆ ਉੱਥੇ ਘੱਟ ਵਾ ਸੋ ਉਸ ਤੋਂ ਬਾਅਦ ਇੱਕ ਹੋਰ ਦੇਖਦੇ ਹਾਂ ਆਪਾਂ ਸਪੀਕਿੰਗ ਦੀ ਇੰਪਰੂਵਮੈਂਟ ਲਈ ਕਿ ਕਿਵੇਂ ਆਪਾਂ ਉਸ ਦੇ ਵਿੱਚ ਬੈਂਡ ਲੈ ਸਕਦੇ ਹਾਂ। ਹੁਣ ਜਿਹੜੀ ਚੀਜ਼ ਆਪਾਂ ਕਰੀ ਸੀ, ਠੀਕ ਹੈ, ਯੈਸ ਮੈਮ। ਡੇਲੀ ਤੁਹਾਨੂੰ ਕਲਾਸ ਵਿੱਚ ਉਹ ਮੈਂ ਕਰਾਉਣੀ ਹੀ ਹੁੰਦੀ ਆ, ਬਟ ਇੱਕ ਰਿਪੀਟ ਫੇਰ ਕਰਾ ਰਹੇ ਹਾਂ, ਠੀਕ ਹੈ। ਯੈਸ ਮੈਮ। ਸੋ ਦੇਖੋ ਜੀ, ਅੱਜ ਦੀ ਕਲਾਸ ਦੇ ਵਿੱਚ ਮੈਂ ਤੁਹਾਡੇ ਆਡੀਬਲ ਹੈ ਜੀ? ਯੈਸ ਮੈਮ। ਯੈਸ ਮੈਮ। ਯੈਸ ਮੈਮ। ਨਾਲ ਡਿਸਕਸ ਕਰਨ ਜਾ ਰਹੀ ਹਾਂ ਕਿ ਮੋਸਟ ਆਫ ਦਾ ਸਟੂਡੈਂਟਸ ਨੇ ਉਹਨਾਂ ਦਾ ਸਕੋਰ ਹੈ ਜਿਹੜਾ 5.5 ਸਪੀਕਿੰਗ ਦੇ ਵਿੱਚੋਂ ਕਿਉਂ ਰਹਿ ਰਿਹਾ ਹੈ। ਸੋ ਉਹਨਾਂ ਦਾ ਜਿਹੜਾ ਸਕੋਰ ਹੈ ਉਹ ਕਿਉਂ ਨਹੀਂ, ਮਤਲਬ ਕਿ ਉਹ ਪੂਰਾ ਸਕੋਰ ਕਿਉਂ ਨਹੀਂ ਲੈ ਪਾ ਰਹੇ, 7 7.5 ਜਾਂ 6 ਜੇ ਕਿਸੇ ਦੀ ਰਿਕੁਆਇਰਮੈਂਟ ਹੈ ਤਾਂ 6 ਸਕੋਰ ਵੀ ਕਿਉਂ ਨਹੀਂ ਆ ਰਿਹਾ। ਸੋ ਅੱਜ ਆਪਾਂ ਜਿਹੜੀ ਕਲਾਸ ਆ ਉਹਦੇ ਵਿੱਚ ਤੁਹਾਨੂੰ ਕੁਝ ਯੂਜ਼ਫੁਲ ਸੈਂਟੈਂਸਸ ਦੱਸਾਂਗੇ। ਕੋਈ ਕ੍ਰੈਮਿੰਗ ਵਾਲੇ ਸੈਂਟੈਂਸਸ ਨਹੀਂ ਹੈਗੇ, ਬਟ ਇਹ ਇੰਨੇ ਕੁ ਜ਼ਿਆਦਾ ਵਧੀਆ ਸੈਂਟੈਂਸ ਨੇ, ਅਗਰ ਤੁਸੀਂ ਇਹਨਾਂ ਨੂੰ ਆਪਣੀ ਸਪੀਕਿੰਗ ਦੇ ਵਿੱਚ ਯੂਜ਼ ਕਰਦੇ ਹੋ ਤਾਂ ਤੁਹਾਡਾ ਜਿਹੜਾ ਸਕੋਰ ਆ ਬਹੁਤ ਜ਼ਿਆਦਾ ਇੰਪਰੂਵ ਹੋਊਗਾ। ਸਟਾਰਟ ਕਰਦੇ ਹਾਂ ਜੀ ਅੱਜ ਦੀ ਕਲਾਸ। ਮੈਂ ਹਰਪਿੰਦਰ ਕੌਰ, ਤੁਸੀਂ ਦੇਖ ਰਹੇ ਹੋ ਇੰਗਲਿਸ਼ ਵਿਦ ਰੂ। ਸੋ ਫਸਟ ਅੱਜ ਮੈਂ ਐਡ ਕੀਤਾ ਹੈ ਜੀ ਸੋਸ਼ਲ ਬਟਰਫਲਾਈ, ਕਿਉਂਕਿ ਮੋਸਟਲੀ ਜਿਹੜੇ ਪਾਰਟ 1 ਦੇ ਕੁਐਸਚਨਸ ਹੁੰਦੇ ਆ ਨਾ, ਉਹਦੇ ਵਿੱਚ ਆਪਾਂ ਨੂੰ ਇਦਾਂ ਦਾ ਕੁਐਸਚਨ ਪੁੱਛ ਲਿਆ ਜਾਂਦਾ ਹੈ, ਆਰ ਯੂ ਅ ਸੋਸ਼ਲ ਪਰਸਨ, ਠੀਕ ਹੈ, ਵੀ ਤੁਸੀਂ ਸੋਸ਼ਲ ਪਰਸਨ ਹੋ ਜਾਂ ਤੁਹਾਨੂੰ ਸੋਸ਼ਲਾਈਜ਼ ਕਰਨਾ ਵਧੀਆ ਲੱਗਦਾ, ਤਾਂ ਤੁਸੀਂ ਉੱਥੇ ਇਹ ਵਰਡ ਯੂਜ਼ ਕਰ ਸਕਦੇ ਹੋ ਵੀ ਮੈਂ ਇੱਕ ਸੋਸ਼ਲ ਬਟਰਫਲਾਈ ਹਾਂ। ਇਹਦਾ ਮਤਲਬ ਇਹ ਕਿ ਜਿਹੜੇ ਪਰਸਨ ਨੂੰ ਦੂਜਿਆਂ ਦੇ ਨਾਲ ਇੰਟਰੈਕਟ ਕਰਨਾ ਵਧੀਆ ਲੱਗਦਾ ਹੋਵੇ, ਕਮਿਊਨੀਕੇਟ ਕਰਨਾ ਵਧੀਆ ਲੱਗਦਾ ਹੋਵੇ, ਤਾਂ ਤੁਸੀਂ ਇੱਕ ਫਿਕਸ ਸੈਂਟੈਂਸ ਰੱਖ ਸਕਦੇ ਹੋ, ਵੈਲ ਆਈ ਕੰਸੀਡਰ ਮਾਈਸੈਲਫ ਐਜ਼ ਅ ਸੋਸ਼ਲ ਬਟਰਫਲਾਈ, that's why I like to interact with different kind of people. This not only broadens my understanding but also improves my communication skills. ਤਾਂ ਤੁਸੀਂ ਅਗਰ ਇਦਾਂ ਦਾ ਸੈਂਟੈਂਸ ਉੱਥੇ ਯੂਜ਼ ਕਰਦੇ ਹੋ, ਇਹਦੇ ਨਾਲ ਨਾਲੇ ਤਾਂ ਸਟਰਕਚਰ ਕਵਰ ਹੋ ਗਈ ਤੇ ਨਾਲੇ ਤੁਹਾਨੂੰ ਸੋਚਣ ਦੀ ਉੱਥੇ ਲਾਈਕ ਵੀ ਕੋਈ ਵੀ ਤੁਹਾਡਾ ਪੌਜ਼ ਨਹੀਂ ਆਊਗਾ ਸਪੀਕਿੰਗ ਦੇ ਵਿੱਚ। ਹੁਣ broaden ਦਾ ਮੀਨਿੰਗ ਕੀ ਹੁੰਦਾ ਹੈ ਵੀ ਇੰਪਰੂਵ ਹੋਏਗੀ ਤੁਹਾਡੀ ਅੰਡਰਸਟੈਂਡਿੰਗ, ਠੀਕ ਹੈ ਜੀ। ਸੋ ਇਸ ਤਰ੍ਹਾਂ ਦੇ ਜਿਹੜੇ ਸੈਂਟੈਂਸ ਆ ਯੂਜ਼ ਕਰਿਆ ਕਰੋ ਸਪੀਕਿੰਗ ਦੇ ਵਿੱਚ। ਹੁਣ ਇਸੇ ਤਰ੍ਹਾਂ ਮੈਂ ਸੈਕਿੰਡ ਇੱਥੇ ਯੂਜ਼ ਕੀਤਾ ਹੈ ਈਡੀਅਮ ਪੈਸੇਂਜਰ ਆਫ ਦਾ ਸੇਮ ਲੇਨ, ਹੈ ਨਾ। ਸੋ ਮਤਲਬ ਕਿ ਤੁਸੀਂ ਵੀ ਕੋਈ ਸੇਮ ਉਹਦੇ ਵਿੱਚ ਹੀ ਇੱਕ ਉਹਦੇ ਕੀ ਹੈ ਪੈਸੇਂਜਰ ਹੋ, ਮਤਲਬ ਕਿ ਇੱਕ ਕਿਊ ਹੈ ਜਾਂ ਇੱਕ ਲਾਈਨ ਆ, ਉਹਦੇ ਵਿੱਚ ਤੁਸੀਂ ਵੀ ਖੜੇ ਹੋ। ਵੈਲ ਨੰਬਰ ਆਫ ਪੀਪਲ ਇਨ ਮਾਈ ਕੰਟਰੀ ਲਾਈਕ ਸ਼ੋਪਿੰਗ, ਜਿਵੇਂ ਕਿ ਕਹਿੰਦੇ ਵੀ ਮੇਰੀ ਕੰਟਰੀ ਦੇ ਵਿੱਚ ਲੋਕਾਂ ਨੂੰ ਸ਼ੋਪਿੰਗ ਪਸੰਦ ਹੈ, ਐਂਡ ਆਈ ਐਮ ਦਾ ਪੈਸੇਂਜਰ ਆਫ ਦਾ ਸੇਮ ਲੇਨ, ਤੇ ਮੈਨੂੰ ਵੀ ਮਤਲਬ ਕਿ ਸ਼ੋਪਿੰਗ ਪਸੰਦ ਆ। ਮਤਲਬ ਕਿ ਜਦੋਂ ਤੁਸੀਂ ਇੱਕ ਚੁਆਇਸ ਦੱਸਣੀ ਹੋਵੇ ਵੀ ਮੈਨੂੰ ਵੀ ਪਸੰਦ ਆ, ਤਾਂ ਤੁਸੀਂ ਇਦਾਂ ਦਾ ਯੂਜ਼ ਕਰ ਸਕਦੇ ਹੋ ਈਡੀਅਮ। ਇਸੇ ਤਰ੍ਹਾਂ ਥਰਡ ਹੈ ਜੀ ਲਾਈਕ ਅ ਫਿਸ਼ ਆਊਟ ਆਫ ਵਾਟਰ, ਠੀਕ ਹੈ। ਫਿਸ਼ ਆਊਟ ਆਫ ਵਾਟਰ ਦਾ ਮਤਲਬ ਇਹੀ ਹੁੰਦਾ ਨਾ ਵੀ ਪਾਣੀ ਦੇ ਵਿੱਚੋਂ ਫਿਸ਼ ਨੂੰ ਬਾਹਰ ਕੱਢ ਦੇਣਾ, ਮਤਲਬ ਕਿ ਜਦੋਂ ਤੁਸੀਂ ਨਰਵਸਨੈਸ ਹੋਵੋ ਜਾਂ ਤੁਸੀਂ ਤੁਹਾਡੇ 'ਚ ਕੌਨਫੀਡੈਂਸ ਨਾ ਹੋਵੇ। ਸੋ ਇਹਦੇ ਵਿੱਚ ਤੁਸੀਂ ਸੈਂਟੈਂਸ ਬਣਾ ਸਕਦੇ ਹੋ, ਆਈ ਐਮ ਨਾਟ ਪਰਟੀਕੂਲਰਲੀ ਫੌਂਡ ਆਫ ਸਪੀਕਿੰਗ ਇਨ ਪਬਲਿਕ। ਫੌਂਡ ਆਫ ਦਾ ਮਤਲਬ ਮੈਂ ਹੁੰਦਾ ਸ਼ੌਕੀਨ, ਇੱਥੇ ਨਾਟ ਲੱਗਿਆ, ਸੋ ਮੈਂ ਕੋਈ ਐਡਾ ਸ਼ੌਕੀਨ ਨਹੀਂ ਆ। ਸੋ ਵੈਨ ਮਾਈ ਟੀਚਰ ਆਸਕਡ ਮੀ ਟੂ ਗਿਵ ਅ ਸਪੀਚ ਇਨ ਫਰੰਟ ਆਫ ਕਲਾਸ ਆਈ ਫੈਲਟ ਲਾਈਕ ਅ ਫਿਸ਼ ਆਊਟ ਆਫ ਵਾਟਰ, ਵੀ ਜਦੋਂ ਮੈਨੂੰ ਪਬਲਿਕ ਸਪੀਚ ਦੇ ਲਈ ਕਿਹਾ ਗਿਆ ਦੈਨ ਮੈਨੂੰ ਕੀ ਸੀ, ਨਰਵਸਨੈਸ ਹੋਈ। ਨੈਕਸਟ ਇਜ਼ ਰੇਨੀ ਡੇਜ਼।
ਹੁਣ ਰੇਨੀ ਡੇਜ਼ ਤਾਂ ਮੋਸਟਲੀ ਕੀ ਹੈ ਵੀ ਆਪਾਂ ਉੱਦਾਂ ਰੇਨ ਨੂੰ ਕਹਿ ਦਿੰਦੇ ਹਾਂ ਹਨਾ। ਇਹ ਰੇਨੀ ਡੇਜ਼ ਦਾ ਇੱਥੇ ਮਤਲਬ ਜੋ ਹੈ ਫਿੱਟ ਹੋ ਰਿਹਾ, ਉਹਦਾ ਮਤਲਬ ਹੁੰਦਾ ਵੀ ਜਿਹੜੇ ਆਪਾਂ ਕਹਿ ਦਈਏ ਵੀ ਆਪਣੇ ਮਾੜੇ ਦਿਨ ਹਨਾ, ਬੁਰੇ ਦਿਨ ਆਪਾਂ ਕਹਿ ਦਈਏ। ਸੋ ਇਹ ਤੁਸੀਂ ਕਿੱਦਾਂ ਯੂਜ਼ ਕਰ ਸਕਦੇ ਹੋ, children should save money as it can prove beneficial during rainy days। ਸੋ ਬੱਚਿਆਂ ਨੂੰ ਕਹਿੰਦੇ ਪੈਸੇ ਨੇ ਜਿਹੜੇ ਸੇਵ ਕਰਨੇ ਚਾਹੀਦੇ ਆ, ਕਿਉਂਕਿ ਉਹਨਾਂ ਦੇ ਲਈ ਬੈਨੀਫੀਸ਼ੀਅਲ ਹੋਣਗੇ। ਕਦੋਂ? ਜਦੋਂ ਉਹਨਾਂ ਦੇ ਮਾੜੇ ਦਿਨ ਹੋਣਗੇ। ਸੋ ਇਦਾਂ ਦੀਆਂ ਲਾਈਨਸ ਜਾਂ ਤੁਸੀਂ ਸੈਂਟੈਂਸਿਸ ਯੂਜ਼ ਕਰਦੇ ਹੋ ਆਪਣੀ ਸਪੀਕਿੰਗ ਦੇ ਵਿੱਚ, ਇੱਕ ਤਾਂ ਇਹ ਬਹੁਤ ਜ਼ਿਆਦਾ ਵਧੀਆ ਹੋ ਜਾਂਦੇ ਆ, ਕੰਪਲੈਕਸ ਹੋ ਜਾਂਦੇ ਆ, ਪਲੱਸ ਈਡੀਅਮ ਦਾ ਯੂਜ਼ ਹੋ ਜਾਂਦਾ। ਜਿਵੇਂ ਕਿ ਜਿਹੜੀ ਅੱਜ ਕੱਲ੍ਹ ਸਪੀਕਿੰਗ ਹੋ ਰਹੀ ਆ ਰੀਅਲ ਐਗਜ਼ਾਮ ਦੇ ਵਿੱਚ, ਉਹਦੇ ਵਿੱਚ ਪਾਰਟ 1 ਕੁਐਸਚਨਸ ਦੇ ਉੱਤੇ ਹੀ ਵਾਈ ਜ਼ਿਆਦਾ ਪੁੱਛਿਆ ਜਾ ਰਿਹਾ ਹੈ। ਸੋ ਉਹਨਾਂ ਵਾਈ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਡੀ ਸਪੀਕਿੰਗ ਨਹੀਂ ਵਧੀਆ, ਤਾਂ ਤੁਸੀਂ ਉੱਥੇ ਨਰਵਸ ਨਹੀਂ ਹੋਣਾ ਹੈਗਾ, ਤੁਸੀਂ ਉਹ ਵਾਈ ਨੂੰ ਕਲੀਅਰ ਕਰਨਾ। 5th ਹੈ ਜੀ ਬਰਨ ਦਾ ਮਿਡਨਾਈਟ ਆਇਲ। ਇਹਦਾ ਮਤਲਬ ਬਹੁਤ ਜ਼ਿਆਦਾ ਹਾਰਡ ਵਰਕ ਕਰਨਾ, ਠੀਕ ਆ। ਇੱਕ ਸਿੰਪਲੀ ਹਾਰਡ ਵਰਕ ਕਹਿਣਾ, ਇੱਕ ਤੁਸੀਂ ਕਹਿਣਾ ਬਰਨ ਦਾ ਮਿਡਨਾਈਟ ਆਇਲ, ਡੈਫੀਨੇਟਲੀ ਜ਼ਿਆਦਾ ਵਧੀਆ ਇਹੀ ਹੋਗਾ। ਸੋ ਤੁਸੀਂ ਇਹਨੂੰ ਰਿਲੇਟ ਕਰ ਸਕਦੇ ਹੋ, ਡਿਊਰਿੰਗ ਮਾਈ ਸੀਨੀਅਰ ਸੈਕੰਡਰੀ ਐਜੂਕੇਸ਼ਨ ਆਈ ਬਰਨ ਦਾ ਮਿਡਨਾਈਟ ਆਇਲ ਟੂ ਅਚੀਵ ਫਲਾਈਂਗ ਕਲਰਸ। ਫਲਾਈਂਗ ਕਲਰਸ ਦਾ ਮਤਲਬ ਹੁੰਦਾ ਗੁੱਡ ਮਾਰਕਸ, ਵੀ ਬਹੁਤ ਵਧੀਆ ਮਾਰਕਸ ਦੇ ਲਈ ਕਹਿੰਦੇ ਮੈਂ ਕੀ ਕੀਤੀ, ਬਹੁਤ ਜ਼ਿਆਦਾ ਸਖਤ ਮਿਹਨਤ ਕੀਤੀ। 6th ਹੈ ਜੀ ਫੁੱਲ ਆਫ ਬੀਨਸ। ਫੁੱਲ ਆਫ ਬੀਨਸ ਦਾ ਮਤਲਬ ਹੁੰਦਾ ਐਨਰਜੈਟਿਕ। ਈਵਨ ਦੋ, ਭਾਵੇਂ ਕਿ ਕਹਿੰਦੇ ਇਟ ਵਾਜ਼ ਲੇਟ ਆਫ ਨਾਈਟ ਆਈ ਵਾਜ਼ ਸਟਿਲ ਫੁੱਲ ਆਫ ਬੀਨਸ ਐਂਡ ਰੈਡੀ ਟੂ ਡਾਂਸ ਦ ਨਾਈਟ ਅਵੇ। ਭਾਵੇਂ ਕਹਿੰਦੇ ਬਹੁਤ ਟਾਈਮ ਹੋ ਚੁੱਕਿਆ ਸੀ, ਬਟ ਫਿਰ ਵੀ ਮੇਰੇ 'ਚ ਫੁੱਲ ਐਨਰਜੀ ਸੀ ਡਾਂਸ ਕਰਨ ਦੇ ਲਈ ਪੂਰੀ ਰਾਤ। ਨੈਕਸਟ ਇਜ਼ ਟੂ ਗੈਟ ਰਿਡ ਆਫ, ਛੁਟਕਾਰਾ ਪਾਉਣਾ, ਜਿਵੇਂ ਆਪਾਂ ਕਹਿੰਦੇ ਹੁੰਦੇ ਆ। ਅਨੈਸਟਲੀ ਸਪੀਕਿੰਗ, ਹੁਣ ਕਈ ਬੱਚੇ ਇਹਨੂੰ ਅਨੈਸਟਲੀ ਦੀ ਜਗ੍ਹਾ ਕੀ ਬੋਲਦੇ ਆ, ਹੋਨੈਸਟਲੀ, ਐਚ ਦੀ ਸਾਊਂਡ ਨਹੀਂ ਆਉਣੀ ਚਾਹੀਦੀ। ਅਨੈਸਟਲੀ ਸਪੀਕਿੰਗ, planting trees is crucial for preserving environment and it also helps to get rid of various pollutions। ਸੋ ਕਹਿੰਦੇ ਜਿਵੇਂ ਟਰੀਜ਼ ਲਗਾਉਣਾ ਹਨਾ, ਵੀ ਆਪਣੇ ਇਨਵਾਇਰਨਮੈਂਟ ਨੂੰ ਪ੍ਰੀਜ਼ਰਵ ਕਰਦਾ, ਬਚਾਉਂਦਾ, ਤੇ ਹੋਰ ਇਹ ਕਿਸ 'ਚ ਹੈਲਪ ਕਰਦਾ, ਪੋਲਿਊਸ਼ਨ ਤੋਂ ਬਚਾਉਂਦਾ। ਨੈਕਸਟ ਇਜ਼ ਡਿਪਰਾਈਵ ਆਫ, ਠੀਕ ਹੈ, ਲੈਕ ਆਫ, ਜਿਹਨੂੰ ਆਪਾਂ ਕਹਿੰਦੇ ਆ ਵੰਚਿਤ ਰਹਿ ਜਾਣਾ। ਸੋ ਗਵਰਨਮੈਂਟ ਸ਼ੁੱਡ ਐਕਟ ਸਵਿਫਟਲੀ ਔਰ ਸਮੂਥਲੀ ਸੋ ਦੈਟ ਦ ਅਫੈਕਟਡ ਪੀਪਲ ਆਰ ਨਾਟ ਡਿਪਰਾਈਵਡ ਆਫ ਟਾਈਮਲੀ ਹੈਲਪ। ਗਵਰਨਮੈਂਟ ਨੂੰ ਕੀ ਕਰਨਾ ਚਾਹੀਦਾ, ਵੀ ਰੂਲਸ ਜਾਂ ਰੈਗੂਲੇਸ਼ਨ, ਵੀ ਕੰਮ ਚੰਗੀ ਤਰ੍ਹਾਂ ਕਰਨਾ ਚਾਹੀਦਾ, ਤਾਂ ਕਿ ਜਿਹੜੇ ਲੋਕ ਅਫੈਕਟ ਹੋਏ ਨੇ, ਕਿਸੇ ਵੀ ਚੀਜ਼ ਤੋਂ ਅਫੈਕਟ ਹੋਏ ਨੇ, ਠੀਕ ਹੈ, ਜਿਵੇਂ ਹੁਣ ਫਲੱਡ ਆਏ ਸੀ ਉਹਦੇ ਤੁਸੀਂ ਰਿਲੇਟ ਕਹਿ ਸਕਦੇ ਹੋ, ਤਾਂ ਕਿ ਜਿਹੜੇ ਲੋਕ ਨੇ ਕਹਿੰਦੇ ਟਾਈਮਲੀ ਹੈਲਪ ਤੋਂ ਵੰਚਿਤ ਨਾ ਰਹਿ ਜਾਣ। 9th ਹੈ ਜੀ ਬਿਬਲੀਓਫਾਈਲ। ਬਿਬਲੀਓਫਾਈਲ ਤੁਸੀਂ ਯੂਜ਼ ਕਰ ਸਕਦੇ ਹੋ ਪਾਰਟ 1 ਦੇ ਵਿੱਚ। ਕਿੱਦਾਂ? ਕਿਉਂਕਿ ਮੋਸਟਲੀ ਕੁਐਸਚਨ ਪੁੱਛੇ ਜਾਂਦੇ ਹੁੰਦੇ ਆ ਰੀਡਿੰਗ ਦੇ ਉੱਤੇ, ਤਾਂ ਤੁਸੀਂ ਕਹਿ ਸਕਦੇ ਹੋ ਐਜ਼ ਆਈ ਐਮ ਅ ਬਿਬਲੀਓਫਾਈਲ ਪਰਸਨ ਆਈ ਟੈਂਡ ਟੂ ਦਾ ਮਤਲਬ ਹੁੰਦਾ ਲਾਈਕ ਟੂ read distinct kind of books. This not only helps me expand knowledge but also to improve my vocabulary। ਸੋ ਇਹਦੇ ਨਾਲ ਮੇਰੀਆਂ ਦੋ ਚੀਜ਼ਾਂ ਕੀ ਹੋ ਜਾਂਦੀਆਂ ਨੇ, ਇੰਪਰੂਵ ਹੁੰਦੀਆਂ ਨੇ। ਉਹ ਆਪਾਂ ਨਾਟ ਓਨਲੀ ਤੇ ਬਟ ਆਲਸੋ ਨਾਲ ਦੱਸ ਸਕਦੇ ਹਾਂ। ਹੁਣ ਨੈਕਸਟ ਇਜ਼ ਮਲਟੀਲਿੰਗੁਅਲ, ਠੀਕ ਆ। ਲੈਂਗੁਏਜ ਤੇ ਕੁਐਸਚਨਸ ਆਉਂਦੇ ਆ ਜਿਵੇਂ ਪਾਰਟ 1 ਦੇ ਵਿੱਚ, ਤਾਂ ਤੁਸੀਂ ਉੱਥੇ ਯੂਜ਼ ਕਰ ਸਕਦੇ ਹੋ ਵੀ ਮੈਂ ਇੱਕ ਮਲਟੀਲਿੰਗੁਅਲ ਪਰਸਨ ਆ, ਜਿਸ ਨੂੰ ਇੱਕ ਤੋਂ ਜ਼ਿਆਦਾ ਲੈਂਗੁਏਜਸ ਆਉਂਦੀਆਂ, ਜਾਂ ਬਾਇਲਿੰਗੁਅਲ ਕਹਿ ਸਕਦੇ ਹੋ। As far as I am concerned, it is worthwhile for everyone to be multilingual। ਕਹਿੰਦੇ ਹਰੇਕ ਨੂੰ ਮਤਲਬ ਕਿ ਇੱਕ ਤੋਂ ਜ਼ਿਆਦਾ ਲੈਂਗੁਏਜਸ ਜੇ ਆਉਂਦੀਆਂ ਤਾਂ ਉਹਦੇ ਲਈ ਕੀ ਆ, ਫਾਇਦੇਮੰਦ ਆ, ਵਰਥਵਾਈਲ, ਫਾਇਦੇਮੰਦ ਆ। This skill becomes valuable when a person migrates to different place as it helps them adapt and survive more easily। ਸੋ ਕਹਿੰਦੇ ਜੇ ਕੋਈ ਪਰਸਨ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਮੂਵ ਹੁੰਦਾ ਤਾਂ ਉੱਥੋਂ ਮਤਲਬ ਕਿ ਉੱਥੋਂ ਦੇ ਨੇਚਰ ਨੂੰ ਜਾਂ ਉੱਥੋਂ ਦੇ ਇਨਵਾਇਰਨਮੈਂਟ ਨੂੰ ਅਡੈਪਟ ਕਰਨਾ ਈਜ਼ੀ ਹੋ ਜਾਂਦਾ ਤੇ ਈਜ਼ੀਲੀ ਸਰਵਾਈਵ ਕਰ ਪਾਉਂਦਾ ਜੇ ਉਹ ਮਲਟੀਲਿੰਗੁਅਲ ਆ। ਠੀਕ ਹੈ ਜੀ। ਸੋ ਇਹ ਜਿਹੜੇ ਸੈਂਟੈਂਸਿਸ ਨੇ ਕਾਫੀ ਜ਼ਿਆਦਾ ਯੂਜ਼ਫੁਲ ਨੇ। ਹੁਣ ਇਸ ਤੋਂ ਨੈਕਸਟ ਜਿਹੜਾ ਸੈਂਟੈਂਸ ਹੈ ਜੀ 11th, ਠੀਕ ਹੈ। ਸੋ ਇਹਦੇ ਵਿੱਚ ਆਪਾਂ ਨੇ ਯੂਜ਼ ਕੀਤਾ ਹੋਇਆ ਹੈ ਡਾਊਨ ਇਨ ਦਾ ਡੰਪਸ। ਡਾਊਨ ਇਨ ਦਾ ਡੰਪਸ ਦਾ ਮਤਲਬ ਕੀ ਹੁੰਦਾ, ਜਦੋਂ ਤੁਸੀਂ ਬਹੁਤ ਜ਼ਿਆਦਾ ਲੋ ਫੀਲ ਕਰਦੇ ਹੋ, ਠੀਕ ਹੈ। ਸੋ ਇਹ ਸਪੀਕਿੰਗ 'ਚ ਮੋਸਟਲੀ ਕਿਊ ਕਾਰਡ 'ਚ ਯੂਜ਼ ਹੋ ਜਾਂਦਾ ਹੈ। A couple of months ago when I received my exams results I was feeling down in the dumps। ਬਹੁਤ ਜ਼ਿਆਦਾ ਲੋ ਫੀਲ ਕਰਨਾ ਤਾਂ ਤੁਸੀਂ ਇੱਥੇ ਇਹ ਯੂਜ਼ ਕਰ ਸਕਦੇ ਹੋ। ਨੈਕਸਟ ਇਜ਼ ਹਾਰਡ ਨਟ ਟੂ ਕ੍ਰੈਕ, ਜੋ ਬਹੁਤ ਜ਼ਿਆਦਾ ਡਿਫਿਕਲਟ ਹੋਵੇ, ਹੈ ਨਾ, ਵੀ ਆਪਾਂ ਨੂੰ ਲੱਗੇ ਵੀ ਇਹ ਚੀਜ਼ ਤਾਂ ਮੇਰੇ ਤੋਂ ਹੋਣੀ ਨਹੀਂ ਆ, ਬਟ ਕੁਛ ਵੀ ਡਿਫਿਕਲਟ ਨਹੀਂ ਹੁੰਦਾ ਅਗਰ ਤੁਸੀਂ ਹਾਰਡ ਵਰਕ ਕਰਦੇ ਹੋ। ਕੋਈ ਵੀ ਐਗਜ਼ਾਮ ਆ, ਚਾਹੇ ਕੰਪੀਟੀਟਿਵ ਐਗਜ਼ਾਮ ਆ, ਚਾਹੇ ਆਇਲਸ ਦਾ ਐਗਜ਼ਾਮ ਆ, ਅਗਰ ਤੁਸੀਂ ਹਾਰਡ ਵਰਕ ਕਰੋਗੇ ਤਾਂ ਡੈਫੀਨੇਟਲੀ ਉਹਦਾ ਰਿਜ਼ਲਟ ਤੁਹਾਨੂੰ ਮਿਲੇਗਾ ਹੀ ਮਿਲੇਗਾ।
ਸੋ ਇਹ ਤੇ ਤੁਸੀਂ ਕਿੱਦਾਂ ਦਾ ਸੈਂਟੈਂਸ ਬਣਾ ਸਕਦੇ ਹੋ ਲਾਈਕ ਤੁਸੀਂ ਕਹਿ ਸਕਦੇ ਹੋ ਲਰਨਿੰਗ ਅਬਾਊਟ ਕੁਕਿੰਗ ਠੀਕ ਹੈ ਜਾਂ ਕੋਈ ਵੀ ਐਨੀ ਸਕਿੱਲ ਤੁਸੀਂ ਕਹਿ ਸਕਦੇ ਹੋ ਇਨੀਸ਼ੀਅਲੀ ਵਾਜ਼ ਅ ਹਾਰਡ ਨਟ ਟੂ ਕਰੈਕ ਫॉर ਮੀ ਪਹਿਲਾਂ ਤਾਂ ਕਹਿੰਦੇ ਮੈਨੂੰ ਸ਼ੁਰੂਆਤ 'ਚ ਟਫ ਲੱਗਿਆ ਕੋਈ ਵੀ ਕੰਮ ਅਗਰ ਆਪਾਂ ਸ਼ੁਰੂ ਕਰਦੇ ਹਾਂ ਤਾਂ ਆਪਾਂ ਨੂੰ ਟਫ ਲੱਗਦਾ ਫਿਰ ਬਟ ਆਫਟਰ ਕੰਸਿਸਟੈਂਟ ਪ੍ਰੈਕਟਿਸ ਕੰਸਿਸਟੈਂਟ ਦਾ ਮਤਲਬ ਰੈਗੂਲਰ ਪ੍ਰੈਕਟਿਸ ਦੇ ਨਾਲ ਇਟ ਬਿਕੇਮ ਅ ਪੀਸ ਆਫ ਕੇਕ ਉਹ ਮੇਰੇ ਲਈ ਬਹੁਤ ਜ਼ਿਆਦਾ ਈਜ਼ੀ ਹੋ ਗਿਆ ਪੀਸ ਆਫ ਕੇਕ ਅਗੇਨ ਆਪਾਂ ਅਨਦਰ ਈਡੀਅਮ ਯੂਜ਼ ਕੀਤਾ ਐਂਡ ਨਾਓ ਆਈ ਹੈਵ ਅ ਗੁੱਡ ਗ੍ਰਾਸਪ ਆਫ ਕੁਕਿੰਗ ਜਾਂ ਗੁੱਡ ਹੈਂਡ ਇਨ ਕੁਕਿੰਗ ਸੋ ਹੁਣ ਮਿਹਨਤ ਕਰਨ ਦੇ ਨਾਲ ਠੀਕ ਹੈ ਉਹ ਮੇਰੇ ਲਈ ਈਜ਼ੀ ਹੋ ਗਿਆ ਤੇ ਹੁਣ ਉਹਦੇ ਵਿੱਚ ਮੇਰਾ ਕਹਿੰਦੇ ਗੁੱਡ ਗ੍ਰਾਸਪਿੰਗ ਪਾਵਰ ਹੈ ਮੇਰੀ ਕੁਕਿੰਗ ਦੇ ਵਿੱਚ ਠੀਕ ਹੈ ਫਰੈਂਡਸ ਸੋ ਸੇਮ ਇਹੀ ਨਿਯਮ ਤੁਹਾਡੇ ਤੇ ਲਾਗੂ ਹੁੰਦਾ ਜੇ ਤੁਸੀਂ ਹਾਰਡ ਵਰਕ ਕਰਦੇ ਹੋ ਜੇ ਤੁਸੀਂ ਪੜ੍ਹਦੇ ਹੋ ਜਿਹੜੀਆਂ ਤੁਹਾਨੂੰ ਵੀਡੀਓਜ਼ ਜਾਂ ਸ਼ੇਅਰ ਕਰਦੇ ਆ ਮੈਂ ਜਾਂ ਜੋ ਵੀ ਤੁਹਾਨੂੰ ਕਲਾਸ ਦੇ ਵਿੱਚ ਕਰਵਾਇਆ ਜਾਂਦਾ ਅਗਰ ਤੁਸੀਂ ਉਹਨਾਂ ਨੂੰ ਰੀਡ ਐਂਡ ਰਾਈਟ ਕਰਦੇ ਹੋ ਤਾਂ ਤੁਹਾਡੇ ਲਈ ਬਹੁਤ ਜ਼ਿਆਦਾ ਹੈਲਪਫੁਲ ਹੋਣਗੇ ਓਕੇ ਫਰੈਂਡਸ ਥੈਂਕ ਯੂ ਬਾਏ ਬਾਏ ਓਕੇ ਰਜੇ ਸਾਰਿਆਂ ਨੂੰ ਕਲੀਅਰ ਹੋਇਆ ਯੈਸ ਮੈਮ ਯੈਸ ਮੈਮ ਮੈਮ ਕੇਕ ਦਾ ਮੀਨਿੰਗ ਈਜ਼ੀ ਹੁੰਦਾ ਵਾ ਕਿ ਕਿਸਕਾ ਬੱਚੇ ਪੀਸ ਆਫ ਕੇਕ ਹਾਂਜੀ ਕੋਈ ਵੀ ਟਾਸਕ ਜਦੋਂ ਤੁਹਾਡੇ ਲਈ ਬਹੁਤ ਈਜ਼ੀ ਹੋਵੇ ਮੈਮ ਹੈਲੋ ਹਾਂਜੀ ਡੈਪਟ ਮੀਨਸ ਕੀ ਹੁੰਦਾ ਜੀ ਕਿਹੜਾ ਪੁੱਛ ਰਹੇ ਹੋ ਜੀ ਅਡੈਪਟ ਅਡੈਪਟ ਹਾਂਜੀ ਕਿਸੇ ਚੀਜ਼ ਨੂੰ ਅਪਣਾ ਲੈਣਾ ਓਕੇ ਜੀ ਠੀਕ ਹੈ ਜੀ ਸੋ ਕਿਸੇ ਨੂੰ ਡਾਊਟ ਰਿਹਾ ਹੋਵੇ ਅੱਜ ਆਪਾਂ 2 ਵੀਡੀਓ ਸੁਣੀਆਂ ਇੱਕ ਤਾਂ ਜਿਹੜੀ ਆਪਾਂ ਡੇਲੀ ਕਲਾਸ 'ਚ ਕਰਦੇ ਹਾਂ ਵੀ ਕਿਵੇਂ ਫਰੇਜ਼ ਤੇ ਈਡੀਅਮਸ ਯੂਜ਼ ਕਰਨੇ ਸੀ ਇੱਕ ਸੀਗੀ ਹਿਸਟੋਰੀਕਲ ਪੀਰੀਅਡ ਵਾਲੀ ਦੋਨਾਂ 'ਚ ਡਾਊਟ ਬੱਚੇ ਨੋ ਮੈਮ ਸੋ ਘਰੇ ਵੀਡੀਓ ਸੁਣ ਲਿਆ ਕਰੋ ਅੱਜ ਤੁਹਾਨੂੰ ਸੁਣਾਉਣ ਦਾ ਮਕਸਦ ਹੀ ਇਹ ਸੀ ਵੀ ਤੁਹਾਨੂੰ ਪਤਾ ਲੱਗ ਜੇ ਵੀ ਇਨਫੋਰਮੇਟਿਵ ਹੈਗੀਆਂ ਨੇ ਬਹੁਤ ਜ਼ਿਆਦਾ ਹੀ ਨੇ ਜੀ ਜੇ ਤੁਸੀਂ ਕਰੋਗੇ ਤਾਂ ਤੁਹਾਡਾ ਹੀ ਫਾਇਦਾ ਇਸ ਚੀਜ਼ 'ਚ ਠੀਕ ਹੈ ਯੈਸ ਮੈਮ ਯੈਸ ਮੈਮ ਸੋ ਇੱਕ ਗੱਲ ਹੋਰ ਸਾਰੇ ਬੱਚੇ ਕਲਾਸ ਦੇ ਵਿੱਚ ਆਪਣਾ ਰੀਅਲ ਨਾਮ ਭਰ ਕੇ ਬੈਠਿਆ ਕਰੋ ਕੋਈ ਵੀ ਜਿਵੇਂ ਤੁਸੀਂ ਆਪਣੇ ਫੋਨ ਦਾ ਲਿਖ ਲੈਂਦੇ ਹੋ ਨਾ ਵੀ ਰੈਡਮੀ ਆਈਫੋਨ ਉਹ ਚੀਜ਼ ਨਾ ਕਰਿਆ ਕਰੋ ਬੱਚੇ ਫਿਰ ਕਲਾਸ ਤੁਹਾਡੀ ਹੀ ਨਹੀਂ ਜੁਆਇਨ ਹੋਣੀ ਕਿਉਂਕਿ ਪਤਾ ਨਹੀਂ ਨਾ ਲੱਗਦਾ ਕੌਣ ਬੱਚਾ ਕੌਣ ਆ ਠੀਕ ਹੈ ਯੈਸ ਸੋ ਮੈਮ ਮੂਵ ਕਰਦੇ ਆ ਆਪਣੀ ਲਿਸਨਿੰਗ ਦੀ ਕਲਾਸ ਦੇ ਉੱਪਰ ਅੱਜ ਫੁੱਲ ਲਿਸਨਿੰਗ ਹੈ ਤੁਹਾਡੀ ਹੈਲੋ ਮੈਮ ਹਾਂਜੀ ਮੈਮ ਇਹਨਾਂ ਲਿਸਨਿੰਗ ਚ ਐਮਸੀਕਿਊ ਚ ਬਹੁਤ ਪ੍ਰੋਬਲਮ ਆਉਂਦੀ ਹੈ ਬੱਚੇ ਐਮਸੀਕਿਊ ਦਾ ਦੇਖੋ ਆਪਾਂ ਉਸ ਦਿਨ ਵੀ ਸਮਝ ਕੇ ਕਰੇ ਸੀਗੇ ਜਿੱਦਣ ਓਪਨ ਕਲਾਸ ਸੀ ਆਪਣੀ ਕਿ ਪਹਿਲਾਂ ਉਹਨਾਂ ਨੂੰ ਰੀਡ ਕਰ ਲਓ ਫਿਰ ਸਮਝ ਲਓ ਵੀ ਐਮਸੀਕਿਊ ਕਿਹੜਾ ਪੁੱਛ ਰਹੇ ਨੇ ਹੁਣ ਉਹ ਬੋਲਣਗੇ ਤਾਂ ਬੱਚੇ ਤਿੰਨੇ ਪਰ ਘੁਮਾ ਕੇ ਬੋਲਣਗੇ ਉਹਨਾਂ ਦੇ ਕਮਿਊਨੀਕੇਸ਼ਨ ਸਕਿੱਲਸ ਸਮਝਣੇ ਸਿੱਖੋ ਕੰਸੈਂਟਰੇਸ਼ਨ ਕਰਨਾ ਸਿੱਖੋ ਵੀ ਐਕਚੁਅਲ ਚ ਉਹਨਾਂ ਦੀ ਗੱਲ ਹੋ ਕੀ ਰਹੀ ਹੈ ਉਹ ਦੇ ਕੀ ਰਹੇ ਨੇ ਹੁਣ ਮੈਂ ਤੁਹਾਨੂੰ ਉਦਣ ਵੀ ਕਿਹਾ ਸੀ ਵੀ ਹੁਣ ਉਹਨਾਂ ਨੇ ਪਹਿਲਾਂ ਕਿਹਾ ਵੀ ਹਾਊ ਮੈਨੀ ਸਟੂਡੈਂਟਸ ਇਨ ਦਾ ਕਲਾਸ ਆਪਸ਼ਨ ਦੇਤੀ 10 12 13 ਹੁਣ ਉਹ ਕੀ ਕਹਿਣਗੇ in the previous times there was 30 students in the class and future the assumptions ਕੀ ਲੱਗ ਰਹੇ ਨੇ ਵੀ there will be 12 but now there is only 10 students in the class ਹੁਣ ਉਹਨਾਂ ਨੇ ਕਵਰ ਕਿੰਨੇ ਕਰੇ A B C ਤਿੰਨੇ ਆਪਸ਼ਨਸ ਕਵਰ ਕਰੀਆਂ ਠੀਕ ਹੈ ਪਰ ਆਪਾਂ ਨੂੰ ਕੁਐਸਚਨ ਕੀ ਪੁੱਛਿਆ ਸੀ ਵੀ ਪ੍ਰੈਜ਼ੈਂਟ ਬੱਚੇ ਕਿੰਨੇ ਨੇ ਸੋ ਫਿਊਚਰ ਤੇ ਪਾਸਟ ਆਪਣਾ ਕੋਈ ਕਨੈਕਸ਼ਨ ਨਹੀਂ ਸੀ ਤਾਂ ਆਪਣਾ ਆਨਸਰ ਕਿਹੜਾ ਬਣਨਾ ਸੀ ਜਿਹੜੀ ਆਪਸ਼ਨ ਦੇ ਵਿੱਚ 10 ਲਿਖਿਆ ਹੋਣਾ ਸੀ ਤਾਂ ਪਹਿਲਾਂ ਉਹਨਾਂ ਨੂੰ ਪੜ੍ਹ ਕੇ ਸੁਣੋ ਜੀ ਜਿੰਨਾ ਤੁਸੀਂ ਸੁਣੋਗੇ ਬੱਚੇ ਧਿਆਨ ਨਾਲ ਉਹੀ ਆ ਹੁਣ ਇਹਦੇ ਵਿੱਚ ਆਪਾਂ ਤੁੱਕਾ ਵੀ ਨਹੀਂ ਲਾ ਸਕਦੇ ਵੀ ਕੋਈ ਤੁੱਕਾ ਲੱਗ ਜੇ ਇਹਦੇ ਵਿੱਚ ਤਾਂ ਤੁਹਾਨੂੰ ਇਹੀ ਐਡਵਾਈਸ ਦਿੱਤੀ ਜਾ ਸਕਦੀ ਵੀ ਰੀਡ ਫਿਰ ਉਹਨਾਂ ਦਾ ਮਤਲਬ ਸਮਝੋ ਤੇ ਚੁੱਪ ਕਰਕੇ ਬਿਨਾ ਇੱਧਰ ਉੱਧਰ ਸੋਚੋ ਉਹਨਾਂ ਦੀ ਕਨਵਰਸੇਸ਼ਨ ਸੁਣੋ ਨਾ ਠੀਕ ਹੈ ਯੈਸ ਲਿਸਨਿੰਗ ਦੇ ਆਨਸਰ ਕਿੰਦੇ ਵਿੱਚ ਸੈਂਡ ਕਰਨੇ ਹੁੰਦੇ ਬਾਅਦ ਵਿੱਚ ਡੇਲੀ ਵਾਲੇ ਬੱਚੇ ਜੀ ਕਲਾਸ ਦੇ ਵਿੱਚ ਲਿਸਨਿੰਗ ਹੋਗੀ ਦੈਨ ਆਪਣੇ ਚੈੱਕ ਕਰ ਲਓ ਤੇ ਚੈਟ ਬਾਕਸ ਦੇ ਵਿੱਚ ਮੈਨੂੰ ਆਪਣਾ ਸਕੋਰ ਭੇਜਣਾ ਹੁੰਦਾ ਵੀ ਕਿੰਨੇ ਸਕੋਰ ਆ ਤੁਹਾਡਾ ਠੀਕ ਹੈ ਮੈਮ ਠੀਕ ਹੈ ਐਂਡ ਇੱਕ ਬੱਚੇ ਹੋਰ ਸਪੀਕਿੰਗ ਦਾ ਪੁੱਛ ਰਹੇ ਸੀਗੇ ਬੱਚੇ ਸਪੀਕਿੰਗ ਮੇਬੀ ਸਿਮਰਨਜੀਤ ਤੁਸੀਂ ਪੁੱਛੀ ਸੀਗੀ ਉਸ ਦੇ ਵਿੱਚ ਕੀ ਹੁੰਦਾ ਤੁਹਾਨੂੰ ਇੱਕ ਸਲੋਟ ਮਿਲ ਜੂਗਾ ਜਿਹਦੇ ਵਿੱਚ 10 to 15 ਮਿੰਟਸ ਤੁਹਾਡੀ ਸਪੀਕਿੰਗ ਹੋਊਗੀ ਟੀਚਰ ਤੁਹਾਨੂੰ ਤੁਹਾਡੀਆਂ ਮਿਸਟੇਕਸ ਤੇ ਤੁਹਾਡੀ ਪ੍ਰੋਗਰੈਸ ਉੱਥੇ ਹੀ ਦੱਸਣਗੇ ਠੀਕ ਹੈ ਜੀ ਕਾਲ ਆਇਆ ਕਰੂਗੀ ਡਾਇਰੈਕਟ ਕਾਲ ਮੈਮ ਕਿੰਨੇ ਵਜੇ ਕਾਲ ਆਊਗੀ ਅੱਜ ਮੈਨੂੰ ਆਊਗੀ ਸਰਬਜੀਤ ਕੌਰ ਦੇ ਨਾਮ ਤੇ
ਹਾਂਜੀ ਬੱਚੇ ਤੁਹਾਨੂੰ WhatsApp ਤੇ ਮੈਸੇਜ ਹੋਊਗਾ ਵੀ ਤੁਹਾਡਾ ਕਿਹੜਾ ਸਲੋਟ ਹੋਊਗਾ। ਠੀਕ ਹੈ ਮੈਮ। ਹਾਂਜੀ ਮੈਮ ਡੇਲੀ ਉਸੇ ਟਾਈਮਿੰਗ ਤੇ ਹੋਇਆ ਕਰੂਗੀ ਫਿਰ। ਹਾਂਜੀ ਡੇਲੀ ਉਸ ਟਾਈਮ ਤੇ ਬੱਚੇ। ਠੀਕ ਹੈ ਮੈਮ। ਓਕੇ ਮੈਮ ਲਿਸਨਿੰਗ ਟੈਸਟ ਕਿੰਨਾ ਹੋਊਗਾ? ਕਰਦੇ ਆ ਬੱਚੇ ਹਲੇ ਲਿਸਨਿੰਗ ਸ਼ੁਰੂ। ਬੱਚੇ ਕਿਸੇ ਬੱਚੇ ਨੂੰ ਸਪੀਕਿੰਗ ਨਾ ਮਿਲੀ ਹੋਵੇ? ਐਨੀਵਨ? ਇਹਦੀ ਸਪੀਕਿੰਗ ਕੱਲ ਸਪੀਕਿੰਗ ਦੀ ਕਲਾਸ ਹੈ ਨਹੀਂ ਸੀਗੀ, ਆਫ ਸੀਗੀ ਬੱਚੇ। ਓਕੇ ਮੈਮ। ਹਾਂਜੀ ਸੋ ਹੋਰ ਕੋਈ ਬੱਚਾ ਜਿਹਦੇ ਕਲਾਸ ਦੇ ਵਿੱਚ ਜਿਹਨੂੰ ਸਪੀਕਿੰਗ ਨਾ ਮਿਲੀ ਹੋਵੇ ਬੱਚੇ? ਠੀਕ ਹੈ ਜੀ, ਸੋ ਸਕਰੀਨ ਵਿਜ਼ੇਬਲ ਆ ਸਾਰਿਆਂ ਨੂੰ? ਯੈਸ ਮੈਮ। ਆਡੀਓ ਟੈਸਟ ਕਰੋ। Segmenting company employee and a customer. First, you have some time to look at questions. ਕਲੀਅਰ ਜੀ? ਯੈਸ ਮੈਮ। ਓਕੇ ਸੋ ਕਰਦੇ ਆ ਪਲੇ। ਪਹਿਲੇ ਸੈਕਸ਼ਨ ਦੇ ਵਿੱਚ 1 ਵਰਡ ਆਨਸਰ ਰਹੂਗਾ ਅੱਜ ਤੁਹਾਡਾ। ਸੈਕਿੰਡ ਦੇ ਵਿੱਚ ਤੁਹਾਨੂੰ MCQ ਮਿਲ ਰਹੇ ਨੇ 11 to 16। ਦੈਨ ਇੱਕ ਮੈਪ ਮਿਲੂਗਾ, ਠੀਕ ਹੈ, ਜਿਹਦੇ ਵਿੱਚ ਦੱਸਣਾ ਵੀ ਜਿਹੜਾ ਕੈਂਪ ਸਾਈਟ ਹੈ ਉਹ ਕਿੱਥੇ ਹੈ, ਬਿਜ਼ਨਸ ਸੈਂਟਰ ਕਿੱਥੇ ਹੈ, ਮਿਊਜ਼ੀਅਮ ਤੇ ਕੈਫੇ, ਇਹਨਾਂ ਦੀ ਲੋਕੇਸ਼ਨ ਆਨਸਰ A to B ਤੱਕ ਰਹੂ। ਫਿਰ MCQ ਨੇ ਅੱਜ। ਦੈਨ ਮੈਚ ਦਾ ਇਨਫੋਰਮੇਸ਼ਨ ਵੀ ਜਿਵੇਂ ਜਿਹੜੇ ਐਸੇ ਨੇ ਉਹ ਕੀ ਨੇ, ਫੀਡਬੈਕ ਚਾਹੀਦਾ ਹੈ, ਮੋਰ ਰੀਡਿੰਗ ਚਾਹੀਦੀ ਹੈ, ਸਕੂਲ ਦੁਆਰਾ ਹੈਲਪ ਹੋਣੀ ਚਾਹੀਦੀ ਹੈ, ਠੀਕ ਹੈ। ਐਂਡ ਲਾਸਟ ਕੀ ਹੈ ਜੀ, ਫੁੱਲ ਲੈਕਚਰ ਮਿਲੂਗਾ ਇੱਕ 1 ਵਰਡ ਚ, ਠੀਕ ਹੈ ਜੀ। ਸੋ ਬੈਸਟ ਆਫ ਲੱਕ, ਧਿਆਨ ਨਾਲ ਕਰਿਓ। 1 to 5. You will see that there is an example which has been done for you. On this occasion only, the conversation relating to this will be played first. Good afternoon. Welcome to Matrix Printing. I'm John Smith. How can I help you? Good afternoon. I'm here to reprint a brochure for our hotel. There are some pages that need revising. The customer says the brochure sample needs revising. So, brochure has been written in the space. Now we shall begin. You should answer the questions as you listen, because you will not hear the recording a second time. Listen carefully and answer questions 1 to 5. Good afternoon. Welcome to Matrix Printing. I'm John Smith. How can I help you? Good afternoon. I'm here to reprint a brochure for our hotel. There are some pages that need revising. Sure. How may I address you? Oh, I'm Mary Jane from Central Hotel Chains. Nice to meet you. I've got samples of the previous version. I assume it is your company's advertising brochure. Yes. What exactly is the problem?
Well, it was printed the year before, so some of the information is already out of date. There are also a couple of problems with the layout. Firstly, the letters of the address on the front page are far too small. It's hard to see when glancing at the cover. How big do you need it to be? Increase the letters by 3 font sizes. Just a minute. Let me take notes of your requirements. Okay, what else needs changing? The information regarding the pool should be deleted because it is currently under renovation and is not available. So, all of the relevant descriptions on page 2 should be removed? What do we replace it with? We can't just leave the whole page blank. Just fill it in with the introduction of our newly opened gym. I've included all the relevant information here in this flash drive. Let me check. I see. No problem then. What is also bothering us is that the description under the top photos on page 4 is incorrect. The word lounge needs to be replaced with reception. Fully noted. Is that all? No, there is more. Turn to page 5. We feel that showing merely the picture of our exterior and interior decoration does not fully represent the appeal of our hotel. On second thought, we've decided to use a picture with the view of the hotel. Do you have the original copy of the picture? Yes, it is also enclosed in the flash drive. Okay, we'll re-edit the whole layout of the photos. Great. Before you hear the rest of the conversation, you have some time to look at questions 6 to 10. Now listen and answer questions 6 to 10. Let's turn to the next page. Yes. What's wrong with that? It seems perfectly fine to me. At first sight it seems fine, but according to the feedback of the customers, the prices do not stand out. So we want to change the print from black to red to make it pop out. Okay, I've made notes of all of your requests. Is there anything else? I appreciate it. Just one final request. Could you translate the whole brochure into Spanish? We have customers worldwide, you know, especially those from Latin countries. No problem. What about other languages, like Japanese, Chinese, or German? These are our most popular target languages. I have to ask the manager about the Chinese version. There's been a surging number of Chinese clients during recent years. However, we don't need German or Japanese translations, as we currently don't have many customers from those two countries. Sure. Just keep me updated. So, roughly, when can we get the revised print? We need it before the end of July. It's late June now. Roughly, it'll take 3 weeks to re-edit. So it will definitely be ready before the deadline. Great. To where shall we send the samples? The address is number 9 Green Drive, Clifton, NY 21300. How do you spell Clifton? CLIFFTON, Clifton. And the telephone number? It's 9030366602. Also, if you have any further questions, you can reach me through this number. Okay. That is the end of Section 1. You now have half Section 2. You will hear a guide talking to a group of visitors. ਹੁਣ ਸਾਰੇ MCQ ਰੀਡ ਕਰਿਓ ਆਰਾਮ ਨਾਲ ਉਹਨਾਂ ਨੂੰ ਰੀਡ ਕਰੋ ਫਿਰ ਸਮਝੋ ਕੀ ਕਹਿ ਰਹੇ ਨੇ ਦੈਨ ਲਿਸਨਿੰਗ ਸੁਣਿਓ ਫੇਰ ਹੀ ਇੰਪਰੂਵ ਹੋਣਗੇ ਬੱਚਾ ਜੀ ਪਹਿਲਾਂ ਉਹਨਾਂ ਨੂੰ ਸਮਝੋ ਨਾ ਹੁਣ ਕਹਿੰਦੇ ਦਾ ਮੋਸਟ ਫੇਮਸ ਵਿਊ ਇਨ ਦਾ ਪਾਰਕ ਸਾਰਿਆਂ ਤੋਂ ਫੇਮਸ ਵਿਊ ਕੀ ਸੀਗਾ ਪਾਰਕ ਦਾ ਦਾ ਲਾਰਜੈਸਟ ਵਾਟਰਫਾਲ ਜਿਹੜਾ ਵਰਲਡ ਵਾਈਡ ਸੀ ਕਿ ਲੌਂਗੈਸਟ ਰਿਵਰ ਸੀਗੀ ਉੱਥੇ ਕਿ ਸਭ ਤੋਂ ਜ਼ਿਆਦਾ ਸਬ ਟੌਪੀਕਲ ਰੇਨ ਫੋਰੈਸਟ ਸੀਗਾ ਦੁਨੀਆ ਭਰ ਨਾਲੋਂ ਹੁਣ ਇਹ ਚੀਜ਼ ਦੇਖਣੀ ਆ ਹੋਣਗੀਆਂ ਤਿੰਨੇ ਚੀਜ਼ਾਂ ਬਟ ਸਾਰਿਆਂ ਤੋਂ ਫੇਮਸ ਕਿਹੜਾ ਸੀ ਉਹ ਤੁਹਾਡਾ ਕੀ ਹੋਊਗਾ ਆਨਸਰ ਹੋਊਗਾ ਕਲੀਅਰ
Yes, ma'am. About a national park. First, you have some time to look at questions 11 to 16. Now listen carefully and answer questions 11 to 16. Welcome to Byron National Park. I am Jim Carson, your tour guide for the trip. First, I'd like to give you some basic information about the park. Covering 7,000 acres of land and spanning across 3 states, Byron National Park was established to protect the area's most spectacular scenic values. With unique geological features, natural history, and native plant and animal life, it is an ideal destination for recreation as well as research purposes. The park has a breathtaking waterfall connecting the longest river in the country, but it is most renowned for having the largest subtropical rainforest worldwide. There are many layers of tall, medium, and low vegetation growing with seasonal variations in the park. It is a place where the air seems green. Ardent hikers can find an awesome array of options here. Apart from the dense green rainforest, tourists can also hike along the mountain trail. Despite the stunning view, taking photos is not advised on the way up, I'm afraid, as one might get distracted and the narrow trail by the sheer cliff is quite dangerous. When you reach the top of the mountain, there is nothing better than having a picnic under the trees with your family. Accompanied mostly by wildlife, walkers as well as cyclists may find the bush track a good choice for having a tranquil time to themselves. As your tour guide, I suggest that only expert hikers take the creek circuit, because its beautiful and inspiring scenery through the subtropical jungle is paralleled by its physical challenges. A list of transport is available within the park. Bicycles are a popular choice, as it is the most flexible way to get around. Electric trams are temporarily closed for maintenance. Boat trips down the river are an ideal way to spend a tranquil afternoon. Rest assured that transport within the park is covered in the bill. Extreme sports is another highlight of the park. There are, for adventurous grown-ups, especially those who are comfortable with having a racing heart, scary as it may sound, it is actually safe to participate in extreme sports under strict instructions and close supervision. Abseiling is available regardless of the weather. It is a fun way to overcome fear of heights, gain new skills, and get an adrenaline rush. Bungee jumping and paragliding are also available, except for during the summer. At this point, you might worry about meals here. Well, even though there is only one restaurant in the park at the moment, the variety of dishes is astonishing. There are 2 meals included in the price. Just get your meal ticket at the reception before dining. Also, there is no need to make reservations or worry about availability, since there are plenty of tables. Before you hear the rest of the talk, you have some time to look at questions 17 to 20. ਹੁਣ ਬੱਚੇ ਪਹਿਲਾਂ ਨਾਮ ਨੋਟ ਕਰ ਲਓ ਕਿਉਂਕਿ ਮੈਪ ਤੇ ਇਕੱਠੇ ਸਕਰੀਨ ਤੇ ਸ਼ੋ ਨਹੀਂ ਹੋਣੇ ਨਾਮ ਨੋਟ ਕਰ ਲਓ 17 campsite 18 business center 19 museum 20 cafe ठीक है जी Now listen and answer questions 17 to 20. During your stay here, you might want to know what there is to do. Let's turn to the plan so I can familiarize you with the layout of the park. Hello, ma'am. Most tourists would हाँ choose जी। to stay in our guest house, Admin show located हो in the रहा है। southeast corner.
ਕਿੰਨਾਂ ਨੂੰ ਨਹੀਂ ਸ਼ੋ ਹੋ ਰਿਹਾ ਮੈਪ ਬੱਚੇ? ਮੈਮ ਮੈਨੂੰ ਬਾਕੀ ਮੈਮ ਸਾਰਿਆਂ ਨੂੰ ਹੋ ਰਿਹਾ? ਹਾਂਜੀ ਮੈਮ। ਗਗਨ ਤੁਹਾਨੂੰ ਹੀ ਨਹੀਂ ਹੋ ਰਿਹਾ ਬੱਚੇ। ਨੈਟਵਰਕ ਇਸ਼ੂ ਹੋਣਾ ਤੁਹਾਡੇ ਕੋਲ। ਯੈਸ ਮੈਮ। ਕਰੋ ਜੀ। It features 63 tastefully appointed guest rooms, many of which offer spectacular views of the park. You'll find a home away from home at our guest house. But for those who want to experience the natural beauty up close, there is also a campsite. When you get out of the guest house, go straight ahead, turn right at the end of the road. To your left, there is a campsite amongst the trees where you could spend a night under the stars together with owls and chipmunks. If you look at the top left of the plan, you will notice a picnic area. You can either bring your own food, or we can deliver food to you. Barbecue is an option. The business centre is situated directly opposite the picnic area. It provides flexible, fully serviced offices, conferencing suites, meeting rooms, and is equipped with the latest multimedia facilities. Wired, as well as wireless, high-speed internet is available within the entire premises. The centre is designed to cater to both individual travellers and corporate groups. Visitors can also go to the museum, which holds a vast collection that exhibits local history and a natural habitat. You start from the guest house, just turn left at the first conjunction, then walk past the tea house. Turn right. You'll see the museum after making the third right. Have you found it? Pretty easy, right? To spend a delightful afternoon with a book and a fresh cup of coffee, you can go to the only cafe in the park. From the guest house, you go straight, then take the second right, and you'll see the cafe right in front of you. You might want to check out our all-season tennis court, which offers instruction for all ages and skill levels. It is located right opposite the cafe. That is the end of section 2. You now have half a minute to check your answers. Section 3. You will hear two students called Helen and Paul talking to their tutor about a nursing course. First, you have some time to look at questions 21 to 24. Now, listen carefully and answer questions 21 to 24. Helen and Paul, congratulations to you both for doing so well the past semester. You two have exhibited an impeccable performance during your first year in the nursing program. I'd like to get some feedback from the two of you to better improve the program and to provide guidance for our prospective students. I'd like to start with you, Helen. So, first of all, which aspect of the program impressed you? Well, to be honest, when I was enrolled into the course, I was expecting a group of classmates my age. But as I stepped into the classroom for the first time, I was surprised by the diversity. Most were in their 20s, but there were also those in the 30s or even 40s. As it turns out, the intergenerational communication has sparked intense debate and new thinking, and I think that's something special about the programme that I appreciate very much. What about you, Paul? What do you think of the programme? For me, the group project we carried out last semester is another key feature of the programme. The whole class
was divided into 8 different groups, working on 8 prospective cases. Team-building sessions were conducted in a collaborative way most of the time. Comprised of 5 members, our group studied acute pancreatitis. During the process, we broke the task into different parts and assigned them to each member. We were then able to tackle the complex problem by pooling our knowledge and skills. More importantly, stronger links were established between the group members. Because of the project, we've all become good friends. That's true. According to graduates, group projects prepare them for the work world in which teamwork and collaboration are increasingly the norm. So tell me, Paul, what else do you like about the program? I want to be a registered nurse, working in a public hospital after graduation. So the internship provided is a valuable opportunity for clinical practice in a supportive learning atmosphere. However, I was amazed by the amount of written assignments, since I thought the course should have focused more on practice-oriented learning. Well, I have to disagree with you, Paul. The essays demonstrate your understanding of the course. For me, writing essays is a process that involves critical thinking, which challenges me to develop my points more thoroughly. I thus manage to gain a diversity of perspectives. The program is designed to deliver basic and advanced theoretical knowledge of core concepts, including healthcare systems concepts, together with practicum or clinical practice experience to bridge the classroom content to the practice setting. So, I'm afraid written work is unavoidable. Also this year, we've added a module of law. How do you feel about that? At first, we felt that learning law is kind of redundant and too time-consuming. After a few sessions, we realised that it is necessary in dealing with future medical disputes. Before you hear the rest of the talk, you have some time to look at questions 25 to 30. Now, listen and answer questions 25 to 30. Do you have any suggestions for prospective students? What bothers me most is handing in essays on time. I almost missed the deadline once because there were 3 essays due within the same week, so rationalizing your time is critical. Well, that's true. The lectures deliver so much useful information. I have poor memory, so I kept making notes and revisiting them on a regular basis. To my surprise, at the end of the semester, I have learnt the key concepts by heart. How was the research? I heard that it was quite challenging. How did you manage to overcome the difficulties? That's true. The majority of us had no clue how to carry out the research at first. Fortunately, when I was digging up reference materials at the library, I sought help from the librarian. She taught me about finding the appropriate resources and choosing the proper research methods. Have you checked out the online forum? Yes, it has become a habit for me to visit the forum regularly. In a sense, it extends classroom learning. It is where the students post academic problems that they come across and get support from the faculty members. Some of my classmates didn't do so well during the placement tests. I feel that background reading is necessary. Lastly, do you have anything to say to the freshmen? I was really ambitious at first, trying to get straight A's on my transcript. I made tons of notes and worked hard even on the optional assignments to get extra credit. I stressed myself out before having an emotional breakdown. After consulting my advisor, I found it important to set realistic goals. Don't push yourself too hard. It is wise to sort out your priorities. Thank you for coming here today and providing valuable feedback on the program. Have a great summer break. That is the end of section 3. You now have half a minute to check your answers. Section 4. You will hear part of a lecture about African penguins. First, you have some time to look at questions 31 to 40. Hello, 31. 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 31
Now, listen carefully and answer questions 31 to 40. Good morning, everyone. Today's lecture is about a type of adorable animal, the penguin. When you think of penguins, you may picture them surrounded by snow and ice. But not all penguins live where it's cold. African penguins live in the southern tip of Africa. They are usually found within 40 kilometers of the shore and on a number of its surrounding islands. African penguins are also known as jackass penguins because they make donkey-like braying sounds to communicate. African penguins can keep their body temperature at a stable level, but their land habitat can get quite warm, so there are a number of ways for them to stay cool. They limit their daylight movements on breeding sites on land to early mornings and early evenings to avoid too much sun. The pink glands above their eyes can help them cope with the temperate climates. Like other penguins, African penguins spend most of the day feeding in the ocean, which also helps keep them cool. Being a type of small to medium-sized penguin species, African penguins average about 60 centimeters tall and weigh up to 3.6 kilograms. They have a black stripe and a pattern of unique black spots on their chest. Males are larger than females and have larger beaks. Even though they are categorized as birds, African penguins aren't able to fly because of their heavy bones. Their wings are more like flippers that make them particularly suited for life in the water. When they're on land, their flippers and their tails help them keep their balance and walk upright. African penguins begin to breed at the average age of 4. When a male and female pair up, they tend to breed together for the rest of their lives. Most other penguins nest and lay their eggs out in the open, but African penguins have a different approach. They dig holes under bushes out of their own excrement, called guano, so they are sheltered from the sun and predators. The African penguins survive on a diet that is comprised mainly of marine organisms. They feed primarily on fish like sardines, along with the occasional squid and shellfish. But when normal food is in short supply, they eat tree roots as well. The streamlined body of the African penguin allows it to move through the water like a rocket, capable of reaching a speed of around 20 kilometers per hour when hunting for food. The African penguin's smaller size means that it has many predators both in the water and also on dry land. Their natural predators at sea include seals and sharks. The biggest threat to them on land is not just towards the adult penguins. The penguin chicks are sometimes taken by seagulls into the air and dropped from above. The seagulls could thus feed on them. At risk from predators, young penguins are protected for about 40 days after hatching by both parents. They will leave the colony when they are between 3 to 5 months old and will return a few years later. The entire surface of their body is densely covered with feathers, which fall off during the winter. This process is called molting and takes about 3 weeks to complete. During that time, they are unable to forage. Therefore, prior to this, African penguins spend about 5 weeks laying down fat deposits. They generally live between 10 to 15 years. However, many do not reach their full lifespan. Their population has drastically declined. Approximately 120,000 African penguins remain in the wild, and their population has decreased by 90% in the past 60 years. They are considered to be vulnerable and have been listed as being endangered. 2 major factors have contributed to their decline. They are struggling for nesting space due to human disruption and competing for food due to overfishing and pollution. With the limited number of breeding pairs, survivorship becomes difficult for African penguins. This makes them especially vulnerable as environmental conditions change or an outbreak of a disease occurs. For instance, avian malaria has caused 27% of the captive breeding penguins' deaths annually. The more genetic diversity there is within a species, the higher the likelihood that at least some of the individuals will adapt and survive. That is the end of section 4. You now have half a minute to check your answers.
ਹਾਂਜੀ ਚੈੱਕ ਕਰੋ ਤੇ ਕਾਊਂਟ ਕਰਕੇ ਚੈਟ ਬਾਕਸ 'ਚ ਆਪਣਾ ਸਕੋਰ ਭੇਜ ਦਿਓ ਠੀਕ ਹੈ That is the end of the listening test. ਹਾਂਜੀ ਬੱਚੇ ਜਿਹੜੇ ਸਟੂਡੈਂਟਸ ਰਹਿ ਗਏ ਨਵਪ੍ਰੀਤ ਵੈਰੀ ਗੁੱਡ ਬੱਚੇ 37 ਅਵਨੀਤ ਬਹੁਤ ਵਧੀਆ ਅਮਨਦੀਪ ਵੈਰੀ ਗੁੱਡ ਬਾਕੀ ਵੀ ਭੇਜ ਦਿਓ ਜੀ ਜਸਪ੍ਰੀਤ ਮਾਨਸਾ 32 ਵੈਰੀ ਗੁੱਡ ਮਨਜੋਤ ਨਵਜੋਤ ਵੈਰੀ ਗੁੱਡ ਜਿਹੜਿਆਂ ਨੇ ਕਿਹਾ ਸੀ ਵੀ ਐਮਸੀਕਿਊ ਨਹੀਂ ਸਮਝ ਆਉਂਦੇ ਕੌਣ ਸੀਗੇ ਉਹਨਾਂ ਦੇ ਅੱਜ ਠੀਕ ਹੋਏ ਬੱਚੇ ਹੈਲੋ ਕੋਮਲ ਤੁਹਾਨੂੰ ਇਸ਼ੂ ਆ ਬੱਚੇ ਐਮਸੀਕਿਊ ਦੇ ਵਿੱਚ ਯੈਸ ਮੈਮ ਦੈਨ ਆਪਾਂ ਕੱਲ ਨੂੰ ਫਿਰ ਐਮਸੀਕਿਊ ਵਾਲੀ ਦੇਖਾਂਗੇ ਕੋਈ ਲਿਸਨਿੰਗ ਜਿਹਦੇ ਵਿੱਚ ਐਮਸੀਕਿਊ ਹੋਏ ਓਕੇ ਮੈਮ ਬਾਕੀ ਬੱਚੇ ਵੀ ਭੇਜ ਦਿਓ ਜੀ ਮੈਨੂੰ ਕੱਲ ਹੀ ਤਾਂ ਕਿਹਾ ਵੀ ਫੀਸ ਭਰ ਦੂੰਗੀ ਕਹਿੰਦੀ ਮੈਂ ਓਕੇ ਜੀ ਸਰਬਜੀਤ ਕੋਈ ਨਾ ਬੱਚੇ ਤੁਸੀਂ ਹੁਣੀ ਕਲਾਸ ਲਾਉਣ ਲੱਗੇ ਹੋ ਹੌਲੀ ਹੌਲੀ ਇੰਪਰੂਵਮੈਂਟ ਦੇਖੋ ਆਰਾਮ ਨਾਲ ਹੋਊਗੀ ਠੀਕ ਹੈ ਮੈਮ ਕਿਉਂਕਿ ਜੇ ਆਪਾਂ ਇੱਕ ਦਿਨ 'ਚ ਹੀ ਕਹਿ ਦਈਏ ਵੀ ਆਪਾਂ 7 ਲੈਣ ਲੱਗ ਜੀ ਉਹ ਨਹੀਂ ਨਾ ਹੋਣੇ ਲਿਸਨਿੰਗ ਤਾਂ ਪ੍ਰੈਕਟਿਸ ਤੇ ਹੀ ਖੜੀ ਹੈ ਜਿੰਨਾ ਸੁਣੋਗੇ ਉਨਾ ਕੰਸੈਂਟਰੇਸ਼ਨ ਬਣੂ ਜਿੰਨਾ ਕੰਸੈਂਟਰੇਸ਼ਨ ਬਣੂ ਜਿੰਨੀ ਪ੍ਰੈਕਟਿਸ ਦੇ ਹਿਸਾਬ ਨਾਲ ਸਕੋਰ ਹੌਲੀ ਹੌਲੀ ਅੱਜ 5 ਕੱਲ ਨੂੰ 5.5 6 6.5 ਫਿਰ ਐਵੇਂ ਬਣੂ ਨਾ ਬੱਚੇ ਸੋ ਹਾਂਜੀ ਮੈਮ ਜਿਹੜੇ ਤਾਂ ਫਰੈਸ਼ਰ ਨੇ ਉਹ ਤਾਂ ਘਰੇ ਦੋ ਟਾਈਮਸ ਲਿਸਨਿੰਗ ਕਰਿਆ ਕਰੋ ਹੁਣ ਅੱਜ ਕਰ ਲਈ ਇਹਦਾ ਨਾਮ ਨੋਟ ਕਰ ਲਓ YouTube ਦੇ ਉੱਪਰ ਕੀ ਕਰਨਾ ਓਕੇ ਗਗਨਦੀਪ ਕੌਰ ਇਹਦਾ ਹੁਣ ਰਿਵਾਈਜ਼ ਨੋਟ ਲਿਸਨਿੰਗ ਭਰ ਦਿਓ YouTube ਦੇ ਉੱਪਰ ਸਾਰੀ ਲਿਸਨਿੰਗ ਆ ਜੋ ਦੁਬਾਰਾ ਤੋਂ ਇਹਨੂੰ ਸਾਰੀ ਨੂੰ ਫੇਰ ਯਾਦ ਕਰਨਾ ਕਿਉਂਕਿ ਐਗਜ਼ਾਮ ਦੇ ਵਿੱਚ ਲਿਸਨਿੰਗ ਵੀ ਰਿਪੀਟ ਹੁੰਦੀ ਹੀ ਹੁੰਦੀ ਹੈ ਡੈਫੀਨੇਟਲੀ ਬੱਚੇ 27 ਮਈ ਦੇ ਐਗਜ਼ਾਮ ਦੇ ਵਿੱਚ ਲਿਸਨਿੰਗ ਸੇਮ ਸੈਕਸ਼ਨ ਇੱਕ ਰਿਪੀਟ ਹੋਇਆ ਸੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਸੋ ਇਹ ਨਾ ਸਮਝੋ ਵੀ ਲਿਸਨਿੰਗ ਨਹੀਂ ਰਿਪੀਟ ਹੋਣੀ ਮੈਮ ਆਈਡੀਪੀ ਦੇ ਐਗਜ਼ਾਮ ਸਾਰੇ ਕਿਤੇ ਸੇਮ ਹੀ ਹੁੰਦਾ ਹਾਂਜੀ ਐਗਜ਼ਾਮ ਵਿੱਚ ਸਾਰੇ ਕਿਤੇ ਸੇਮ ਹੀ ਹੁੰਦਾ ਮੈਮ ਇੰਡੀਆ 'ਚ ਵੀ ਐਗਜ਼ਾਮ ਹੈਗਾ 13 ਨੂੰ 13 13 ਜੁਲਾਈ ਜਨਵਰੀ ਜਨਵਰੀ 30 ਹਾਂਜੀ
ਕਨਫਰਮ ਕਰਕੇ ਬੱਚੇ ਤੁਹਾਨੂੰ ਇਨਫੋਰਮ ਕਰ ਦੇਵਾਂਗੇ, ਠੀਕ ਹੈ। ਠੀਕ ਸੋ ਹੈ ਹੁਣ ਜੀਟੀ ਵਾਲੇ ਬੱਚੇ ਮੀਟਿੰਗ ਲੀਵ ਕਰ ਸਕਦੇ ਹੋ। ਨਵਜੋਤ ਆ ਲਓ ਬੱਚੇ ਕੱਲ ਵਾਲੇ ਟਾਸਕ ਦਾ ਸਕਰੀਨਸ਼ਾਟ, ਸਟੇਟਮੈਂਟ, ਚਾਰਟ, then intro overall BP1, and BP2, ਠੀਕ ਹੈ ਜੀ। ਮੈਮ ਕੱਲ ਮੈਂ ਰੀਡਿੰਗ ਦੀ ਕਲਾਸ ਨਹੀਂ ਲਾਈ ਸੀ ਤੇ ਟਾਸਕ 1 ਦੀ ਮੈਨੂੰ ਤੁਸੀਂ ਮੌਕ ਵਾਲੀ ਰੀਡਿੰਗ ਕਰਵਾਤੀ ਸੀ। ਹਾਂਜੀ ਮੌਕ ਵਾਲੀ ਦੀ ਡਿਸਕਸ਼ਨ ਹੋਊਗੀ ਬੱਚੇ। ਮੈਮ ਮੈਨੂੰ ਰਿਕਾਰਡ ਲੈਕਚਰ ਮੈਮ ਨੂੰ ਕਿਉਂ ਸੈਂਡ ਕਰ ਦੇਣ। ਤੁਸੀਂ ਮੈਸੇਜ ਕਰ ਦਿਓ ਬੱਚੇ। ਓਕੇ ਮੈਮ। ਡਨ। ਯੈਸ ਮੈਮ, ਥੈਂਕ ਯੂ ਮੈਮ। ਓਕੇ ਸੋ ਅੱਜ ਟਾਸਕ 1 ਤੁਹਾਡਾ ਖੁਦ ਲਿਖਣ ਦੀ ਵਾਰੀ ਹੈ ਜੀ, ਕਿਉਂਕਿ ਬਾਰ ਚਾਰਟ ਹੀ ਚੱਲ ਰਿਹਾ ਤੇ ਉਹ ਤੁਹਾਨੂੰ ਸਾਰਿਆਂ ਨੂੰ ਕਲੀਅਰ ਹੈ। ਕੱਲ ਨੂੰ ਟਾਸਕ 2 ਖੁਦ ਲਿਖਣਾ, ਅੱਜ ਤੁਸੀਂ ਟਾਸਕ 1 ਖੁਦ ਲਿਖਣਾ ਹੈਗਾ, ਠੀਕ ਹੈ ਜੀ। ਸੋ 2 ਯੈਸ ਮੈਮ। ਮਿੰਟ ਵੇਟ ਕਰੋਗੇ, ਤੁਹਾਨੂੰ ਸਕਰੀਨ ਤੇ ਟਾਸਕ ਸ਼ੇਅਰ ਕੀਤਾ ਜਾਊਗਾ।
ਹਾਂਜੀ ਬੱਚੇ ਹੁਣ ਸਕਰੀਨ ਵੇਖਿਓ, ਸਕਰੀਨ ਦੇ ਉੱਪਰ ਸ਼ੇਅਰ ਕਰ ਰਹੀ ਹਾਂ ਤੁਹਾਨੂੰ। ਲਓ ਜੀ, ਆ ਤੁਹਾਡਾ ਅੱਜ ਦਾ ਬਾਰ ਗ੍ਰਾਫ ਆ। ਸੋ ਦੇਖੋ ਬੱਚੇ, ਪਹਿਲਾਂ ਕੀ ਮਿਲ ਰਿਹਾ ਆਪਾਂ ਨੂੰ? ਬਾਰ ਚਾਰਟ ਹੈ ਜਿਹੜਾ ਕੀ ਦਿਖਾ ਰਿਹਾ ਵੀ ਹਾਊ ਫ੍ਰੀਕੁਐਂਟਲੀ ਜਿਹੜੇ ਯੂਐਸਏ ਦੇ ਲੋਕ ਨੇ ਉਹ ਖਾਣਾ ਖਾਂਦੇ ਨੇ ਫਾਸਟ ਫੂਡ ਰੈਸਟੋਰੈਂਟ ਦੇ ਵਿੱਚ। ਕਿੱਥੋਂ 2003 ਤੋਂ ਲੈ ਕੇ 2013 ਤੱਕ ਕੀ ਸੀ? ਐਵਰੀਡੇ ਕਿੰਨੇ ਖਾਂਦੇ ਨੇ? ਹੁਣ 3 ਚ ਕਿੰਨੇ ਖਾਂਦੇ ਸੀ? 6 ਚ ਤੇ 13 ਚ। ਸੈਵਰਲ ਟਾਈਮ ਕਿੰਨੇ ਖਾਂਦੇ ਨੇ? ਹਫਤੇ ਚ 1 ਵਾਰੀ ਕਿੰਨੇ ਖਾਂਦੇ ਨੇ? ਹਫਤੇ ਚ 2 ਵਾਰੀ ਕਿੰਨੇ ਖਾਂਦੇ ਨੇ? ਕੁਛ ਕੁ ਟਾਈਮ ਕੌਣ ਖਾਂਦਾ ਤੇ ਕਦੇ ਕੋਈ ਵੀ ਨਹੀਂ ਖਾਂਦਾ। ਠੀਕ ਹੈ, ਸੋ ਫॉलोड ਵਾਲੀ, ਰਿਸਪੈਕਟਿਵਲੀ ਵਾਲੀ, ਡਿਫਰੈਂਸ ਵਾਲੀ ਸਟਰਕਚਰਸ ਯੂਜ਼ ਕਰੋਗੇ। ਓਕੇ ਮੈਮ। ਕੋਈ ਬੱਚਾ ਇਹ ਹੋਵੇ ਜਿਹਨੂੰ ਆਉਂਦਾ ਨਾ ਹੋਵੇ, ਕਿਉਂਕਿ ਕੱਲ ਮੈਂ ਸਾਰਾ ਕਰਵਾਇਆ ਬੱਚੇ। ਠੀਕ ਹੈ, ਮੈਮ ਕੱਲ ਕਲਾਸ ਵੀ ਲਾਈ ਸੀ, ਮੈਂ ਉਹ ਵਾਲਾ ਸੈਂਪਲ ਜਿਹਦਾ ਸਕਰੀਨਸ਼ਾਟ ਲੈ ਲਿਆ, ਉਹ ਪੜਨ ਤੋਂ ਬਾਅਦ ਚ ਅਟੈਂਪਟ ਕਰਕੇ ਇਹਨੂੰ ਭੇਜਦਾ। ਹਾਂਜੀ ਬਾਅਦ ਚੋਂ ਭੇਜ ਦਿਓ, ਕੋਈ ਗੱਲ ਨਹੀਂ ਤੁਹਾਨੂੰ। मैम मैं भी लगाई सी कल क्लास। ਕੱਲ ਬਸ ਸਕਰੀਨਸ਼ਾਟ ਲੈ ਲਿਆ ਤੁਸੀਂ ਕੱਲ ਵਾਲੀ ਕਲਾਸ ਦਾ? यस मैम। ਉਹਦਾ ਬੱਚੇ ਬਸ ਉਹਨੂੰ ਰੀਡ ਕਰਕੇ ਦੁਬਾਰਾ ਤੋਂ ਇਹ ਲਿਖ ਕੇ ਭੇਜ ਦਿਓ। ठीक है मैम, ओके। ਓਕੇ, ਸੋ ਸਾਰੇ ਸਕਰੀਨਸ਼ਾਟ ਲੈ ਲਓ ਪਲੀਜ਼। ਮੈਮ हेलो मैम। ਮੈਂ ਇੱਕ ਕੰਡੀਸ਼ਨ ਤੇ ਇਹਦਾ ਤੁਹਾਨੂੰ ਸੈਂਪਲ ਵੀ ਦੇ ਦਿੰਨੀ ਆ, ਬਟ ਉਹ ਤਾਂ ਦੇਵਾਂਗੀ ਜੇ ਤੁਸੀਂ ਕਾਪੀ ਪੇਸਟ ਨਹੀਂ ਕਰਕੇ ਭੇਜੋਗੇ। ਕਿਉਂਕਿ ਦੇਖੋ ਚੈੱਕ ਤਾਂ ਤੁਹਾਡੇ ਟਾਸਕ ਮੈਂ ਹੀ ਕਰਨੇ ਨੇ, ਤੇ ਜੇ ਮੈਨੂੰ ਕਿਸੇ ਦਾ ਪਤਾ ਲੱਗ ਗਿਆ ਵੀ ਕਿਸੇ ਨੇ ਇਹਦਾ ਵੀ ਸੈਂਪਲ ਦਾ ਡਿਟੋ ਉਤਾਰ ਕੇ ਦੇਤਾ, ਫਿਰ ਉਹ ਤੁਹਾਡੀ ਗਲਤ ਆ। ਹੁਣ ਸੈਂਪਲ ਸਕਰੀਨ ਤੇ ਦਿਖਾਉਂਗੀ, ਕਰ ਸਕਦੀ ਆ ਤੁਹਾਡੀ ਇਮਾਨਦਾਰੀ ਤੇ ਯਕੀਨ? यस मैम। ਮੈਂ ਲਾਸਟ ਵਾਲੇ ਤੇ ਆਪਾਂ ਫॉलोअप ਵਾਲੀ ਲਾਵਾਂਗੇ, ਨੈਵਰ ਵਾਲੇ ਤੇ। ਹਾਂਜੀ ਹਾਂਜੀ, ਫॉलोड ਵਾਲੀ ਲਾ ਸਕਦੇ ਹੋ। मैम ਸਿਮਿਲਰ ਵਾਲੀ ਵੀ, ਸਿਮਿਲਰ ਵੀ ਲੱਗ ਜੂਗੀ ਉੱਥੇ। ਸੋ ਕਰ ਸਕਦੀ ਆ ਸਾਰਿਆਂ ਦੀ ਇਮਾਨਦਾਰੀ ਤੇ ਯਕੀਨ? यस मैम। यस ਇਹਦਾ ਸਕਰੀਨ, ਇਹਨੂੰ ਲੈ ਲਓ, ਇਹਨੂੰ ਸਕਰੀਨਸ਼ਾਟ ਲੈ ਕੇ ਆਪਣਾ ਲਿਖਣ ਤੋਂ ਬਾਅਦ ਚੋਂ ਸੈਂਪਲ ਰੀਡ ਕਰ ਲਿਓ, ਠੀਕ ਹੈ? ਬਟ ਕਿਸੇ ਨੇ ਪਲੀਜ਼ ਕਾਪੀ ਪੇਸਟ ਕਰਕੇ ਨਹੀਂ ਭੇਜਣਾ, ਕਿਉਂਕਿ ਮੈਂ ਤਾਂ ਦੇਖੋ ਸੈਂਪਲ ਪੜਿਆ ਹੀ ਹੋਇਆ, ਮੈਨੂੰ ਤਾਂ ਪਤਾ ਵੀ ਸੈਂਪਲ ਚ ਕੀ ਲਿਖਿਆ ਹੋਇਆ। ਠੀਕ ਹੈ, ਹੋ ਗਿਆ ਡਨ ਇੱਥੇ ਤੱਕ ਸਕਰੀਨਸ਼ਾਟ? यस मैम। ਵੇਟ ਕਰੋ 1 ਮਿੰਟ। ਹੁਣ ਆ ਸੈਂਪਲ ਆ ਜੀ ਤੁਹਾਡਾ, ਪਲੀਜ਼ ਇਹਨੂੰ ਪਹਿਲਾਂ ਨਾ ਪੜਿਓ, ਠੀਕ ਹੈ? ਬਾਅਦ ਚੋਂ ਪੜ ਲਿਓ। ਡਨ? यस मैम। ਲਓ ਜੀ, ਹੁਣ ਲੀਵ ਕਰ ਸਕਦੇ ਹੋ ਮੀਟਿੰਗ। ਮੈਮ 12 ਸੈਂਪਲ ਵਜੇ। ਮੈਮ ਕਦੋਂ ਤੱਕ ਸੈਂਡ ਕਰਨਾ ਹੈ? ਇਹ ਬੱਚੇ ਸ਼ਾਮ ਨੂੰ ਤੁਸੀਂ ਕਲਾਸ ਐਂਡ ਹੋਣ ਤੋਂ ਬਾਅਦ, ਮਤਲਬ ਜਦੋਂ ਆਪਣੀ ਕਲਾਸ 2 ਵਜੇ ਤੱਕ ਭੇਜ ਸਕਦੇ ਹੋ, ਬਟ 2 ਵਜੇ ਤੋਂ ਲੇਟ ਨਹੀਂ। ਮੈਮ ਹੁਣ ਹਾਂਜੀ ਮੈਮ ਦੇਖਦੇ ਰੀਡਿੰਗ ਦੱਸ ਦਿਓ ਕਿਹੜੀ ਦਿੱਤੀ ਸੀ ਕੱਲ ਤੁਸੀਂ? ਸੋ ਹੋ ਗਿਆ ਬੱਚੇ ਇਹਦਾ ਡਨ ਸੈਂਪਲ। ਲਖਵੀਰ ਤੁਸੀਂ ਸੈਂਪਲ ਰੀਡ ਕਰ, ਫਿਰ ਤੁਸੀਂ ਨਾ ਭੇਜੋ ਲਖਵੀਰ ਕੌਰ, ਅੱਜ ਨਾ ਭੇਜੋ, ਤੁਸੀਂ ਅੱਜ ਵੀ ਰੀਡ ਹੀ ਕਰ ਲਿਓ ਬੱਚੇ, ਨੋ ਪ੍ਰੋਬਲਮ। ਮੈਮ ਰੀਡਿੰਗ ਕਿਹੜੀ ਦਿੱਤੀ ਸੀ ਘਰੋਂ ਕਰਨ ਵਾਸਤੇ? टेस्ट 5 ਦਾ ਸੈਕਿੰਡ ਪੈਸੇਜ। ਓਕੇ। ਸੋ ਕੱਲ ਰੀਡਿੰਗ ਦਿੱਤੀ ਸੀ ਬੱਚੇ, ਇੱਕ ਆਪਣੀ ਪੁਰਾਣੀ ਰੀਡਿੰਗ ਚੱਲ ਰਹੀ ਸੀਗੀ, ਮੌਕ ਟੈਸਟ ਤੋਂ ਪਹਿਲਾਂ ਵਾਲਾ ਟੈਸਟ ਸੀ ਜਿਹੜਾ। ਹਾਂਜੀ ਮੈਮ, ਟੈਸਟ 5। ਉਹਦਾ ਸੈਕਿੰਡ ਪੈਸੇਜ ਦਿੱਤਾ ਸੀ ਬੱਚੇ, ਹੋਮਵਰਕ। ਓਕੇ ਮੈਮ। ਠੀਕ ਹੈ, ਸੋ ਹੁਣ ਤੁਸੀਂ ਸਾਰੇ ਜਾਣੇ ਕਲਾਸ ਨੂੰ ਜੁਆਇਨ ਕਰੋਗੇ 12:15 ਤੇ। 12:15 ਤੇ ਤੁਹਾਡੀ ਕਲਾਸ ਦੁਬਾਰਾ ਤੋਂ ਸ਼ੁਰੂ ਹੋਊਗੀ ਰੀਡਿੰਗ ਦੀ। ओके ਤੇ मैम। ਹੁਣ ਕਲਾਸ ਦੇ ਵਿੱਚ ਵੀ ਮੈਂ 20 ਮਿੰਟ ਦੇ ਕੇ ਤੁਹਾਨੂੰ ਪੈਸੇਜ ਕਰਵਾਇਆ ਕਰੂੰਗੀ, ਕਿਉਂਕਿ ਤੁਹਾਡੀਆਂ ਸਾਰੀਆਂ ਕੁਐਸਚਨ ਟਾਈਪਸ ਮੈਂ ਕਰਵਾ ਚੁੱਕੀ। ਸੋ ਕਲਾਸ ਦੇ ਵਿੱਚ ਵੀ 20 ਮਿੰਟਸ ਮਿਲਿਆ ਕਰਨਗੇ ਇੱਕ ਪੈਸੇਜ ਨੂੰ ਅਟੈਂਪਟ ਕਰਨ ਲਈ।
ਹਾਂਜੀ ਬੱਚੇ, ਮੇ audible? ਯੈਸ ਮੈਮ। ਸੋ ਕੱਲ ਦਿੱਤਾ ਸੀ ਟੈਸਟ Yes, 5 ma'am. ਦਾ ਸੈਕਿੰਡ ਪੈਸੇਜ ਹਾਂਜੀ ਹੋਮਵਰਕ, ਮੈਮ। ਠੀਕ ਹੈ। ਸੋ ਉਹਦੇ ਪਹਿਲਾ ਆਨਸਰ ਚੈੱਕ ਕਰੋ। ਫਸਟ ਆਨਸਰ ਕੀ ਹੈ ਜੀ? ਟਰੂ। ਸੈਕਿੰਡ ਨਾਟ ਗਿਵਨ। ਥਰਡ ਟਰੂ। ਫੋਰਥ ਨਾਟ ਗਿਵਨ। ਟਰੂ, ਨਾਟ ਗਿਵਨ, ਟਰੂ, ਨਾਟ ਗਿਵਨ। 18 ਕੁਐਸਚਨ ਹੈਗਾ ਜੀ। 18 and 19 both are A. 20 and 21 C. 22, 23, 24 ਤਿੰਨੇ C. 25, 26, 27 C, D, G. ਮੈਮ 22 23 24 ਦੱਸਿਓ। 20 ਦੇਖੋ ਜੀ, ਪਹਿਲਾਂ ਟਰੂ, ਫਿਰ ਨਾਟ ਗਿਵਨ, ਦੈਨ ਟਰੂ, ਫਿਰ ਨਾਟ ਗਿਵਨ, ਫਿਰ ਅਗਲੇ ਦੋਨੇ 18 19 both are A, 20 21 both are C, ਉਸ ਤੋਂ ਬਾਅਦ 22 3 4 ਤਿੰਨੇ B, 5 6 7 ਇਹ ਸੀਗੇ C, D, G। 23 ਤੇ 24 ਕੀ ਆ? B? B ਬੱਚੇ। ਠੀਕ ਹੈ। ਹੋ ਗਏ ਜੀ ਚੈੱਕ, ਤੇ ਆਪਣੇ ਚੈਟ ਬਾਕਸ 'ਚ ਸਕੋਰ ਭੇਜ ਦਿਓ। ਹੈਲੋ ਮੈਮ। ਹਾਂਜੀ ਮੈਮ ਕੱਲ ਤੁਸੀਂ ਕਲਾਸ 'ਚ ਕਿਹੜਾ ਪੈਸੇਜ ਕਰਵਾਇਆ ਸੀ? ਕੱਲ ਬੱਚੇ ਇਕੱਲੀ ਮੌਕ ਟੈਸਟ ਡਿਸਕਸ਼ਨ ਹੀ ਸੀਗੀ। ਓਕੇ ਮੈਮ। ਸੋ ਦੇਖਦੇ ਹਾਂ ਜੀ ਇਹਦੇ 14 to 17 ਕਿਹੜੇ ਕਿਹੜੇ ਡਾਊਟ ਨੇ ਜੀ? ਮੈਮ 14 ਮੈਮ ਨਹੀਂ ਮਿਲਿਆ। ਮੈਮ 15। ਓਕੇ 14 ਮੈਮ and 15। ਮੈਮ 14 ਕੁਐਸਚਨ ਸੀਗਾ, ਕਹਿੰਦੇ ਜਿਹੜਾ ਸਿਟੀ ਟਰਾਂਸਪੋਰਟ ਡਿਵੈਲਪਡ ਕਰੂਗਾ ਸਲੋਅਰ ਦੈਨ ਅਦਰ ਮੀਨਸ ਆਫ ਕਮਿਊਨੀਕੇਸ਼ਨ। ਕਹਿੰਦੇ ਜਿਹੜਾ ਸਿਟੀ ਦਾ ਟਰਾਂਸਪੋਰਟੇਸ਼ਨ ਆ ਉਹ ਹੌਲੀ ਡਿਵੈਲਪ ਹੋਊਗਾ ਦੂਸਰੇ ਕਮਿਊਨੀਕੇਸ਼ਨ ਦੇ ਨਾਲੋਂ। ਆਨਸਰ ਇਜ਼ ਟਰੂ। ਕਿਉਂ ਟਰੂ ਹੈ ਜੀ? ਕਿਉਂਕਿ ਇਹਦੀ ਗੱਲ ਆਪਾਂ ਨੂੰ ਮਿਲ ਰਹੀ ਆ ਪੈਰਾਗ੍ਰਾਫ A। ਕਹਿੰਦੇ ਦਿਸ ਇਜ਼ ਲੋਡੀਗੇਰੀਅਸ, ਮਤਲਬ ਦਿਸ ਇਜ਼ ਪ੍ਰੀਸ਼ੀਅਸ। Then ਕਹਿੰਦੇ we can talk to people anywhere in the world or fly to meet them in a few hours। ਕਹਿੰਦੇ ਅਸੀਂ ਲੋਕਾਂ ਨਾਲ ਕਿਤੇ ਵੀ ਗੱਲ ਕਰ ਸਕਦੇ ਹਾਂ ਤੇ ਕਿਤੇ ਵੀ ਅਸੀਂ ਕਹਿੰਦੇ ਉਹਨਾਂ ਨਾਲ ਇੱਕ ਜਹਾਜ਼ ਦੇ ਨਾਲ ਕਹਿੰਦੇ ਅਸੀਂ ਉੱਥੇ ਕਿਤੇ ਵੀ ਉਹਨਾਂ ਦੇ ਥੋੜੇ ਕੁ ਘੰਟਿਆਂ ਦੇ ਵਿੱਚ ਜਾ ਸਕਦੇ ਹਾਂ। We can even send probes to the other planets। ਕਹਿੰਦੇ ਅਸੀਂ signals ਵੀ ਭੇਜ ਸਕਦੇ ਹਾਂ ਦੂਸਰੇ planets ਨੂੰ। But when it comes to the getting around our cities, ਕਹਿੰਦੇ ਪਰ ਜਦੋਂ ਆਪਣੀਆਂ cities ਦੇ ਆਲੇ ਦੁਆਲੇ ਜਾਣ ਦੀ ਗੱਲ ਆਉਂਦੀ ਹੈ, we depend on system that we have scarcely, ਮਤਲਬ rarely changed since the day of globalization। ਮਤਲਬ ਕਹਿੰਦੇ ਫਿਰ ਜਦੋਂ ਜਿਹੜਾ ਸਿਟੀ ਵਾਲਾ ਟਰਾਂਸਪੋਰਟੇਸ਼ਨ ਆ ਉਹਦੇ ਵਾਸਤੇ ਆਪਾਂ ਨੂੰ ਕਾਹਦੇ ਡਿਪੈਂਡ ਹੋਣਾ ਪੈਂਦਾ ਵੀ ਉਹ ਪਰ ਰੇਅਰਲੀ ਜਿਹੀ ਉਹਨੂੰ ਯੂਜ਼ ਕਰਦੇ ਆ। ਮਤਲਬ ਜਿਹੜਾ ਲੋਕਲ ਹੈ ਉਹ ਘੱਟ ਡਿਵੈਲਪਡ ਆ, ਸਲੋਅਰ ਡਿਵੈਲਪਡ ਆ ਦੈਨ ਅਦਰ ਮੀਨਸ। ਕਿੰਨਾ ਨਾਲੋਂ? ਅਦਰ ਮੀਨਸ ਕੀ ਕਹਿਤਾ ਉਹਨਾਂ ਨੇ? ਫਲਾਈ ਵਾਲੇ ਨਾਲੋਂ ਕਹਿਤਾ। ਗੱਲ ਕੀ ਹੈ? ਸਹੀ ਹੈ, ਸੇਮ ਕੀਤੀ। ਆਨਸਰ ਕੀ ਆ? ਟਰੂ। ਠੀਕ ਹੈ ਜੀ।
Yes, ma'am. 15 ਦੇਖ ਲੈਂਦੇ ਆ 15 ਹੈਗਾ many states in the USA consider reducing cars growth ਕਹਿੰਦੇ ਬਹੁਤ states ਨੇ ਕਿੱਥੇ USA ਦੇ ਵਿੱਚ ਕੰਸੀਡਰ ਕਰਦੇ ਨੇ ਵੀ ਜਿਹੜੀਆਂ cars ਦੀ growth ਹੋਈ ਜਾਂਦੀ ਹੈ ਉਹਨੂੰ reduce ਕਰ ਦੋ ਉਹਨੂੰ ਘਟਾ ਦੋ ਕਿੱਥੇ ਲਿਖਿਆ ਹੋਇਆ ਬੱਚੇ ਇਹ ਕਿਤੇ ਵੀ ਇਸ ਦੀ ਲੋਕੇਸ਼ਨ ਮੈਂਸ਼ਨ ਹੀ ਨਹੀਂ ਹੈਗੀ ਦੈਟਸ ਵਾਈ ਆਨਸਰ ਕੀ ਹੈ ਜੀ ਨਾਟ ਗਿਵਨ ਹੈ ਕਿਉਂਕਿ ਇਹ ਦਿੱਤਾ ਹੀ ਨਹੀਂ ਹੋਇਆ ਕਲੀਅਰ 14 15 ਹਾਂਜੀ ਮੈਮ 16 to 18 ਵੀ ਦੱਸ ਦਿਓ 16 ਦੇਖ ਲਓ ਕਹਿੰਦੇ ਕਾਰ pollution has been concerned these days ਕਹਿੰਦੇ ਜਿਹੜਾ ਗੱਡੀਆਂ ਦਾ pollution ਹੋ ਰਿਹਾ ਉਹ ਚਿੰਤਾ ਬਣ ਰਿਹਾ ਅੱਜ ਦੇ ਟਾਈਮ ਦੇ ਵਿੱਚ ਆਨਸਰ ਇਜ਼ ਟਰੂ ਬੀ ਪੈਰਾਗ੍ਰਾਫ ਪਹਿਲੀ ਲਾਈਨ in recent years ਮਾਨੇ these days the pollution belched out by ਮਤਲਬ belched ਹੁੰਦਾ ਜੀ come out in quick ਜਿਹੜਾ ਤੇਜ਼ੀ ਨਾਲ ਆਉਂਦਾ by millions of vehicle has dominated the debate about transport the problem has even pursued California at home of car culture to curb traffic growth मतलब कि ਹੁਣ ਉਹ ਚਿੰਤਾ ਦਾ ਵਿਸ਼ਾ dominate the debate ਦਾ ਹਿੱਸਾ ਬਣ ਰਿਹਾ ਮਾਨੇ ਚਿੰਤਾ ਦਾ ਵਿਸ਼ਾ ਬਣ ਰਿਹਾ ਕਿ ਵੀ ਜਿਹੜੀਆਂ ਗੱਡੀਆਂ ਦੀ growth day by day increase ਹੋਈ ਜਾ ਰਹੀ ਹੈ clear Yes, ma'am. 17 train and buses are not suitable for to drive on an uphill road ਕਹਿੰਦੇ ਜਿਹੜੀਆਂ ਗੱਡੀਆਂ ਨੇ ਤੇ ਬੱਸਾਂ ਨੇ ਉਹ suitable ਹੈ ਹੀ ਨਹੀਂ ਗਿਆ uphill road ਤੇ ਚਲਾਉਣ ਦੇ ਲਈ ਕਿੱਥੇ ਗੱਲ ਕਹੀ ਹੈ ਜੀ ਇਹ ਬੀ ਪੈਰਾਗ੍ਰਾਫ ਚ ਬੀ ਪੈਰਾਗ੍ਰਾਫ ਦੱਸੋ ਜੀ ਕਿੱਥੇ ਲਿਖੀ ਹੋਈ ਹੈ fourth line and pursuing people to use train and buses will always an uphill struggle ਕਹਿੰਦੇ ਤਾਂ uphill struggle ਬਣ ਚੁੱਕਿਆ ਬਟ ਇਹ ਕਿਹਾ ਵੀ uphill road ਤੇ ਚਲਾਉਣਾ ਸਮਝ ਰਹੇ ਹੋ ਬੱਚੇ will ਨਾਲੇ ਫਿਊਚਰ ਦੀ ਗੱਲ ਕਹੇ ਨੇ ਉਹ ਕਹਿੰਦੇ ਉਹ ਮੁਸ਼ਕਿਲ ਬਣ ਰਹੀ ਹੈ ਉਹ ਕਹਿੰਦੇ ਫਿਊਚਰ ਦੇ ਵਿੱਚ ਇਹ ਕੀ ਹੋਊਗਾ ਸਟਰਗਲ ਬਣੂਗਾ ਲੋਕਾਂ ਵਾਸਤੇ ਤੇ ਰੋਡ ਦੀ ਤਾਂ ਆਪਾਂ ਨੂੰ ਕਿਤੇ ਗੱਲ ਹੀ ਨਹੀਂ ਮਿਲੀ ਜੀ ਠੀਕ ਹੈ ਜੀ ਮੈਂ audible yes ma'am ਸੋ ਅੱਗੇ ਦੱਸੋ ਜੀ ਆਪਣੇ ਡਾਊਟ 18 to 22 ਇੱਕ ਤਾਂ 18 ਹੈ ਇੱਕ 22 ਡਾਊਟ ਆ ਮੈਮ ਇੱਕ 21 ਵੀ ਆ ਮੈਮ 22 ਮੈਮ 25 26 27 ਵੀ ਦੱਸ ਦਿਓ 23 or 24, ma'am. 18 ਦੇਖੋ ਕਹਿੰਦੇ ਸਾਰੇ ਹੀ ਕਰਾਉਂਗੀ ਬੱਚੇ ਕਹਿੰਦੇ ਟੋਟਲੀ ਅਪਲਾਈ ਕਰਦਾ ਕੰਪਿਊਟਰ ਸਿਸਟਮ ਕੌਣ ਕਰਦਾ ਆਰ ਹੁਣ ਆਪਾਂ 20 18 ਤੇ 19 ਇਕੱਠੇ ਦੇਖਦੇ ਆ ਕਹਿੰਦੇ ਟੋਟਲੀ ਕੰਪਿਊਟਰ ਸਿਸਟਮ ਅਪਲਾਈ ਕਰਦਾ ਇੱਕ ਆਪੋਜੀਸ਼ਨ ਟੂ ਦਾ ਸਿਸਟਮ ਫॉर ਕੰਪਨੀਜ਼ ਆਪੋਜੀਸ਼ਨ ਆ ਸਿਸਟਮ ਫॉर ਕੰਪਨੀਜ਼ ਦੇ ਵਾਸਤੇ ਤਾਂ ਇਸ ਦੀ ਗੱਲ ਪਹਿਲਾਂ ਜੀ ਤੁਸੀਂ ਸਾਰੇ ਜਾਣੇ ਰੀਡ ਕਰੋਗੇ ਪੈਰਾਗ੍ਰਾਫ ਜਿਹੜਾ ਹੈਗਾ ਈ ਵਾਲਾ ਦੇਖੋ ਈ ਪੈਰਾਗ੍ਰਾਫ ਦੇ ਵਿੱਚ ਉਹਨਾਂ ਨੇ ਕੀ ਲਿਖਿਆ ਹੋਇਆ ਬੱਚੇ ਕਹਿੰਦੇ the idea is go to one of many stations ਉਦੋਂ ਉੱਪਰ ਵਾਲਾ ਪੈਰਾਗ੍ਰਾਫ ਕਿਹਦੀ ਗੱਲ ਕਰ ਰਿਹਾ ਸੀ PRT ਦੀ ਡੀ ਦੀਆਂ ਲਾਸਟ ਲਾਈਨਾਂ PRT ਦੀ ਗੱਲ ਕਰ ਰਹੀਆਂ ਸੀ ਤਾਂ ਆਪਣਾ ਇਹ ਪੈਰਾਗ੍ਰਾਫ ਵੀ ਕਿਹਨੂੰ ਲੈ ਕੇ ਚੱਲੂਗਾ PRT ਨੂੰ ਲੈ ਕੇ ਚੱਲੂਗਾ ਸੋ ਬੇਸਿਕਲੀ ਉਹਨਾਂ ਨੂੰ ਸਮਝਦੇ ਆ ਕਹਿੰਦੇ ਕੰਪਿਊਟਰ ਕੰਟਰੋਲਡ ਕਾਰ ਮਤਲਬ ਜਿਹੜੀ ਕਾਰ ਨੂੰ ਕੰਪਿਊਟਰ ਕੰਟਰੋਲ ਕਰਦਾ ਫਿਰ ਇਹ ਸਿਸਟਮ ਕਿਹੜਾ ਬਣ ਗਿਆ ਟੋਟਲੀ ਕੰਪਿਊਟਰ ਬੇਸਡ ਸਿਸਟਮ ਬਣ ਗਿਆ ਜੀ ਯੈਸ ਤੇ ਮੈਮ ਗੱਲ ਕਿਹਦੀ ਹੋ ਰਹੀ ਹੈ ਫਿਰ 18 ਮੈਮ ਦੀ ਇਹ
ਹਾਂਜੀ ਮੈਮ। ਹੁਣ 19 ਪੜ੍ਹਦੇ ਆ ਐਫ ਪੈਰਾਗ੍ਰਾਫ 'ਚ ਉਹ ਲਿਖਿਆ ਹੋਇਆ ਐਫ ਪੈਰਾਗ੍ਰਾਫ ਪਹਿਲੀਆਂ ਲਾਈਨਾਂ ਵਟ ਇਜ਼ ਮੋਰ ਕਹਿੰਦੇ ਐਨੀ ਟਰਾਂਸਪੋਰਟ ਸਿਸਟਮ that threaten the car dominance would be up against मतलब opposite all those with shake in maintaining the status quo from private car owners to manufacturers and oil multinationals ਤਾਂ oppositional company ਦੀ ਗੱਲ ਕਿਹੜਾ ਸਿਸਟਮ ਕਰ ਰਿਹਾ PRT ਕਿੱਥੇ ਕਰ ਰਿਹਾ F ਪੈਰਾਗ੍ਰਾਫ ਦੇ ਵਿੱਚ ਠੀਕ ਹੈ ਜੀ ਯੈਸ ਮੈਮ। Yes, ma'am. then 20 ਦੇਖੋ ਜੀ ਰੀਚ ਡੈਸਟੀਨੇਸ਼ਨ ਫਾਸਟ ਕਹਿੰਦੇ ਕਿਹਦੇ ਨਾਲ ਬੰਦਾ ਆਪਣੀ ਡੈਸਟੀਨੇਸ਼ਨ ਤੇ ਤੇਜ਼ੀ ਨਾਲ ਪਹੁੰਚ ਜਾਊਗਾ 21 ਹੈਗਾ ਡਾਊਟ ਨੋ ਮੈਮ। Yes, ma'am. ਕਹਿੰਦੇ not necessary to share with public ਕਹਿੰਦੇ ਜ਼ਰੂਰੀ ਨਹੀਂ ਵੀ ਇਹ ਪਬਲਿਕ ਨਾਲ ਸ਼ੇਅਰ ਹੋਊਗਾ ਕੌਣ ਹੁਣ 21 ਤੇ 22 20 ਦੇਖਦੇ ਆ ਸੀ ਹੈ both of them ਚ ਹੈ ਇਹਦੀ ਗੱਲ ਹੋਈ ਹੈ ਜੀ 20th ਦੀ ਜੀ ਪੈਰਾਗ੍ਰਾਫ 5ਵੀਂ ਲਾਈਨ ਕਹਿੰਦੇ once on road ਜਿੱਥੇ ਹੁਣ ਉਹ ਗੱਲ ਕਿਹਦੀ ਕਰ ਰਹੇ ਨੇ ਇੱਥੇ ਦੋਨਾਂ ਦੀ ਕਰ ਰਹੇ ਨੇ ਇਸ ਪੈਰਾਗ੍ਰਾਫ ਦੇ ਵਿੱਚ RUF ਦੀ ਵੀ ਤੇ PRT ਦੀ ਵੀ ਉਹਨਾਂ ਨੇ 5ਵੀਂ ਲਾਈਨ 'ਚ ਲਿਖਿਆ ਹੋਇਆ on a road the occupant would take over from the computer and the RFU vehicle the term come from Danish saying meaning go fast would become electric car ਤਾਂ ਦੋਨਾਂ ਦੇ ਵਿੱਚ ਕਹਿੰਦੇ ਕੀ ਹੋਊ ਬੰਦਾ ਆਪਣੀ ਡੈਸਟੀਨੇਸ਼ਨ ਤੇ ਕਿਵੇਂ ਪਹੁੰਚ ਜੂ ਤੇਜ਼ੀ ਨਾਲ ਪਹੁੰਚ ਜੂਗਾ ਇਹਨਾਂ ਨੇ ਡੈਸਟੀਨੇਸ਼ਨ ਦਾ ਮੀਨਿੰਗ ਕੀ ਯੂਜ਼ ਕੀਤਾ ਹੈ ਗੋ ਫਾਸਟ ਬੱਚੇ ਗੋ ਫਾਸਟ ਤੇਜ਼ੀ ਨਾਲ ਜਾਣਾ ਆਪਾਂ ਨੂੰ ਡੈਸਟੀਨੇਸ਼ਨ ਨਹੀਂ ਲਿਖਿਆ ਗਿਆ ਕਮ ਫਰੋਮ ਡੈਨਿਸ਼ ਯੈਸ ਮੈਮ 21 ਦੀ ਗੱਲ ਦੇਖ ਲਓ ਜੀ ਕਹਿੰਦੇ ਵੀ ਪਬਲਿਕ ਨਾਲ ਸ਼ੇਅਰ ਕਰਨਾ 21 ਤੁਹਾਨੂੰ ਮਿਲੂਗਾ ਪੈਰਾਗ੍ਰਾਫ ਇਹੀ ਦੂਸਰੀਆਂ ਲਾਈਨਾਂ ਦੇ ਵਿੱਚ ਉੱਥੇ ਲਿਖਿਆ RUF ਸਿਸਟਮ ਜਿੱਥੇ ਉਹਨਾਂ ਨੇ ਥਰਡ ਲਾਈਨ ਲਿਖਿਆ vehicles have wheels as well as a lot allowing them to travel monorail so they can drive off the rail a normal road ਮਤਲਬ ਕੀ ਆ ਵੀ ਉਹਨਾਂ ਨੂੰ ਅਲਾਟ ਅਲਾਉ ਨਹੀਂ ਕਰਨ ਦੀ ਲੋੜ ਨਹੀਂ ਪੈਣੀ ਦੂਸਰੇ ਬੰਦਿਆਂ ਨੂੰ ਜੀ ਪੈਰਾਗ੍ਰਾਫ ਦੀ ਥਰਡ ਲਾਈਨ vehicles have wheels as well as lot allowing them to travel on a monorail ਮਤਲਬ ਉਹਨਾਂ ਨੇ ਸਿੰਗਲ ਜਾ ਸਕਦੇ ਨੇ so they can drive off the rail into the normal road ਮਤਲਬ ਉਹਨਾਂ ਨੂੰ ਕਿਸੇ ਬੰਦੇ ਨੂੰ ਪਬਲਿਕ ਨੂੰ ਨਾਲ ਐਡ ਕਰਨ ਦੀ ਜ਼ਰੂਰਤ ਹੀ ਨਹੀਂ ਪੈਣੀ ਕਿਉਂਕਿ ਜੋ ਉਹ ਆਪ ਡਰਾਈਵ ਕਰ ਸਕਣਗੇ ਮੈਮ 23 ਦੱਸਿਓ ਮੈਮ 22 ਪਹਿਲਾਂ ਇਹ ਦੱਸ ਦੋ ਵੀ ਜਿਹੜੇ ਘਰੇ ਨੇ ਉਹ ਦੱਸ ਦਿਆ ਕਰੋ ਵੀ ਉਹ ਕਲੀਅਰ ਹੋ ਗਏ ਯੈਸ ਮੈਮ ਕਿਉਂਕਿ ਬੱਚੇ ਜਿੰਨਾ ਟਾਈਮ ਤੁਸੀਂ ਮੈਨੂੰ ਦੱਸਦੇ ਨਹੀਂ ਫਿਰ ਮੈਨੂੰ ਪਤਾ ਕਿਵੇਂ ਲੱਗੂ ਤੁਸੀਂ ਅੱਗੇ ਅੱਗੇ ਮੈਨੂੰ ਕਹੀ ਜਾਂਦੇ ਹੋ ਡਿਸਕਸ਼ਨ ਤਾਂ ਮੈਂ ਸਾਰਿਆਂ ਦੀ ਦੇਵਾਂਗੀ ਬਟ ਤੁਸੀਂ ਮੈਨੂੰ ਦੱਸੋਗੇ ਤਾਂ ਹੈਗੇ ਵੀ ਜਿਹਦਾ ਡਾਊਟ ਸੀ ਵੀ ਹਾਂਜੀ ਮੈਮ ਕਲੀਅਰ ਹੋ ਗਿਆ ਇਹ ਤਾਂ ਤੁਹਾਡੀ ਰਿਸਪੌਂਸਿਬਿਲਿਟੀ ਹੈ ਮੈਂ ਕਿੰਨੇ ਕੁ ਵਾਰੀ ਪੁੱਛੂੰਗੀ ਵੀ ਕਲੀਅਰ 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 ਯੈਸ ਮੈਮ ਐਜ਼ ਅ ਹਿਊਮਨ ਬੀਇੰਗ ਤੁਸੀਂ ਵੀ ਤਾਂ ਦੱਸ ਸਕਦੇ ਹੋ ਵੀ ਮੈਮ ਹਾਂਜੀ ਮੇਰਾ ਡਾਊਟ ਸੀ ਕਲੀਅਰ ਹੋ ਗਿਆ ਹਾਂਜੀ ਮੈਮ ਮੇਰਾ ਡਾਊਟ ਸੀ ਕਲੀਅਰ ਨਹੀਂ ਹੋਇਆ ਮੈਂ ਹਰੇਕ ਕੁਐਸਚਨ ਤੋਂ ਬਾਅਦ ਪੁੱਛਦੀ ਹਾਂ ਕਈ ਵਾਰ ਤੁਸੀਂ ਜਵਾਬ ਵੀ ਨਹੀਂ ਦਿੰਦੇ ਸੋ 22 ਦੇਖ ਲਓ ਜੀ ਕਹਿੰਦੇ ਵਰਕ ਔਨ ਐਗਜ਼ਿਸਟਿੰਗ ਰੋਡ ਕਹਿੰਦੇ ਵਰਕ ਔਨ ਐਗਜ਼ਿਸਟਿੰਗ ਰੋਡ ਇਹ ਕਾਦੇ ਵਿੱਚ ਓਨਲੀ RUF ਦੇ ਵਿੱਚ ਹੁੰਦਾ 23 ਦੇਖ ਲਓ ਇੰਡੀਵਿਜੂਅਲਸ ਕੈਨ ਬਾਏ ਕਾਰਸ ਆਫਟਰ ਆਲ ਕਹਿੰਦੇ ਲੋਕ ਕੀ ਕਰ ਸਕਦੇ ਨੇ ਗੱਡੀਆਂ ਨੂੰ ਬਾਏ ਕਰ ਸਕਦੇ ਨੇ ਇਹ ਵੀ B ਦੇ ਵਿੱਚ ਆਊਗਾ RUF ਦੇ ਵਿੱਚ ਤੇ ਕੰਟਰੋਲਡ ਬੋਥ ਬਾਈ ਕੰਪਿਊਟਰ ਐਂਡ ਮੈਨੂਅਲ ਇਹਨੂੰ ਬੰਦੇ ਤੇ ਹਿਊਮਨ ਦੋਨੇ ਕੰਟਰੋਲ ਕਰ ਸਕਦੇ ਨੇ ਇਹ ਵੀ RUF ਦੇ ਵਿੱਚ ਹੀ ਹੁੰਦਾ ਗਾ 22 ਦੀ ਲੋਕੇਸ਼ਨ ਤੁਹਾਨੂੰ ਮਿਲੂਗੀ ਰਾਜੇ ਸੇਮ ਆਪਾਂ ਨੂੰ ਮਿਲੂਗੀ ਇਹਦੀ ਜੀ ਪੈਰਾਗ੍ਰਾਫ ਦੇ ਵਿੱਚ ਜਿੱਥੇ ਉਹਨਾਂ ਨੇ ਲਿਖਿਆ ਨਾ ਨਾਰਮਲ ਰੋਡ ਦਾ ਮਤਲਬ ਹੁੰਦਾ ਜੀ ਐਗਜ਼ਿਸਟਿੰਗ ਰੋਡ ਤੇ ਉੱਥੇ ਉਹਨਾਂ ਨੇ ਲਿਖਿਆ ਹੋਇਆ ਜੀ ਕਹਿੰਦੇ RUF ਸਿਸਟਮ ਕੀ ਕਰੂਗਾ ਰਿਸੈਂਬਲ ਕਰ ਦੂਗਾ PRT ਬਟ ਵਿਦ ਵਨ ਕੀ ਡਿਫਰੈਂਸ ਵਹੀਕਲਸ ਕੀ ਕਰ ਸਕਣਗੇ vehicles have wheels as well as allowing them on travel so they can drive off the rail into the normal road ਮਤਲਬ existing ਤੇ ਉਹਨੂੰ ਉਸ ਤੋਂ ਬਾਅਦ ਉਹਨਾਂ ਨੇ ਗੱਲ ਕਾਦੀ ਕਰੀ ਆ RUF ਦੀ ਕਰੀ ਹੈ ਹਾਂਜੀ ਮੈਮ ਕਲੀਅਰ ਮੇਰਾ ਡਾਊਟ ਹੋ ਗਿਆ ਕਲੀਅਰ 3 ਹੈਗਾ ਜੀ
ਇੰਡੀਵਿਜੂਅਲਸ ਕਾਰ ਨੂੰ ਬਾਏ ਕਰ ਸਕਦੇ ਨੇ, ਇਹਦੀ ਗੱਲ ਲਿਖੀ ਹੋਈ ਹੈ ਬੱਚੇ ਆਪਾਂ ਨੂੰ 3 ਦੀ ਐਚ ਪੈਰਾਗ੍ਰਾਫ ਲਾਸਟ ਥਰਡ ਲਾਈਨਸ ਜਿਸ ਲਈ ਪੀਪਲ ਨੀਅਰ ਬਾਏ ਕੁਡ ਬਾਏ ਇਨਟੂ ਇਟ, ਤਾਂ ਕਿਹਨੂੰ ਬਾਏ ਕਰਨ ਦੀ ਗੱਲ ਹੋ ਰਹੀ ਹੈ ਤੇ ਪੈਸੇ ਦੇ ਵਿੱਚ ਗੱਲ ਕਿਹਦੀ ਹੋ ਰਹੀ ਸੀ, ਕਾਰਸ ਦੀ ਗੱਲ ਹੋ ਰਹੀ ਹੈ। ਅੱਗੇ ਵੀ ਉਹਨਾਂ ਲਿਖਿਆ ਹੋਇਆ ਨਾ ਵਿਨ ਦਾ ਸਪੋਰਟ ਆਫ ਕਾਰ। ਓਕੇ ਮੈਮ। 4 ਦੇਖ ਲਓ ਜੀ, 4 ਦੀ ਗੱਲ ਆਪਾਂ ਨੂੰ ਲਿਖੀ ਹੋਈ ਹੈ ਉਹਨਾਂ ਨੇ ਪੈਰਾਗ੍ਰਾਫ ਜੀ 5ਵੀਂ ਲਾਈਨ once on a road the occupant would take over by from the computer, ਕਹਿੰਦੇ ਜਦੋਂ ਉਹਨੇ ਇੱਕ ਵਾਰੀ ਕੰਪਿਊਟਰ ਟੇਕ ਓਵਰ ਕਰ ਲੈਂਦਾ ਤਾਂ ਜਿਹੜਾ RUF ਦਾ ਸਿਸਟਮ ਆ ਉਹ ਟਰਮ ਕੰਮ ਆਉਂਦੀ ਹੈ from then is saying meaning go fast would become an electric car, ਤੇ ਫਿਰ ਉਹਨੂੰ ਕਹਿੰਦੇ ਨਾਲ ਦੀ ਨਾਲ ਉਹਨਾਂ ਨੇ ਹਿਊਮਨਲੀ ਮੈਨੂਅਲ ਵਰਡ ਨਹੀਂ ਲਿਖਿਆ ਪਰ ਕਹਿੰਦੇ ਜਦੋਂ ਕਹੂਗਾ ਨਾ ਵੀ meaning to say ਕੀ ਹੈ ਵੀ ਤੇਜ਼ੀ ਨਾਲ ਜਾਊਗਾ, ਮਤਲਬ ਓਕੇ ਸਰਬਜੀਤ ਨੋ ਪ੍ਰੋਬਲਮ। ਦੈਨ ਫਿਰ ਉਹਨੂੰ ਕੀ ਹੋਊਗਾ ਕਹਿੰਦੇ ਜੀ ਉਹਨੂੰ ਮੈਨੂਅਲੀ ਮਤਲਬ ਦੋਨੇ ਚੀਜ਼ਾਂ ਨਾਲ ਚੱਲੂਗੀ, ਉਹ ਕੰਪਿਊਟਰ ਨਾਲ ਵੀ ਤੇ ਬਾਈ ਪਰਸਨ ਵੀ ਚੱਲੂਗੀ। ਉੱਥੇ ਉਹਨਾਂ ਨੇ ਲਿਖਿਆ ਹੋਇਆ ਸੀ ਇਸ ਪੈਰਾਗ੍ਰਾਫ 'ਚ ਵੀ ਲਿਖਿਆ ਹੋਇਆ commuters could drive into guideway sit back read the, ਮਤਲਬ ਉਹ ਦੋਨੇ ਨਾਲ ਚੱਲੂਗੀ, ਮਤਲਬ ਬੰਦੇ ਨਾਲ ਤਾਂ ਕੰਪਿਊਟਰ ਨਾਲ ਤਾਂ ਚੱਲ ਰਹੀ ਕਹਿੰਦੇ ਪਿੱਛੇ ਬਹਿ ਕੇ ਉਹਨੂੰ ਬੰਦਾ ਵੀ ਗਾਈਡ ਕਰ ਸਕਦਾ, ਮਤਲਬ ਮੈਨੂਅਲੀ ਵੀ ਚੱਲੂਗੀ। ਠੀਕ ਹੈ ਜੀ। ਹਾਂਜੀ ਮੈਮ। ਹੁਣ 5th 5 6 7 ਦੇਖ ਲਓ ਜੀ, ਉਹ ਕਿ ਪੁੱਛ ਰਹੇ ਸੀ ਬੱਚੇ 5 6 7 ਸੀਗੇ ਵੀ ਕਿਹੜੇ ਕਿਹੜੇ ਇਹਦੇ ਵਿੱਚ ਟਰਾਂਸਪੋਰਟੇਸ਼ਨ ਦੀ ਐਡਵਾਂਟੇਜ ਕੀ ਸੀਗੀਆਂ। ਸਟਿਮੂਲੇਸ਼ਨ ਇਕੋਨਮੀ ਨਹੀਂ, ਸਕਸੈਸਫੁਲ ਐਪਲੀਕੇਸ਼ਨ ਇਨ ਯੂਰਪ ਨੋ, ਸੇਫਟੀ ਕੰਸਿਡਰੇਸ਼ਨ ਹਾਂਜੀ ਸੀ ਸਹੀ ਹੈ ਕਿਉਂਕਿ ਸੀ ਦੀ ਲੋਕੇਸ਼ਨ ਆਪਾਂ ਨੂੰ ਮਿਲੀ ਹੈ 5 ਦੀ ਜੇ ਪੈਰਾਗ੍ਰਾਫ। Then third line ਤੋਂ ਉਹਨਾਂ ਲਿਖਿਆ ਹੋਇਆ the vehicles in RUF system rides very safe on the top of, ਮਤਲਬ ਉਹ ਕੀ ਨੇ ਉਹ ਸੇਫ ਨੇ ਗਿਆ, ਤਾਂ ਮੈਚ ਕੀ ਹੋ ਗਿਆ ਮੈਮ ਸੀ। ਓਕੇ ਮੈਮ ਕਲੀਅਰ। ਮੈਮ ਡੀ ਵੀ ਦੱਸ ਦੋ। ਠੀਕ ਹੈ ਜੀ। ਤੇ ਇੱਥੋਂ ਆਪਣਾ ਸੀ ਬਣ ਗਿਆ ਸੀ, ਡੀ ਸੀਗਾ ਲੈਸ ਪੋਲਿਊਸ਼ਨ ਟੂ ਦਾ ਇਨਵਾਇਰਨਮੈਂਟ, ਕਹਿੰਦੇ ਇਨਵਾਇਰਨਮੈਂਟ ਨੂੰ ਲੈਸ ਪੋਲਿਊਸ਼ਨ ਉਹਦੀ ਗੱਲ ਹੋਈ ਸੀ ਬੱਚੇ ਆਈ ਪੈਰਾਗ੍ਰਾਫ ਚ। ਕਹਿੰਦੇ ਜਿਹੜਾ RUF ਸਿਸਟਮ ਆ ਉਹ ਕੀ ਕਰਦਾ એનર્ਜੀ ਕੰਜ਼ੰਪਸ਼ਨ ਕਰੂਗਾ, એનર્ਜੀ ਦੀ ਕੰਜ਼ੰਪਸ਼ਨ ਘਟਾਊਗਾ। ਹੁਣ ਜੇ ਉਹਨੂੰ ਘਟਾਊਗਾ ਤਾਂ ਆਟੋਮੈਟਿਕਲੀ ਕੀ ਹੋਊਗਾ ਜਿਹੜੀ ਹਵਾ ਦੇ ਵਿੱਚ ਰਿਡਕਸ਼ਨ ਹੋ ਰਹੀ ਸੀ ਉਹ ਘਟ ਜੂ, ਮਤਲਬ ਪੋਲਿਊਸ਼ਨ ਘਟ ਜਾਊਗਾ। ਤੇ ਫਾਸਟ ਸਪੀਡ ਵਾਲਾ ਜੀ ਸੀਗਾ ਉਹ ਆਪਾਂ ਪੜ੍ਹ ਹੀ ਚੁੱਕੇ ਸੀ, ਕਿੱਥੇ ਪੜ੍ਹਿਆ ਸੀ ਜੀ ਪੈਰਾਗ੍ਰਾਫ ਦੀਆਂ ਲਾਸਟ ਲਾਈਨਾਂ ਦੇ ਵਿੱਚ। ਹਾਂਜੀ ਮੈਮ। ਕਲੀਅਰ ਪਹਿਲੇ ਸੈਕਿੰਡ ਪੈਸੇਜ ਸਾਰਿਆਂ ਨੂੰ? ਯੈਸ ਮੈਮ। ਤਾਂ ਬਿਨਾਂ ਪੜ੍ਹੇ ਕਲੀਅਰ ਹੋ ਗਏ ਸੀਗੇ। ਪਤਾ ਨਹੀਂ ਕਿਹੜੇ ਬੱਚੇ ਦੇ ਗਲਤ ਸੀਗੇ, ਉਹਨਾਂ ਨੇ ਕਹੇ ਸੀ ਵੀ ਇਹ ਸਾਰੇ ਕਰਨੇ ਆ। ਹੁਣ ਅੱਗੇ ਦੇਖੋ ਬੱਚੇ, ਹੁਣ ਇੱਕ ਵਾਰੀ ਇਹ ਆਪਾਂ ਕਲਾਸ ਦੇ ਵਿੱਚ ਸਾਰੀਆਂ ਕੁਐਸਚਨ ਟਾਈਪਸ ਕੰਪਲੀਟ ਕਰ ਚੁੱਕੇ, ਦੈਨ ਐਜ਼ ਫॉर ਯੋਰ ਪ੍ਰੈਕਟਿਸ ਹੁਣ ਆਪਾਂ ਕੀ ਕਰਿਆ ਕਰਾਂਗੇ, ਤੁਹਾਨੂੰ ਕਲਾਸ ਦੇ ਵਿੱਚ 20 ਮਿੰਟਸ ਦਾ ਟਾਈਮ ਦਿਆ ਕਰੂੰਗੀ ਪੈਸੇਜ ਕਰਨ ਨੂੰ, ਇੱਕ ਪੈਸੇਜ ਕਲਾਸ 'ਚ ਕਰਵਾਇਆ ਕਰੂੰਗੀ। ਠੀਕ ਹੈ।
ਸੋ ਦੈਟ Yes, ਤੁਹਾਡਾ ma'am. ਵੀ ਬੈਨੀਫੀਸ਼ੀਅਲ ਆ, ਤੁਹਾਨੂੰ ਟਾਈਮ ਮੈਨੇਜਮੈਂਟ ਆ ਜਾਊਗੀ। Yes, ma'am. ਸਾਰੇ ਅਗਰੀ ਹੋ ਇਸ ਚੀਜ਼ ਨਾਲ, ਕਿਉਂਕਿ ਪਹਿਲਾਂ ਵੀ ਇਹੀ ਕਰਦੇ ਹੁੰਦੇ ਸੀ। ਹੁਣ ਇਹ ਸੀ ਵੀ ਤੁਹਾਨੂੰ ਕੁਐਸਚਨ ਟਾਈਪ ਇੱਕ ਵਾਰੀ ਰਿਵਾਈਜ਼ ਹੋ ਜਾਣਾ, ਉਹ ਸਾਰੀਆਂ ਰਿਵਾਈਜ਼ ਹੋ ਹੀ ਚੁੱਕੀਆਂ ਆਪਣੀਆਂ। ਠੀਕ ਹੈ ਜੀ, Yes, ਕਿਸੇ ma'am. ਨੂੰ ਕੋਈ Yes, ਪ੍ਰੋਬਲਮ? ma'am. No, No, ma'am. ma'am. ਕੋਈ ਅਗਰੀ ਨਾ ਕਰਦਾ ਹੋਵੇ ਬੱਚੇ? No, ਹੁਣ ma'am. ਥਰਡ ਪੈਸੇ ਤੁਸੀਂ ਕਲਾਸ ਦੇ ਵਿੱਚ ਬੈਠ ਕੇ ਕਰੋਗੇ, ਸਮਝਾਉਣੀ ਹੈ। 28 to 34 ਨੇ ਮੈਚ ਦਾ ਇਨਫੋਰਮੇਸ਼ਨ ਆ ਵੀ ਜਿਵੇਂ ਹੈਲਥ ਇੰਸ਼ੋਰੈਂਸ ਕੰਪਨੀ ਨਾਲ ਕੀ ਹੋ, ਬ੍ਰਿਟਿਸ਼ ਰੇਲ ਨਾਲ ਕੀ ਹੋ, IBM ਨਾਲ ਕੀ ਹੋ, ਯੂਨਾਈਟਿਡ 에ਅਰਲਾਈਨ ਨਾਲ, ਫਾਈਨੈਂਸ਼ੀਅਲ ਸਰਵਿਸ ਨਾਲ ਕਿਹੜੀ ਚੀਜ਼ ਹੈ। ਜਿੱਥੇ ਜਿੱਥੇ ਪਹਿਲਾਂ ਇਹਨਾਂ ਦੇ ਨਾਮ ਮਿਲਣਗੇ ਅੰਡਰਲਾਈਨ ਕਰੋਗੇ, ਫਿਰ ਇਨਫੋਰਮੇਸ਼ਨ ਮੈਚ ਕਰੋਗੇ। ਠੀਕ ਹੈ। Oh, yes, ma'am. ਤੋਂ ਪਹਿਲਾਂ ਇਹ ਕਰਨੇ ਆ, ਦੈਨ ਟਰੂ ਫਾਲਸ ਨੇ। ਕਹਿੰਦੇ ਜਿਹੜੇ EMPLOYERS ਨੇ ਇਨ ਆਲਮੋਸਟ ਆਲ ਕੰਪਨੀ ਸਕਸੈਸਫੁਲੀ ਮੇਕ देयर EMPLOYEES fully understand out ਦੈਨ ਉਸ ਤੋਂ ਬਾਅਦ ਹੈਗਾ ਕਰੰਟਲੀ। ਕਹਿੰਦੇ IBM ਕੀ ਹੈ, ਮੋਰ ਪ੍ਰੋਮੀਨੈਂਟ ਆ ਇਨ ਦਾ ਏਰੀਆ ਆਫ ਈ ਬਿਜ਼ਨਸ। ਮੋਰ ਪ੍ਰੋਮੀਨੈਂਟ ਹੁੰਦਾ ਮੇਨ ਏਮ। ਯੂਨਾਈਟਿਡ 에ਅਰ ਫਲਾਈ ਗੇਵ ਦਾ ADA ਸਲੋਗਨ ਡਿਊ ਟੂ ਸਰਵੇ। ਇੱਕ ਇਹ ਤਾਂ ਇਹਨਾਂ ਨੂੰ ਪੜੋਗੇ, ਫਿਰ ਮੈਂ ਇਨਫੋਰਮੇਸ਼ਨ ਮੈਚ ਕਰੂੰਗੀ। ਠੀਕ ਹੈ। ਉਸ ਤੋਂ ਬਾਅਦ ਦੋ ਕੋਈ ਚੂਜ਼ ਕਰਨੇ ਨੇ। ਕਲੀਅਰ ਬੱਚੇ? Yes, Yes, ma'am. ma'am. 12:40 ਹੋਏ ਨੇ। 1 ਵਜੇ ਤੱਕ ਸਾਰੇ ਕੋਈ ਮੀਟਿੰਗ ਲੀਵ ਨਹੀਂ ਕਰੂਗਾ। ਬਹਿ ਕੇ ਆਪਣਾ ਪੈਸੇਜ ਅਟੈਂਪਟ ਕਰੋ ਤੇ ਮੈਂ ਕਿਸੇ ਤੋਂ ਕੋਈ ਵੀ ਆਨਸਰ ਪੁੱਛ ਸਕਦੀ ਹਾਂ। ਕਰ ਦੋ ਸ਼ੁਰੂ ਜੀ। Ma'am, question show ਕਰ ਦੋ please. ਹਾਂਜੀ, ਕੁਐਸਚਨ ਮੈਨੇ ਸਕਰੀਨ ਤੇ ਕਰਤੇ ਸ਼ੋ। ਹਾਂਜੀ ਠੀਕ ਹੈ। ਬਸ ma'am. ਕਰ
ਗਗਨ ਬੱਚੇ Yes, ਟਰੂ ma'am. ਫਾਲ ਸਾਰੇ ਸਹੀ ਨੇ ਜਿਹੜੇ Yes, ma'am. 39 ਤੇ 40 ਨੇ ਉਹਨਾਂ ਚੋਂ ਇੱਕ ਗਲਤ ਹੈ ਐਂਡ ਜਿਹੜੇ ਉਸ ਤੋਂ ਅਗਲੇ ਕੁਐਸਚਨ ਨੇਗੇ ਉਹਨਾਂ ਦੇ ਵਿੱਚ ਪਹਿਲੇ 4 ਸਹੀ ਨੇ ਲਾਸਟ ਵਾਲੇ 3 ਚੋਂ 2 ਗਲਤ ਨੇ 4th ਤੇ ਲਾਸਟ ਵਾਲਾ ਗਲਤ ਹੈ 5th ਤੇ ਲਾਸਟ ਵਾਲਾ ਗਲਤ ਹੈ Okay, ma'am. ਬਾਕੀ ਬੱਚੇ ਵੀ ਜੀ 2 ਮਿੰਟ ਰਹਿ ਗਏ
मैम आंसर भेजा चेक करियो। ਉਹ ਫੀਸ ਪੇ ਕਰਤੀ ਕੋਮਲ ਤੁਸੀਂ? नहीं मैम कल करूंगी। ओके जी, आंसर सारे बच्चे सुन लो, टाइम्स अप। फर्स्ट आंसर डी, सेकंड सी, थर्ड बी, फोर्थ एफ, फिफ्थ सी, सिक्स्थ ए एंड लास्ट हैगा ई। ठीक है, उस तो बाद फॉल्स, ट्रू, ट्रू, नॉट गिवन, 39 and 40 B and E। ਹੁਣ ਦੇਖੋ ਸਰਬਜੀਤ ਗਏ ਨਾ ਬੱਚੇ 10 ਕਰੈਕਟ, ਹੌਲੀ ਹੌਲੀ ਸਾਰਾ ਕੁਝ ਹੋਣ ਲੱਗ ਜਾਂਦਾ ਹੁੰਦਾ। मैम बाकी बच्चे भी 32 34 ਦੱਸ ਦੋ। ओके देन 28 to 34 डाउट दे दो। मैम 32 and 33 सही जानते 29 and 32। हट जो एक मिनट बचे। 29 डाउट एक था, एक 32 मैम 30, 32, मैम 33 31। ठीक है जी, देन 35 to 38। मैम 38 38 ओके 37 ओके 40 40 ठीक है जी, मैम 35 ठीक है जी। सो देखो अपने अपने डाउट्स 29 ਸੀਗਾ ਬ੍ਰਿਟਿਸ਼ ਰੇਲ ਕੀ ਸੀਗਾ ਸੀ, ਕਹਿੰਦੇ ਇੰਪੋਰਰ ਐਡਸ ਕੈਂਪੇਜਨ ਬ੍ਰਿੰਗ ਨੈਗੇਟਿਵ ਇਫੈਕਟਸ। ਕਹਿੰਦੇ ਜਿਹੜੇ ਉਹਨਾਂ ਨੇ ਕੈਂਪੇਜਨ ਐਡ ਸੀ ਉਹਨੇ ਕੀ ਕਰਿਆ ਕਿ ਨੈਗੇਟਿਵ ਇੰਪੈਕਟ ਪਾਇਆ ਸੀ। 39 ਦੀ ਗੱਲ ਹੋਈ ਹੈ ਜੀ। ਪੈਰਾਗ੍ਰਾਫ ਲਾਸਟ ਵਾਲਾ ਬਿਲਕੁਲ ਆ ਦੇਖੋ, ਇੱਥੇ ਉਹਨਾਂ ਨੇ ਲਿਖਿਆ ਹੋਇਆ ਬੱਚੇ ਵੈਨ ਤੋਂ, ਵੈਨ ਬ੍ਰਿਟਿਸ਼ ਰੇਲਵੇ ਨੇ ਇੱਕ ਕੰਪੈਰੀਜ਼ਨ ਲਾਂਚ ਕਰਿਆ ਸੀ ਵੀ ਇੰਪਰੂਵਮੈਂਟ ਬੈਨਰ ਲੈ ਕੇ ਆਵਾਂਗੇ, we are getting there, it did not permanently by drawing attention to the gap between promise and reality, it promoted destructive ਕੀ ਹੁੰਦਾ ਦੱਸੋ ਜੀ, ਡਿਸਟਰਕਟਿਵ ਕੀ ਹੁੰਦਾ मैम नेगेटिव ਨੈਗੇਟਿਵ। ਫਿਰ ਆਨਸਰ ਕੀ ਬਣ ਗਿਆ ਸੀ 31 ਦੇਖ ਲਓ। ਹੁਣ ਕਹਿੰਦੇ ਆਈਬੀਐਮ ਕੀ ਸੀਗਾ, ਕਹਿੰਦੇ ਉਹਦਾ ਬੀ ਹੈ, ਕਹਿੰਦੇ ਐਡਵਰਟਾਈਜ਼ ਕੈਂਪੇਜਨ ਇੰਸਪਾਇਰ EMPLOYEES ਐਂਡ ਇੰਸ਼ੋਰ ਲੀਡਿੰਗ ਰੋਲ ਇਨ ਬਿਜ਼ਨਸ। ਕਹਿੰਦੇ ਐਡਵਰਟਾਈਜ਼ਮੈਂਟ ਕੀਤੀ ਸੀ, ਕੈਂਪੇਨ ਜਿਹੜਾ EMPLOYERS ਨੂੰ ਕੀ ਕਰ ਰਿਹਾ ਸੀ, ਇੰਸਪਾਇਰ ਕਰ ਰਿਹਾ ਸੀ ਤੇ ਇੰਸ਼ੋਰ ਕਰ ਰਿਹਾ ਸੀ ਇੱਕ ਰੋਲ ਨੂੰ ਲੀਡ ਕਰਨ ਦੇ ਬਿਜ਼ਨਸ ਦੇ ਲਈ। ਇਸ ਦੀ ਗੱਲ ਹੋਈ ਹੈ ਜੀ 30th ਦੀ। ਬੀ ਪੈਰਾਗ੍ਰਾਫ
ਸੋ ਇੱਥੇ ਉਹਨਾਂ ਨੇ ਮੈਂਸ਼ਨ ਕਰਿਆ ਹੋਇਆ ਜੀ 30 ਦੀ ਗੱਲ ਦ ਇੰਟਰਨਲ ਕੰਪਨੀ ਜਿੱਥੇ ਉਹਨਾਂ ਨੇ ਲਿਖਿਆ ਹੋਇਆ ਦ ਇੰਟਰਨਲ ਕੈਂਪੇਨ ਨੇ ਚੇਂਜ ਕਰਤਾ ਸੀ ਵੇ ਜਿਵੇਂ EMPLOYERS ਸੋਚਦੇ ਸੀ everything that they did from how they name product ਤਾਂ ਮਤਲਬ ਸੇਮ ਗੱਲ ਆਪਾਂ ਨੂੰ ਕੀ ਕਹਿ ਰਿਹਾ ਸੀ ਸੇਮ ਗੱਲ ਆਪਾਂ ਨੂੰ ਲੋਕੇਸ਼ਨ ਕਹਿ ਰਹੀ ਸੀ ਕੀ ਸੀ ਵੀ ਉਹਨੇ ਇਨਸਪਾਇਰ ਕੀਤਾ ਸੀ EMPLOYERS ਨੂੰ ਠੀਕ ਹੈ ਜੀ 30th ਹਾਂਜੀ ਮੈਮ ਹੁਣ 31 ਦੇਖਦੇ ਯੂਨਾਈਟਿਡ 에ਅਰਲਾਈਨ ਸੀਗਾ ਐਫ ਕਹਿੰਦੇ ਉਹਨਾਂ ਦਾ ਇੱਕ ਬੈਡ ਸਲੋਗਨ ਸੀਗਾ ਜਿਹਨੇ ਫੇਲਡ ਕਰਤਾ ਸੀ ਬੋਥ ਟੂ ਵਿਨ ਇੰਟਰਨਲੀ ਤੇ ਰਾਈਜ਼ ਸਟੈਂਡਰਡਸ ਪੂਅਰ ਸਰਵਿਸ ਇਹਦੀ ਗੱਲ ਹੋਈ ਹੈ ਜੀ 31 ਦੀ ਡੀ ਪੈਰਾਗ੍ਰਾਫ ਹਾਂਜੀ ਬਿਲਕੁਲ ਜਿੱਥੇ ਉਹਨਾਂ ਨੇ ਕੀ ਲਿਖਿਆ ਹੋਇਆ ਸੀ ਯੂਨਾਈਟਿਡ 에ਅਰਲਾਈਨ ਦੀ ਗੱਲ ਇੱਥੇ ਹੋ ਰਹੀ ਸੀ ਜਿੱਥੇ ਉਹਨਾਂ ਨੇ ਇੱਕ ਸਲੋਗਨ ਦਿੱਤਾ ਸੀ ਜਿਹੜਾ ਕੀ ਕਰ ਰਿਹਾ ਸੀ ਕੰਜ਼ਿਊਮਰ ਦੀ ਡੈਪਥ ਤੱਕ ਜਾ ਰਿਹਾ ਸੀ ਬਟ ਜਿਹੜਾ ਉਹਨਾਂ ਦਾ ਐਫਰਟ ਸੀਗਾ ਉਹ ਗਰੋ ਅਪ ਨਹੀਂ ਹੋਇਆ ਸ਼ਾਰਟ ਕਮਿੰਗ ਆਇਆ ਸੀ ਤੇ ਜਿਹੜਾ ਉਹਨਾਂ ਦਾ ਕੀ ਕਰਦਾ ਸੀ ਉਹ ਪੂਅਰ ਸਰਵਿਸ ਦਿੱਤੀ ਸੀ ਫੇਰ ਵੀ ਉਹਨਾਂ ਨੇ ਜਿਹਦੇ ਨਾਲ ਉਹਨਾਂ ਦਾ ਕੀ ਹੋਇਆ ਸੀ ਬੁਰਾ ਉਹਨਾਂ ਦਾ ਇਫੈਕਟ ਪਿਆ ਸੀ ਵੀ ਉਹ ਕਹਿ ਤਾਂ ਰਹੇ ਸੀ ਵੀ ਅਸੀਂ ਤੁਹਾਨੂੰ ਵਧੀਆ ਸਰਵਿਸ ਦੇਵਾਂਗੇ ਬਟ ਦਿੱਤੀ ਕੀ ਸੀ ਉਹਨਾਂ ਨੂੰ ਪੂਅਰ ਸਰਵਿਸ ਦਿੱਤੀ ਸੀ ਜੀ ਠੀਕ ਹੈ ਜੀ ਕਿਉਂਕਿ ਉਹਨਾਂ ਦਾ ਸਲੋਗਨ ਹੀ ਬੈਡ ਸੀ ਦੈਨ 32 ਇੱਕ ਫਾਈਨੈਂਸ਼ੀਅਲ ਸਰਵਿਸ ਕੰਪਨੀ ਉਹਦਾ ਕੀ ਸੀ ਸੀ ਸੀਗਾ ਇੰਪੋਰਰ ਐਡਸ ਬ੍ਰਿੰਗ ਨੈਗੇਟਿਵ ਇੰਪੈਕਟ ਇਹਦੇ ਲਈ ਵੀ ਸੇਮ ਆਇਆ ਸੀ ਉਹਦੀ ਵੀ ਐਡ ਨੇ ਨੈਗੇਟਿਵ ਇੰਪੈਕਟ ਪਾਇਆ ਸੀ ਕਿੱਥੇ ਹੈ ਜੀ 32 ਦੀ ਗੱਲ ਮੈਮ ਇਹ ਪੈਰਾਗ੍ਰਾਫ ਲਾਸਟ ਲਾਈਨ ਆ ਉੱਥੇ ਉਹਨਾਂ ਨੇ ਲਿਖਿਆ ਨਾ ਐਂਡ ਅ ਮੇਜਰ ਫਾਈਨੈਂਸ਼ੀਅਲ ਇੰਸਟੀਟਿਊਸ਼ਨ ਨੇ ਕਸਟਮਰ ਨੂੰ ਦੱਸਿਆ ਸੀ ਕਿ ਜੇ ਤੁਸੀਂ ਮੇਜਰ ਸ਼ਿਫਟ ਫੋਕਸ ਕਰਦੇ ਕਰੋਗੇ ਫਾਈਨੈਂਸ਼ੀਅਲ ਰੀਟੇਲਰ ਤੋਂ ਫਾਈਨੈਂਸ਼ੀਅਲ ਐਡਵਰਟਾਈਜ਼ ਪਰ 1 ਸਾਲ ਬਾਅਦ ਕੀ ਹੋਇਆ ਜਿਹੜਾ ਕੰਜ਼ਿਊਮਰ ਦਾ ਜਿਹੜਾ ਐਕਸਪੀਰੀਅੰਸ ਸੀ ਕੰਪਨੀ ਨਾਲ ਉਹਦੇ ਵਿੱਚ ਕੋਈ ਬਦਲਾਅ ਹੀ ਨਹੀਂ ਆਇਆ ਕੰਪਨੀ ਨੇ ਕੋਈ ਐਫਰਟਸ ਨਹੀਂ ਕਰੇ ਮਤਲਬ ਜਿਹੜਾ ਉਹਨਾਂ ਨੇ ਸਲੋਗਨ ਦਿੱਤਾ ਸੀ ਜਿਹੜੀ ਉਹਨਾਂ ਨੇ ਐਡਵਰਟਾਈਜ਼ਮੈਂਟ ਕਰੀ ਸੀ ਵੀ ਅਸੀਂ ਇਹ ਚੀਜ਼ ਤੋਂ ਦੂਸਰੀ ਚੀਜ਼ ਦੇ ਉੱਤੇ ਸ਼ਿਫਟ ਹੋ ਰਹੇ ਹਾਂ ਤਾਂ ਉਹ ਗਲਤ ਹੀ ਸੀ ਠੀਕ ਹੈ ਜੀ Okay, ma'am. ਹਾਂਜੀ ma'am. Then 34 the company of Ford ਦੀ ਕੰਪਨੀ ਕੀ ਸੀ E ਕੰਪੈਰੀਜ਼ਨ ਬ੍ਰਿੰਗ ਪੋਜ਼ਿਟਿਵ ਤੇ ਰਿਅਲਿਸਟਿਕ ਸੀਗਾ ਉਹਨਾਂ ਦਾ ਕਹਿੰਦੇ ਕਿੱਥੇ ਸੀ 34 ਦੀ ਗੱਲ ਆਪਾਂ ਨੂੰ ਮਿਲੂਗੀ ਰਜੇ Ma'am, paragraph G. ਜੀ ਦੇ ਵਿੱਚ ਸਟਾਰਟਿੰਗ ਚ ਹੈ ਜਿੱਥੇ ਉਹ ਲਿਖ ਰਹੇ ਨੇ ਬਟ ਮਾਸਿਵ ਜਿਹੜੀ ਕੰਪਨੀ ਸੀ ਕਿਨੇ ਕੀਤਾ ਸੀ ਪੋਜ਼ ਕੀਤਾ ਸੀ ਇੱਕ ਲੇਟਰ ਇੰਟਰਨਲ ਰਿਐਲਿਟੀਜ਼ ਲੈ ਕੇ ਆਉਂਦੀ ਸੀ ਸੱਚ ਪ੍ਰੋਮਿਸ ਪ੍ਰੋਵਾਈਡ ਇਨਸੈਂਟਿਵ ਫॉर ਹੁਣ ਉਹਨਾਂ ਨੂੰ ਕੀ ਦੇ ਰਿਹਾ ਸੀ ਇਨਸੈਂਟਿਵ ਦੇ ਰਿਹਾ ਸੀ ਮਤਲਬ ਪੋਜ਼ਿਟਿਵ ਚੀਜ਼ ਹੈ ਉਹ ਤਾਂ ਉਹਨਾਂ ਲਈ ਫਾਇਦੇ ਉਹਨਾਂ ਨੂੰ ਗਿਫਟ ਮਿਲ ਰਹੇ ਸੀਗੇ ਠੀਕ ਹੈ ਐਂਡ ਗਿਵ them ਸਮਥਿੰਗ ਟੂ ਲਿਵ ਅਪ ਜਿਹਦੇ ਨਾਲ ਉਹ ਅੱਗੇ ਵਧ ਰਹੇ ਸੀ ਤੇ ਜਿਹੜੀ ਕੁਆਲਿਟੀ ਆਫ ਜੌਬ ਸੀ ਉਹ ਕਾਹਦੇ ਕਰਾਈ ਕਰ ਰਹੇ ਸੀ ਕੰਜ਼ਿਊਮਰ ਸਲੋਗਨ ਦਾ ਰਿਸਪੌਂਸ ਕੀ ਸੀਗਾ ਥ੍ਰੈਟ ਫਰਮ ਚੀਪਰ ਮੋਰ ਰਿਲਾਇਬਲ ਸੀਗਾ ਤਾਂ ਰਿਲਾਇਬਲ ਦੀ ਗੱਲ ਕਿਹਨੇ ਕਰੀ ਸੀ realistic and reliable both are same ਠੀਕ ਹੈ ਜੀ Yes, ma'am. 35 ਦੇਖ ਲਓ employers in almost all companies successfully make their employees fully understand the outside comparison ਕਹਿੰਦੇ ਜਿਹੜੇ employers ਹੁੰਦੇ ਨੇ ਉਹ ਸਾਰੀਆਂ ਕੰਪਨੀਆਂ ਦੇ successfully ਜਿਹੜੇ ਬੰਦੇ ਉਹਨਾਂ ਕੋਲ ਕੰਮ ਕਰਦੇ ਨੇ ਉਹਨਾਂ ਨੂੰ ਅੰਡਰਸਟੈਂਡ ਕਰ ਦਿੰਦੇ ਨੇ ਵੀ ਸਾਡੇ ਆਊਟਸਾਈਡ ਜਿਹੜੇ ਕੈਂਪੇਨ ਕੀ ਸੀਗੇ ਆਨਸਰ ਹੈਗਾ ਫਾਲਸ ਇਹਦੀ ਗੱਲ ਕਿੱਥੇ ਹੋਈ ਹੈ ਬੱਚੇ ਜੀ ਆਪਾਂ ਨੂੰ 35 ਦੀ B ਪੈਰਾਗ੍ਰਾਫ ਉੱਥੇ ਉਹਨਾਂ ਲਿਖਿਆ ਵੀ ਆਊਟਸਾਈਡ ਵਰਲਡ although to outside world looked like internal marketing efforts IBM using ਮਤਲਬ ਕਿ ਉਹ ਸਾਰੇ ਉਹਨਾਂ ਨੂੰ ਨਹੀਂ ਕਰ ਸਕਦੇ ਜੀ satisfy Yes, ma'am. मैम ठीक कौन है सी लाइन ये ले रही बच्चे although से Okay, ma'am. clear then ਅਗਲਾ ਸਮਝਦੇ ਹਾਂ ਜੀ 37 ਕਹਿੰਦੇ ਯੂਨਾਈਟਿਡ 에ਅਰਲਾਈਨ ਫਾਈਨਲੀ ਗੇਵ ਅਪ ਐਨ ਐਟ ਦ ਸਲੋਗਨ ਡਿਊ ਟੂ ਸਰਵੇ ਦੇ ਕਰਕੇ 19 ਆਨਸਰ ਟਰੂ ਹੈ ਜੀ ਹਾਂਜੀ ਉਹਨਾਂ ਨੇ ਦਿੱਤਾ ਸੀ 37 ਦੀ ਗੱਲ ਹੈਗੀ ਹੈ डी ਡੀ ਪੈਰਾਗ੍ਰਾਫ
ਜਿੱਥੇ ਉਹਨੇ ਲਿਖਿਆ perhaps even more important taking implies into account a company can avoid creating message does not resonate with the staff or worse one of the build regiment in the united ਚ ਕੀ ਹੋਇਆ ਸੀ ਉਹਨੇ come fly ਇਹ ਸਲੋਗਨ ਦਿੱਤਾ ਸੀ ਜਿਹੜਾ ਰਿਪਰੈਜ਼ੈਂਟ ਕਰਦਾ ਸੀ ਕਿਹਨੂੰ ਇੱਕ ਸਰਵੇ ਨੂੰ ਕਦੋਂ ਹੋਇਆ ਸੀ ਉਹ ਸਰਵੇ 1996 ਦੇ ਵਿੱਚ ਠੀਕ ਹੈ ਸੇਮ ਗੱਲ ਆ ਲਿਖੀ ਪਈ ਹੈ ਸੋ ਉਸ ਤੋਂ ਬਾਅਦ ਡਾਊਟ ਹੈਗਾ 38 ਕਹਿੰਦੇ ਨਾਈਕੀ ਹੈਡ ਇੰਪਰੂਵਡ ਕੰਪਨੀ ਪਰਫਾਰਮੈਂਸ ਥਰੂ ਟੈਲਿੰਗ EMPLOYEES ਲੈਗੇਟਰੀ ਕੋਆਪਰੇਸ਼ਨ ਸਟੋਰੀ ਕਹਿੰਦੇ ਉਹਨਾਂ ਨੂੰ ਕੰਪਨੀ ਦੀਆਂ ਸਟੋਰੀਆਂ ਸੁਣਾ ਕੇ ਜਿਹੜੀ ਨਾਈਕੀ ਆ ਉਹਦੀ ਪਰਫਾਰਮੈਂਸ ਵਧੀਆ ਹੋ ਗਈ ਸੀ ਉਹਨਾਂ ਨੇ ਇਹ ਚੀਜ਼ ਤਾਂ ਮੈਂਸ਼ਨ ਕੀਤੀ ਨੇ ਹਾਂਜੀ ਇਹਨਾਂ ਨੇ ਹਾਂਜੀ EMPLOYEES ਦੀ ਗੱਲ ਹੀ ਨਹੀਂ ਕੀਤੀ ਓਕੇ ਮੈਮ ਸੋ ਹੁਣ 40th ਸੀਗਾ ਇੱਕ ਅਪਲਾਈਂਗ ਐਂਡ ਐਪਰੋਪ੍ਰੀਏਟ ਸਲੋਗਨ ਕਹਿੰਦੇ ਜਿਹੜੇ ਦੋ ਅਪਰੋਚਸ ਕੰਪਨੀ ਲਈ ਕੀ ਸਟ੍ਰੈਟਜੀ ਦੱਸੀ ਸੀ ਇੱਕ ਤਾਂ ਕੀ ਦੱਸੀ ਸੀ ਵੀ ਕੀ ਕਰੋ ਲਾਂਚਿੰਗ ਇੰਸਪਾਇਰ ਕਰੋ ਆਪਣੇ ਨੂੰ ਤੇ ਲਾਸਟ ਕੀਤਾ ਸੀ ਇੱਕ ਐਪਰੋਪ੍ਰੀਏਟ ਸਲੋਗਨ ਵਰਤੋ ਉਹ ਕਿਵੇਂ ਕਿਹਾ ਸੀ ਜਦੋਂ ਉਹ ਕਹਿ ਰਹੇ ਸੀ ਨਾ ਵੀ ਉਹ ਸਾਰੇ ਗਲਤ ਸਲੋਗਨ ਯੂਜ਼ ਕਰ ਰਹੇ ਸੀ ਜਿਹਦੇ ਨਾਲ ਕੀ ਪੈ ਰਿਹਾ ਸੀ ਨੈਗੇਟਿਵ ਇੰਪੈਕਟ ਪੈ ਰਿਹਾ ਸੀ ਬਟ ਜੇ ਉਹਨਾਂ ਨੇ ਆਪਣੀ ਪਰਫਾਰਮੈਂਸ ਇੰਪਰੂਵ ਕਰਨੀ ਹੈ ਤਾਂ ਉਹਨਾਂ ਨੂੰ ਕਿਹੜਾ ਸਲੋਗਨ ਯੂਜ਼ ਕਰਨਾ ਪਊਗਾ ਜਿਹੜਾ ਐਪਰੋਪ੍ਰੀਏਟ ਹੋਵੇ ਸਹੀ ਹੋਵੇ ਠੀਕ ਹੈ ਜੀ ਕਲੀਅਰ ਯੈਸ ਮੈਮ ਸੋ ਕਿਸੇ ਨੂੰ ਪੈਸੇ ਦੇ ਵਿੱਚ ਡਾਊਟ ਰਿਹਾ ਹੋਵੇ ਕੋਈ ਨੋ ਮੈਮ ਥੋੜੀ ਜੀ ਮੋਡਰੇਟ ਸੀ ਬੱਚੇ ਕਿਉਂਕਿ ਟਾਈਮ ਕੰਜ਼ਿਊਮਿੰਗ ਸੀ ਮੋਡਰੇਟ ਨਹੀਂ ਕਹੂੰਗੀ ਟਾਈਮ ਕੰਜ਼ਿਊਮਿੰਗ ਸੀ ਕਿਉਂਕਿ ਇਹ ਸੀਕੁਐਂਸ ਚ ਨਹੀਂ ਨਾ ਮਿਲਨੇ ਸੀ ਤੁਹਾਨੂੰ ਸੋ ਸਹੀ ਲੱਗਿਆ ਅੱਜ ਵਾਲਾ ਕੰਮ ਯੈਸ ਮੈਮ ਸੋ ਮੂਵ ਕਰਦੇ ਹਾਂ ਜੀ ਅਗਲੇ ਟੈਸਟ ਦੇ ਉੱਤੇ ਇਹ ਵੀ ਆਪਣਾ ਅੱਜ ਕੰਪਲੀਟ ਹੋ ਗਿਆ ਟੈਸਟ 6 ਤੋਂ ਤੁਹਾਡਾ ਮੌਕ ਟੈਸਟ ਰਿਹਾ ਸੀ ਹੁਣ ਜਾਂਦੇ ਹਾਂ 7 ਦੇ ਉੱਪਰ 7 ਹੈਗਾ ਪਲਾਂਟ ਸੈਂਸ ਇਹ ਹੈਗਾ ਬੱਚੇ ਜੀ ਪਲਾਂਟਸ ਨੂੰ ਲੈ ਕੇ ਪਹਿਲੀ ਕੁਐਸਚਨ ਟਾਈਪ ਇਹਦੇ ਵਿੱਚ ਤੁਹਾਨੂੰ ਮਿਲ ਰਹੀ ਹੈ which paragraph contain the following information ਜਿਹੜੇ ਕਿਹੜੇ ਪੈਰਾਗ੍ਰਾਫ ਦੇ ਵਿੱਚ ਦਿੱਤੀ ਹੋਈ ਗੱਲ ਕੀਤੀ ਗਈ ਹੈ then true false ਤੇ MCQ ਮੈਮ ਟਰੂ ਫਾਲਸ ਆਪਾਂ ਨੂੰ ਹਰ ਇੱਕ ਪੈਰਾਗ੍ਰਾਫ ਚ ਦਿੱਤੇ ਜਾਂਦੇ ਆ ਪੇਪਰ ਚ ਤਾਂ ਡੈਫੀਨੇਟਲੀ ਇਹ ਹੋਊਗਾ ਵੀ ਕੋਈ ਪੈਸੇਜ ਇਹੋ ਜਿਹਾ ਹੋਇਆ ਹੀ ਨਹੀਂ ਹੋਣਾ ਜਿਹਦੇ ਵਿੱਚ ਟਰੂ ਫਾਲਸ ਨਾ ਆਏ ਹੋਣ ਓਕੇ ਸੋ ਇਹ ਤੁਹਾਡਾ ਕੀ ਹੈ ਕੱਲ ਨੂੰ ਹੋਮਵਰਕ ਹੋਮਵਰਕ ਤੇ ਦੈਨ ਆਪਾਂ ਅਗਲਾ ਦੇਖਦੇ ਹਾਂ ਅਗਲਾ ਸਟਾਰ ਪਰਫਾਰਮਰ ਕੱਲ ਨੂੰ ਮੈਂ ਇੱਕ ਓਪਨ ਕਰਾਉਂਗੀ ਸੈਕੰਡ ਪੈਸੇਜ ਸਾਰਿਆਂ ਨੂੰ ਠੀਕ ਹੈ ਸੈਕੰਡ ਪੈਸੇਜ ਮੈਂ ਓਪਨ ਕਰਾਉਂਗੀ ਪਹਿਲਾ ਪੈਸੇਜ ਤੁਸੀਂ ਘਰੋਂ ਕਰਕੇ ਆਉਂਗੇ ਸੋ ਕਿਸੇ ਬੱਚੇ ਨੂੰ ਕੋਈ ਡਾਊਟ ਰਹਿ ਗਿਆ ਹੋਵੇ ਨੋ ਮੈਮ ਕਲੀਅਰ ਜੀ ਯੈਸ ਮੈਮ ਸੋ ਹੋਮਵਰਕ ਕਰਕੇ ਆਇਓ ਦਿਸ ਇਜ਼ ਦ ਐਂਡ ਆਫ ਯੋਰ ਕਲਾਸ ਥੈਂਕ ਯੂ ਥੈਂਕ ਯੂ ਮੈਮ ਥੈਂਕ ਯੂ ਮੈਮ ਰੋਟੀ ਖਾ ਲਈ